हाँ जी रेडी फायर्ड अप वार्म अप। कितने लोग पहली बार आए ना जी? फर्स्ट टाइम, फर्स्ट टाइम। वाह बहुत लोग फर्स्ट टाइम है। बहुत बढ़िया। नवे लोगों के आने नाल कोई रंग ही नवा बच जाता है। नवे लोग जड़े ने दे क्रिएट मोमेंटम, दे क्रिएट होप। और इस बिजनेस दे विच बहुत ज्यादा असीं एक्साइटेड रहने हैं जब नवे लोगों नाल गल करते हैं और नवे लोगों नूं इस बिजनेस की रूपरेखा और ये अगे वधण दा तरीका जब दसण दा कदी मौका मिले तो उहदी गल ही हो रहा। एमवे बिजनेस का कोई मुकाबला नहीं है। ब्रिट वर्ल्डवाइड एमवे एक इहो जिहा कंबीनेशन है जिसका कोई मुकाबला नहीं है। दोनों कंपनियां, इन कंपनियों का जो कल्चर है, इन्हों के पिछे जी स्पिरिट है और जो लविंग एंड केयरिंग एंड हैल्पिंग ईच अदर, क्रिएटिंग फ्रेंडशिप, क्रिएटिंग ब्रदरहुड, जो इस ये कंबीनेशन है ब्रिट वर्ल्ड वाइड और एमवे सानू सिखाउंदा है कितने दुनिया से नहीं मिलता। और मैं कई बार कहना कि थानू रब का बहुत बहुत थैंक करना चाहिए, थैंक्स करना चाहिए कि थैंक गॉड यू हैव चूजन अस फॉर दिस बिजनेस। तुहानू सारयां नूं थैंक्स करना चाहिए रब का कि रब ने सानू इस बिजनेस वास्ते चुनिया। इस करके नहीं आपां इस हाल दे विच बैठे ये बिजनेस कर रहे कि आपां बड़े इंटैलीजेंट सीगे, सानू समझ आ गई और साडे दोस्तां नूं नहीं आई, इहो जी कोई गल नहीं है। रब ने तुहानू चुन लिया, उन्होंने नहीं चुनिया। इस करके तुहानू थैंक्स करना चाहिए, लख लख थैंक्स करना चाहिए। इस बिजनेस दे विच इन्ना कुछ है तुहाडे वास्ते, जिहड़े लोकां दे मां बाप ने उन्हां वास्ते करोड़ां रुपए अरबां रुपए नहीं छड्डे कि लै बेटा तू वड्डा होके कोई फैक्ट्री ला ली, जिन्हां नूं बैंक तों कोई बड़े बड़े वड्डे करोड़ां रुपए दे लोन नहीं मिलते, उन्हां लोकां वास्ते इह बिजनेस एक बहुत वड्डा एक स्रोत बन के आया है। मैनूं याद आ कि असीं जब छोटे हुंदे सी साडे मां बाप सानूं यही कहिंदे हुंदे सी कि पढ़ लो पढ़ लो पढ़ लो, जां ते जे ते पढ़ गए ते किते नौकरी कर लोगे, नहीं ते भुखे मरोगे, क्योंकि देयर वाज नो थर्ड आल्टरनेटिव। जे पढ़ गए ते किते जॉब लग जाएगी, जे नहीं पढ़े भुखे मरेंगे, और कोई है ही नहीं चीज। पर अज की डेट दे विच चेंज हो गया, चाहे तुसीं पढ़े लिखे हो चाहे तुसीं अनपढ़े हो, ईवन दैन तुसीं डायमंड बन सकते हो, तुसीं क्राउन बन सकते हो। इहो जी चीज एमवे ने क्रिएट करती। ये बिजनेस एक इहो जिहा एक एक चीज बन के आ गई साडे सामने कि जिहड़े बंदे कोल कोई पैसा नहीं है वह भी चाहे, अगर उहदे च ताकत हैगी है, अगर उहदी बाहां दे विच बल हैगा, ही इज विलिंग टू लिसन, ही इज विलिंग टू लर्न, उहदा कोई सुपना है एंड वो दुनिया दे विच किते भी पहुंच सकता है। ही कैन बिकम ए मिलियनेयर थ्रू दिस बिजनेस। ओके बहुत ही जबरदस्त। मैं तुहानूं पहलां अपनी स्टोरी विच दस्सिया कि अहीं किवें हंबल बैकग्राउंड तों बिजनेस स्टार्ट कीता और ब्रिट वर्ल्ड वाइड की उंगली फड़ के, ब्रिट वर्ल्ड वाइड के छाए च जाके असीं हौली हौली वह कम करते गए जिहड़े सानूं सिखाए गए और असीं इस बिजनेस विच कामयाब हो गए। अज साडे को असीं अपनी पुरानी जिंदगी नाल अगर कंपेयर करिए तो जमीन असमान का फर्क हो गया, जमीन असमान का फर्क हो गया। कित्थे मैं दस्सिया कि साडे कोल वी वर आलमोस्ट ब्रोक। कई बार मैं दस्सिया कि जेब च 5 रुपए नहीं होंदे, नहीं सीगे होंदे। अज सानू कोई प्रॉब्लम नहीं है। दुनिया दे विच इस बिजनेस राही किन्ना ट्रैवल कर लिया, हुण तक सारे कंटीनेंट घूम लिया, अफ्रीका घूम लिया, यूरोप घूम लिया, अमेरिका घूम लिया, एशिया घूम लिया, साउथ ईस्ट एशिया, कोई गिण लगीए तो गिने ही नहीं जाते इन्ने कंट्री घूम ले, कोई कंट्री रहा ही नहीं। मैं कई बार सोचता ना बैग भी केड़ा रह गया यार, वो लैटिन अमेरिका रह गया, वो ब्राजील, क्यूबा, मैक्सीको, अर्जेंटाइना, वो फुटबॉलर जिहड़े ज्यादा खेडदे आ, वो कंट्री जिहड़े ने उधर दा रह गया ट्रिप, वो अगले 2-4 साल वो भी कंप्लीट हो जाना। मैं कहना भी इन्ना घूम के ते कदी सोचा ही नहीं सीगा। स्कूल दे विच पढ़ाउंदे हुंदे सी टीचर साडे भी धरती गोल आ, फुटबॉल वांगू गोल आ। मैं घर आ गया अपने चबारे चढ़ के वेंदा हुंदा, मैं यार गोल गल ते है नहीं, लगती तो एकदम फ्लैट ही है, रोटी वर्गी है, पर टीचर कहिंदा गोल है, मान ली भी दिल गोल ही होगी पर गोल तो है नहीं। हुण असीं जद जाने सानू कंपनी लैके जाती है, असीं जाईदा इधर नूं आ यूरोप वल, आईदा घूम के दूजे बन्ने उधर आस्ट्रेलिया वल वापस आईदा, कई वारी जाना ऐउं नूं धरती दे थल्लों दी चक्कर ला के दूजे बन्ने दे हो के वापस आईदा, हुण पता लगा गोल आ। हुण तां ऐवें इन्नी क लगन लग गई, ग्लोब जिहा लगन लग गया, कुछ इंटरनेट ने छोटी करती, कुछ जहाजा ने छोटी करती, कुछ एमवे ने रही खुद ही छोटी करती।
ਤਾਂ ਤੁਸੀਂ ਵੀ ਘੁੰਮ ਸਕਦੇ ਹੋ। ਤੁਹਾਨੂੰ ਹੈ ਚਾਹ ਕਿਸੇ ਨੂੰ ਵੀ ਦੁਨੀਆ ਵੇਖੀ ਆਪਾਂ? ਪੂਰੀ ਦੁਨੀਆ ਦੇ ਬੀਚ ਇੰਨੇ ਇੰਨੇ ਵਧੀਆ ਰਿਜੋਰਟ ਨੇ, ਇੰਨੇ ਇੰਨੇ ਵਧੀਆ ਕੰਟਰੀ ਨੇ, ਇੰਨਾ ਸੋਹਣਾ ਉਹਨਾਂ ਸਮੁੰਦਰਾਂ ਦਾ ਕਲੀਅਰ ਪਾਣੀ ਹੈ, ਥੱਲੇ ਚਿੱਟੀ ਰੇਤਾ ਦਿਖਦੀ ਹੈ, ਐਡੇ ਐਡੇ ਸੋਹਣੇ ਹੋਟਲ ਨੇ, ਇੰਨੇ ਇੰਨੇ ਸੋਹਣੇ ਕਮਰੇ ਆ ਉਹਨਾਂ ਦੇ। ਸਾਡਾ ਜੀ ਕਰਦਾ ਕਦੀ ਆਪਾਂ ਵੀ ਘੁੰਮ ਕੇ ਦੇਖੀਏ? ਕਿੰਨੇ ਲੋਕ ਆ ਜੋ ਦੁਨੀਆ ਤੁਹਾਡੇ ਵਿੱਚ ਬੈਠੇ ਕਮਰੇ ਦੇ ਵਿੱਚ ਜਿਹੜੇ ਜਹਾਜ਼ ਦੇ ਉੱਤੇ ਚੜ ਚੁੱਕੇ ਆ, ਝੂਟ ਚੁੱਕੇ ਆ। ਇਸ ਵੇਲੇ ਤੁਸੀਂ ਦੇਖੋ ਤੇ ਲੱਖਾਂ ਜਹਾਜ਼ ਉੱਡ ਰਹੇ ਨੇ, ਲੱਖਾਂ ਲੱਖਾਂ ਜਹਾਜ਼ ਏਅਰਪੋਰਟਾਂ ਤੇ ਖੜੇ ਨੇ, ਕੋਈ ਚੜ ਰਿਹਾ ਕੋਈ ਉਤਰ ਰਿਹਾ, ਲੱਖਾਂ ਉੱਡ ਰਹੇ ਨੇ, ਪਰ ਆਪਾਂ ਤੇ ਧਰਤੀ ਦੇ ਥੱਲੇ ਤੁਰੇ ਫਿਰਦੇ। ਸਾਡਾ ਨੀ ਜੀ ਕਰਦਾ ਵੀ ਅਸੀਂ ਵੀ ਉਹਨਾਂ ਚ ਹੋਈਏ? ਇਸ ਕਰਕੇ ਕੁਝ ਹਿੰਮਤ ਕਰਨੀ ਚਾਹੀਦੀ ਹੈ, ਥੋੜੀ ਮਿਹਨਤ ਕਰਨੀ ਚਾਹੀਦੀ ਹੈ, ਥੋੜਾ ਜ਼ੋਰ ਲਾਉਣਾ ਚਾਹੀਦਾ। ਔਰ ਰਸਤਾ ਤੇ ਮਿਲ ਗਿਆ, ਬਹੁਤ ਵਧੀਆ, ਰਸਤਾ ਤੇ ਮਿਲ ਗਿਆ, ਇਹ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਆਪਣਾ ਦਿਮਾਗ ਜਿਹੜਾ ਇਹਨੂੰ ਕਿਸੇ ਨੂੰ ਸਬਮਿਟ ਕਰ ਦੇਣਾ ਚਾਹੀਦਾ। ਬਹੁਤ ਸਾਰੇ ਮੈਂ ਕਈ ਵਾਰੀ ਸੋਚਦਾ ਕਿ ਬਹੁਤ ਸਾਰੇ ਲੋਕ ਜਿਹੜੇ ਦੁਨੀਆ ਦੇ ਬਰੋਕ ਨੇ, ਉਹਨਾਂ ਵਾਸਤੇ ਕੋਈ ਹੋਰ ਕਾਰਨ ਨਹੀਂ ਹੈ, ਉਹਨਾਂ ਦਾ ਆਪਣਾ ਹੀ ਦਿਮਾਗ ਰਿਸਪੋਂਸੀਬਲ ਹੈ ਉਹਨਾਂ ਵਾਸਤੇ। ਅਗਰ ਇੱਕ ਆਮ ਬੰਦਾ, ਮੈਂ ਕਹਿੰਦਾ ਇੱਕ ਇੱਕ ਬਾਹਰ ਅਨਪੜ੍ਹ ਬੰਦਾ ਵੀ ਚਾਹੇ ਤਾਂ ਇਸ ਬਿਜ਼ਨਸ ਦੇ ਵਿੱਚ ਡਾਇਮੰਡ ਬਣ ਸਕਦਾ, ਪਰ ਉਹ ਕਿਉਂ ਨਹੀਂ ਬਣਦਾ? ਉਹ ਕਿਉਂ ਮਨਾ ਕਰ ਦਿੰਦਾ ਐਮਵੇ ਦਾ ਪਲਾਨ ਵੇਖ ਕੇ? ਕਿਉਂਕਿ ਉਹਦਾ ਦਿਮਾਗ ਹੈ, ਉਹਨੇ ਆਪਣਾ ਦਿਮਾਗ ਲਾਉਂਦਾ, ਨਹੀਂ ਨਹੀਂ ਮੈਨੂੰ ਪਤਾ ਹੈ ਇਹ ਮੈਨੂੰ ਬੇਵਕੂਫ ਬਣਾਉਂਦਾ, ਜਾਂ ਮੈਨੂੰ ਜਾਣਨਾ ਆਪਣੇ ਆਪ ਨੂੰ ਮੈਂ ਨਹੀਂ ਕਰ ਸਕਦਾ। ਕਈਆਂ ਬੰਦਿਆਂ ਨੂੰ ਇਹ ਬੜੀ ਆਦਤ ਹੁੰਦੀ ਹੈ, ਮੈਨੂੰ ਪਤਾ। ਬ੍ਰੈਟਵਰਡ ਵਾਈਡੀਆ ਕਹਿੰਦਾ ਕਿ ਨਹੀਂ ਪਤਾ, ਸਾਨੂੰ ਆਪਣੇ ਆਪ ਦਾ ਨਹੀਂ ਪਤਾ ਵੀ ਸਾਡੇ 'ਚ ਕੀ ਆ। ਰੱਬ ਨੇ ਕਹਿੰਦੇ ਆਪਣੀਆਂ ਸਾਰੀਆਂ ਤਾਕਤਾਂ ਬੰਦੇ ਦੇ ਵਿੱਚ ਪਾਤੀਆਂ ਧਰਤੀ ਤੇ ਭੇਜਣ ਦੇ ਸਮੇਂ, ਜਿੰਨੀਆਂ ਤਾਕਤਾਂ ਉਹਦੇ ਕੋਲ ਆਪਣੀਆਂ ਸੀ, ਉਹਨੇ ਆਪਣੇ ਆਪ ਨੂੰ ਬੰਦੇ ਦੇ ਵਿੱਚ ਰਿਫਲੈਕਟ ਕਰਤਾ ਲਿਆ ਕੇ, ਸਾਰੀਆਂ ਤਾਕਤਾਂ ਪਾਤੀਆਂ। ਤਾਂ ਹੀ ਵਿਵੇਕਾਨੰਦ ਜੀ ਕਹਿੰਦੇ ਮੇਕ ਯੂਅਰ ਮਸਲਸ ਆਫ ਆਇਰਨ ਐਂਡ ਨਰਵਸ ਆਫ ਸਟੀਲ, ਡਿਸਕਵਰ ਯੂਅਰ ਸੈਲਫ। ਤੇ ਲੋਕ ਪਤਾ ਕਹਿੰਦੇ ਆ ਮੈਨੂੰ ਪਤਾ ਮੈਂ ਨਹੀਂ ਕਰ ਸਕਦਾ, ਕਿਉਂਕਿ ਬਿਲੀਫ ਇਹੋ ਜਿਹੇ ਲੋਕਾਂ ਦੇ ਬਣ ਗਏ ਸ਼ੁਰੂ ਤੋਂ ਹੀ। ਬੰਦਾ ਚੰਗਾ ਭਲਾ ਹੁੰਦਾ, ਉਹਦੇ ਬਿਲੀਫ ਇਹੋ ਜਿਹੇ ਪਾ ਕੇ ਤੇ ਉਹਨੂੰ ਵਿਚਾਰੇ ਨੂੰ ਕਮਜ਼ੋਰ ਕਰਤਾ। ਡਾਕਟਰ ਹੈਲਿਊਵੈਲ ਡਾਇਮੰਡ ਨੇ, ਹੀ ਵਾਜ ਪ੍ਰੋਫੈਸਰ ਆਫ ਮੈਡੀਸਨ ਫਿਜ਼ੀਓਲੋਜੀ ਜੋਨ ਹੌਪਕਿੰਸ ਔਰ ਨੋਬਲ ਪ੍ਰਾਈਜ਼ ਦੇ ਨੋਮੀਨੀ ਸੀਗੇ, ਉਹ ਕਹਿੰਦੀ ਮੇਰੀ ਮਾਂ, ਛੋਟਾ ਜਦ ਮੈਂ ਹੁੰਦਾ ਹਾਂ ਤੇ ਮੇਰੀ ਮਾਂ ਹਮੇਸ਼ਾ ਕਹਿੰਦੀ ਹੁੰਦੀ, ਹੈਲ ਹੈਲ ਉਹਦਾ ਨਿਕਨੇਮ, ਹਮੇਸ਼ਾ ਹੀ ਮੇਰੀ ਮਾਂ ਕਹਿੰਦੀ ਹੁੰਦੀ, ਹੈਲ ਯੂ ਆਰ ਦਾ ਬੈਸਟ ਐਂਡ ਯੂ ਡਿਜ਼ਰਵ ਦਾ ਬੈਸਟ। ਹਰ ਵੇਲੇ ਕਹਿੰਦੀ, ਜਦ ਵੀ ਉਹਨੇ ਮੈਨੂੰ ਕੋਈ ਵੀ ਗੱਲ ਹੋਣੀ ਮੈਂ ਡਿੱਗ ਪੈਣਾ, ਉਹਨੇ ਮੈਨੂੰ ਉਠਾਉਣਾ, ਪਿਆਰ ਕਰਨਾ, ਕਹਿੰਦਾ ਹੈਲ ਯੂ ਆਰ ਦਾ ਬੈਸਟ ਐਂਡ ਯੂ ਡਿਜ਼ਰਵ ਦਾ ਬੈਸਟ। ਜਦੋਂ ਮੈਂ ਗਲਤੀ ਵੀ ਕੋਈ ਕਰਨੀ, ਮੈਂ ਕਿਤੇ ਫੇਲ ਵੀ ਹੋਣਾ, ਤਾਂ ਵੀ ਮੈਨੂੰ ਕਹਿਣਾ ਨਹੀਂ, ਹੈਲ ਯੂ ਆਰ ਦਾ ਬੈਸਟ ਐਂਡ ਯੂ ਡਿਜ਼ਰਵ ਦਾ ਬੈਸਟ। ਕਹਿੰਦਾ ਜੇ ਮੈਂ ਹਾਰਵਰਡ ਜਦ ਸਕੂਲ ਦੇ ਵਿੱਚ ਐਡਮਿਸ਼ਨ ਲੈਣ ਵਾਸਤੇ ਗਿਆ ਤੇ ਉੱਥੇ ਮੈਨੂੰ ਸਾਰੇ ਰਿਸ਼ਤੇਦਾਰ ਦੋਸਤ ਮਿੱਤਰ ਕਹਿੰਦੇ ਵੀ ਇਟਸ ਫਾਰ ਅਰਿਸਟੋਕ੍ਰੈਟਸ, ਹੈਲ ਤੈਨੂੰ ਨਹੀਂ ਉੱਥੇ ਅਪਲਾਈ ਕਰਨਾ ਚਾਹੀਦਾ, ਤੈਨੂੰ ਕਿੱਥੇ ਉੱਥੇ ਐਡਮਿਸ਼ਨ ਮਿਲਣੀ ਹੈ। ਹੈਲ ਕਹਿੰਦਾ ਜਦੋਂ ਮੈਨੂੰ ਸਾਰੀ ਦੁਨੀਆ ਮਨਾ ਕਰ ਰਹੀ ਸੀ, ਮੇਰੀ ਮਾਂ ਦੇ ਆਵਾਜ਼ ਮੇਰੇ ਕੰਨਾਂ 'ਚ ਗੂੰਜ ਰਹੀ, ਹੈਲ ਯੂ ਆਰ ਦਾ ਬੈਸਟ ਐਂਡ ਯੂ ਡਿਜ਼ਰਵ ਦਾ ਬੈਸਟ। ਔਰ ਉਹ ਕਹਿੰਦਾ ਕਹਿੰਦਾ ਆਈ ਗਾਟ ਸਿਲੈਕਟਡ, ਉਹਦੀ ਸਿਲੈਕਸ਼ਨ ਹੋ ਗਈ। ਤੇ ਪਰ ਇਹਦਾ ਬਿਲੀਫ ਚੇਂਜ ਹੁੰਦੇ ਆ, ਬਿਲੀਫ ਬਣਿਆ ਹਰ ਬੰਦੇ ਦੇਖ ਕਰ, ਹਰ ਇੱਕ ਨੂੰ ਜਦ ਤੁਸੀਂ ਪਲਾਨ ਦਿਖਾਏ ਤਾਂ ਸਾਰੇ ਬੰਦੇ ਜੈਸ ਨਹੀਂ ਕਹਿੰਦੇ। ਐਮਵੇ ਦਾ ਪਲਾਨ ਜਦ ਅਸੀਂ ਦਿਖਾਉਂਦੇ ਹਾਂ ਲੋਕਾਂ ਨੂੰ ਕੀ ਹੁੰਦਾ ਹੈ? ਸਭ ਬੰਦੇ ਸਾਈਨ ਕਰਦੇ ਆ। ਮੈਂ ਜਦ ਪਹਿਲੀ ਵਾਰੀ ਐਮਵੇ ਦਾ ਪਲਾਨ ਵੇਖਿਆ, ਦੂਜੀ ਵਾਰੀ ਮੈਨੂੰ ਰਾਤ ਨੀਂਦ ਨਹੀਂ ਆਈ, ਅਰੋੜਾ ਜੀ ਨੂੰ ਰਾਤ ਨੀਂਦ ਨਹੀਂ ਆਈ ਜਿੱਦਣ ਇਹਨਾਂ ਬਿਜਨਸ ਦਾ ਪਲਾਨ ਵੇਖਿਆ। ਸੰਧੂ ਸਾਹਿਬ ਕਹਿੰਦੇ ਮੈਨੂੰ ਰਾਤ ਨੀਂਦ ਨਹੀਂ ਆਈ, ਤੁਹਾਡੇ 'ਚ ਬਹੁਤ ਸਾਰੇ ਲੋਕ ਜਿਹੜੇ ਸਟੇਜ ਤੇ ਬੈਠੇ, ਮੈਨੂੰ ਪਤਾ ਤੁਹਾਨੂੰ ਪਹਿਲੇ ਦਿਨ ਨੀਂਦ ਨਹੀਂ ਆਈ ਹੋਏਗੀ ਬਿਜਨਸ ਪਲਾਨ ਦੇਖ ਕੇ, ਹੱਥ ਖੜੇ ਕਰੋ ਕਿੰਨਾ ਦਿਨ ਨੀਂਦ ਨਹੀਂ ਆਈ। ਔਰ ਅਸੀਂ ਬਹੁਤ ਸਾਰੇ ਲੋਕਾਂ ਨੂੰ ਜਾਣਦੇ ਹਾਂ ਜਿਹੜੇ ਪਲਾਨ ਵੇਖਦੇ ਵੇਖਦੇ ਸੌਂ ਜਾਂਦੇ, ਉਹਨਾਂ 'ਚ ਜਗਾਉਣਾ ਪੈਂਦਾ, ਉੱਠੋ ਖਤਮ ਹੋ ਗਿਆ। ਦੋ ਤਰ੍ਹਾਂ ਦੇ ਲੋਕ ਨੇ ਦੁਨੀਆ 'ਚ, ਕਈਆਂ ਦੀ ਨੀਂਦ ਉੱਡ ਜਾਂਦੀ ਹੈ, ਕਈ ਵੇਖਦੇ ਵੇਖਦੇ ਸੌਂ ਜਾਂਦੇ ਆ, ਠੀਕ ਹੈ ਕਿ ਨਹੀਂ? ਤੇ ਇਹਦਾ ਮਤਲਬ ਹਰ ਇੱਕ ਦੇ ਉਹਦੇ ਹਿਸਾਬ ਨਾਲ ਮੈਂਟਲ ਮੇਕਅਪ ਬਣਿਆ, ਉਸ ਹਿਸਾਬ ਨਾਲ ਹੁੰਦਾ। ਪਰ ਫਿਰ ਵੀ ਜਦੋਂ ਇਹ ਬਿਜ਼ਨਸ 'ਚ ਆਉਂਦੇ ਆ, ਬਿਜ਼ਨਸ ਇਜ਼ ਚੂਜ਼ਿੰਗ ਦਾ ਰਾਈਟ ਪੀਪਲ, ਸਹੀ ਲੋਕਾਂ ਨੂੰ ਚੁਣਦਾ ਬਿਜ਼ਨਸ ਹੈ, ਜਦ ਉਹ ਸਹੀ ਲੋਕ ਆਪਣੇ ਆਪ ਫਿਲਟਰ ਹੋ ਕੇ ਆਉਂਦੇ ਆ, ਉਹਨਾਂ ਦੇ ਵਿੱਚ ਕੁਝ ਲੋਕ ਇਸ ਕਰਕੇ ਕਾਮਯਾਬ ਹੋ ਜਾਂਦੇ ਆ ਕਿ ਉਹ ਬ੍ਰਿਟ ਵਰਲਡ ਵਾਈਡ ਦੇ ਪਰਮਾਨੈਂਟਲੀ ਸਟੂਡੈਂਟ ਬਣ ਜਾਂਦੇ ਆ, ਪਰਮਾਨੈਂਟਲੀ। ਬ੍ਰਿਟ ਵਰਲਡ ਵਾਈਡ ਇਹੋ ਜਿਹੀਆਂ ਚੀਜ਼ਾਂ ਸਿਖਾਏਗਾ ਤੁਹਾਨੂੰ ਜਿਹੜੀਆਂ ਆਮ ਜ਼ਿੰਦਗੀ ਦੇ ਵਿੱਚ ਅਸੀਂ ਕਦੀ ਸਿੱਖਦੇ ਹੀ ਨਹੀਂ ਆ। ਬ੍ਰਿਟ ਵਰਲਡ ਵਾਈਡ ਦਾ ਇੱਕ ਸਿਸਟਮ ਹੈ ਬਕਾਇਦਾ, ਉਸ ਸਿਸਟਮ ਨੂੰ ਤੁਸੀਂ ਫਾਲੋ ਕਰਨਾ ਪਏਗਾ ਤੁਹਾਨੂੰ। ਪੂਰੀ ਤਰ੍ਹਾਂ ਆਪਣੇ ਆਪ ਨੂੰ ਡੈਡੀਕੇਟ ਕਰ ਦਿਓ, ਸਮਰਪਣ ਕਰ ਦਿਓ ਬ੍ਰਿਟ ਵਰਲਡ ਵਾਈਡ ਨੂੰ। ਬ੍ਰਿਟ ਵਰਲਡ ਵਾਈਡ ਨੇ ਕੁਝ ਕੁਝ ਸਿਧਾਂਤ ਦਿੱਤੇ ਨੇ, ਕੁਝ ਫਾਰਮੂਲੇ ਦਿੱਤੇ ਨੇ, ਉਹਨਾਂ ਫਾਰਮੂਲਿਆਂ ਨੂੰ ਆਪਾਂ ਅਪਲਾਈ ਕਰਨਾ। ਜਿੱਦਾਂ ਸਮੁੰਦਰ ਨੂੰ ਰਿੜਕ ਰਿੜਕ ਕੇ ਵਿੱਚੋਂ ਉਹ ਸੋਮਰਸ ਕੀ ਉਹਨੂੰ ਕੱਢ ਕੇ ਲੋਕਾਂ ਨੂੰ ਦਿੱਤਾ, ਇਸੇ ਤਰ੍ਹਾਂ ਹੀ ਇਹ ਪਿਛਲੇ 40-50 ਸਾਲਾਂ ਤੋਂ ਡਾਇਮੰਡ ਐਂਡ ਕਰਾਊਨ ਪੂਰੀ ਦੁਨੀਆ ਦੇ, ਉਹਨਾਂ ਨੇ ਸਿਸਟਮ ਨੂੰ ਸਮਝ ਕੇ ਰਿੜਕ ਕੇ ਉਹਦੇ ਵਿੱਚੋਂ ਜਿਹੜੇ ਸਟੈਪ ਕੱਢ ਕੇ ਦਿੱਤੇ ਉਹ ਤੁਹਾਨੂੰ ਦਿੱਤੇ। ਅਗਰ ਤੁਸੀਂ ਉਹਨਾਂ ਨੂੰ ਫਾਲੋ ਕਰਦੇ ਹੋ ਤਾਂ ਤੁਸੀਂ ਕਾਮਯਾਬ ਹੋ ਜਾਓਗੇ। ਜਿੱਦਾਂ 4 ਬੇਸਿਕ ਸਟੈਪਸ ਆ, ਪਹਿਲਾਂ
ਤੁਹਾਨੂੰ ਸਾਰਿਆਂ ਨੂੰ ਆਉਂਦੇ ਆ, ਮੈਂ ਫਿਰ ਵੀ ਦੱਸਾਂਗਾ ਕਿਉਂ ਦੱਸਣੇ ਪੈਂਦੇ ਬਾਰ ਬਾਰ, ਕਿਉਂਕਿ ਢੀਠ ਆਪਾਂ ਬੜੇ ਕਰ, ਜਿੰਨੀ ਵਾਰੀ ਮਰਜ਼ੀ ਦੱਸ ਦਿਓ ਕਰਨੇ ਨਹੀਂ ਆਪਾਂ। ਫੋਰ ਬੇਸਿਕ ਸਟੈਪ, ਇਹ ਬੇਸਿਕ ਸਟੈਪਸ ਨੇ, ਬੇਸਿਕਸ ਬੇਸਿਕ ਸਟੈਪਸ ਮੁੱਢਲੇ, ਇਹ ਕੰਮ ਹਰ ਇੱਕ ਨੂੰ ਕਰਨਾ ਪਏਗਾ। ਸਭ ਤੋਂ ਪਹਿਲਾਂ ਕੀ ਕੰਮ ਕਰਨਾ, ਹੋਰ ਬੇਸਿਕ ਦੇ ਵਿੱਚ ਲਿਸਟ ਬਣਾਓ ਤੁਹਾਡੇ ਗਟਸ ਦੀ ਪਛਾਣ ਜਿਹੜੀ ਹੈ। ਬਿਲਬਰੇਟ ਦੀ ਇੱਕ ਸੀਡੀ ਹੈ, ਇਟ ਟੇਕਸ ਗਟਸ ਟੂ ਸਕਸੀਡ, ਯੂ ਮਸਟ ਹੈਵ ਗਟਸ ਟੂ ਸਕਸੀਡ। ਅਗਰ ਤੁਹਾਡੇ ਅੰਦਰ ਗਟਸ ਨਹੀਂ ਹੈ ਤਾਂ ਇਹ ਬਿਜ਼ਨਸ ਕਾਮਯਾਬ ਨਹੀਂ ਹੋ ਸਕਦੇ। ਗਟਸ ਕੀ ਹੁੰਦੇ ਨੇ, ਕਈ ਬੰਦਿਆਂ ਦੇ ਹੱਥ ਕੰਬਦੇ ਆ ਆਪਣੇ ਦੋਸਤ ਦਾ ਨਾਂ ਲਿਖਣ ਦੇ, ਲਿਸਟ ਦੇ ਉੱਤੇ ਨਾਂ ਲਿਖਣ ਲੱਗੇ ਡਰ ਜਾਂਦੇ ਆ। ਜੇ ਪੁੱਛੀਏ ਤੁਹਾਨੂੰ ਕਿੰਨੇ ਲੋਕ ਜਾਣਦੇ, ਨਹੀਂ ਮੈਨੂੰ ਤਾਂ ਜਾਣਦੇ ਕੋਈ ਨੀ। ਮੈਂ ਯਾਰ ਬੱਚੇ ਤੁਹਾਡੇ ਦਾ ਵਿਆਹ ਪਿੱਛੇ ਜੇ ਇੱਥੇ ਟੈਂਟ ਲਾਏ ਅੱਧੇ ਕਿੱਲੇ ਦੇ ਵਿੱਚ, ਉਹ ਕੌਣ ਲੋਕ ਸੀ, ਮੈਂ ਟੈਂਟ ਵੇਖਿਆ ਗਈ। ਨਹੀਂ ਨਹੀਂ ਉਦਾਂ ਤਾਂ ਬੜੇ ਜਾਣਦੇ ਆ, ਪਰ ਉਹਨਾਂ ਨੇ ਕਰਨਾ ਨਹੀਂ ਆ। ਮੈਂ ਚੱਲ ਫਿਰ ਦੂਜੀ ਲਿਸਟ ਬਣਾ, ਜਿਨ੍ਹਾਂ ਨੇ ਨਹੀਂ ਕਰਨਾ ਉਹਨਾਂ ਦੀ ਲਿਸਟ ਬਣਾ। ਮੈਂ ਇਹੋ ਜਿਹੇ ਕਿਸੇ ਬੰਦੇ ਨੂੰ ਜਾਣਨਾ ਜਿੰਨੇ ਬਿਜ਼ਨਸ ਨਹੀਂ, ਇਹੋ ਜਿਹੇ ਤਾਂ ਬਹੁਤ ਨੇ, ਕਹਿੰਦਾ ਮੈਂ ਉਹਨਾਂ ਦੀ ਲਿਸਟ ਬਣਾ। ਮੈਂ ਉਹਦੇ ਵਿੱਚੋਂ ਹੀ ਤੂੰ ਡਾਇਮੰਡ ਬਣ ਜਾਏਗਾ, ਪਰ ਲਿਸਟ ਬਣਨੀ ਚਾਹੀਦੀ ਹੈ ਜਿੱਦਾਂ ਮਰਜ਼ੀ ਬਣੇ। ਲਿਸਟ ਬਣਾਉਣ ਲੱਗਿਆ ਕੀ ਕਰਨਾ, ਪ੍ਰੀ ਜੱਜ ਨਹੀਂ ਕਰਨਾ, ਰੱਬ ਨਹੀਂ ਬਣਨਾ। ਰੱਬ ਕਿੱਦਾਂ ਬਣੀਦਾ, ਮੈਨੂੰ ਪਤਾ ਉਹਨੇ ਨਹੀਂ ਕਰਨਾ ਜੀ, ਜਿੱਦਾਂ ਮੇਰੇ ਬਾਰੇ ਕੋਈ ਕਹਿੰਦਾ ਮੈਨੂੰ ਪਤਾ ਜੀ ਮਾਂਗਣ ਤੇ ਨਹੀਂ ਕਰਨਾ। ਕਿਉਂਕਿ ਬਹੁਤ ਸਾਰੇ ਦੋਸਤਾਂ ਨੇ ਹੋ ਸਕਦਾ ਮੇਰਾ ਨਾਂ ਨਾ ਲਿਖਿਆ ਹੁੰਦਾ ਆਪਣੀ ਲਿਸਟ ਤੇ। ਸਾਡੇ ਇੱਕ ਚੰਡੀਗੜ੍ਹ ਪਲੈਟੀਨਮ ਹੈ, ਮੈਨੂੰ ਉਹ ਜਾਣਦਾ ਸੀਗਾ, ਉਹਦੇ ਮਕਾਨ ਦੇ ਵਿੱਚ ਅਸੀਂ ਕਿਰਾਏ ਤੇ ਰਹੇ, ਪਰ ਉਹਨੇ ਮੇਰਾ ਨਾਂ ਆਪਣੀ ਲਿਸਟ ਤੇ ਨਹੀਂ ਪਾਇਆ। ਕਿਉਂ ਭਲਾ, ਮੈਨੂੰ ਉਹਨੇ ਪ੍ਰੀ ਜੱਜ ਕੀਤਾ। ਅਗਰ ਉਹਨੇ ਮੈਨੂੰ ਪ੍ਰੀ ਜੱਜ ਨਾ ਕੀਤਾ ਹੁੰਦਾ ਤਾਂ ਹੋ ਸਕਦਾ ਮੈਂ ਡਾਇਮੰਡ ਉਹਦੇ ਗਰੁੱਪ 'ਚ ਹੁੰਦਾ। ਇੱਕ ਡਾਇਮੰਡ ਮਿਸ ਕਰ ਗਿਆ, ਕਿਉਂਕਿ ਮੈਨੂੰ ਜਾਣਦਾ ਸੀ ਉਹਨੇ ਮੇਰਾ ਨਾਂ ਨਹੀਂ ਲਿਖਿਆ ਆਪਣੀ ਲਿਸਟ ਦੇ ਵਿੱਚ, ਔਰ ਮੈਂ ਵੀ ਉਹਨੂੰ ਜਾਣਦਾ ਸੀ, ਮੈਂ ਵੀ ਉਹਦਾ ਨਾਂ ਨਹੀਂ ਲਿਖਿਆ ਆਪਣੀ ਲਿਸਟ ਦੇ ਵਿੱਚ। ਮੈਂ ਉਹਨੂੰ ਮਿਸ ਕਰ ਗਿਆ, ਉਹ ਮੈਨੂੰ ਮਿਸ ਕਰ ਗਿਆ, ਆਪਾਂ ਦੋਵੇਂ ਕ੍ਰੋਸ ਲਾਈਨ ਹੈ ਇੱਕ ਦੂਜੇ ਦੀ। ਤਾਂ ਇਹ ਪ੍ਰੀ ਜੱਜ ਨਹੀਂ ਕਰਨਾ, ਕਦੀ ਇਹ ਗਲਤੀ ਤੁਸੀਂ ਨਾ ਕਰਿਓ, ਭੁੱਲ ਕੇ ਵੀ ਕਦੀ ਇਹ ਗਲਤੀ ਨਾ ਕਰਿਓ ਵੀ ਕਿਸੇ ਬੰਦੇ ਨੂੰ ਪ੍ਰੀ ਜੱਜ ਕਰ ਲਿਓ ਵੀ ਮੈਨੂੰ ਪਤਾ ਇਹਨੇ ਨਹੀਂ ਕਰਨਾ, ਸਾਨੂੰ ਕੱਖ ਪਤਾ ਨਹੀਂ। ਜਿੰਨੀ ਜਲਦੀ ਇਹ ਗੱਲ ਆਪਣੇ ਮਨ ਚ ਵਸਾ ਲਓਗੇ ਕਿ ਮੈਨੂੰ ਕੁਛ ਪਤਾ ਨਹੀਂ ਹੈਗਾ, ਉਹਨੇ ਚੰਗੇ ਰਹਿ ਜਾਓਗੇ। ਜਿੰਨਾ ਕਹੋਗੇ ਨਾ ਮੈਨੂੰ ਬਹੁਤ, ਮੈਂ ਗਿਆਨੀ ਧਿਆਨੀ ਹੋ ਗਿਆ, ਉਨਾ ਹੀ ਖਰਾਬ ਹੈ ਤੁਹਾਡੀ ਸਿਹਤ ਵਾਸਤੇ। ਜਿੰਨਾ ਹੰਬਲ ਰਹੋਗੇ, ਜਿੰਨੀ ਹਿਮਿਲਿਟੀ ਆਏਗੀ ਤੁਹਾਡੇ ਅੰਦਰ, ਜਿੰਨਾ ਕਹੋਗੇ ਵੀ ਨਹੀਂ ਮੈਨੂੰ ਨਹੀਂ ਪਤਾ ਯਾਰ, ਆਈ ਵਾਂਟ ਟੂ ਲਰਨ, ਆਈ ਵਾਂਟ ਟੂ ਨੋ। ਆਪਾਂ ਬਹੁਤ ਸਿਆਣੇ ਹੁੰਦੇ ਸੀ ਇਹ ਬਿਜ਼ਨਸ ਸ਼ੁਰੂ ਕਰਨ ਤੋਂ ਪਹਿਲਾਂ, ਪਰ ਜਦੋਂ ਦੇ ਬਿਜ਼ਨਸ ਆ ਗਏ ਥੋੜੇ ਘੱਟ ਹੋ ਗਏ, ਕਿਉਂਕਿ ਸਿੱਖਣਾ ਸ਼ੁਰੂ ਕਰਤਾ ਹਰ ਇੱਕ ਤੋਂ ਸਿੱਖੀਦਾ, ਠੀਕ ਹੈ ਕਿ ਨਹੀਂ। ਤੇ ਇਸ ਕਰਕੇ ਲਿਸਟ ਬਣਾਓ, ਲੰਬੀ ਚੌੜੀ ਲਿਸਟ ਬਣਾ ਦੋ, ਜਿੰਨੇ ਲੋਕ ਤੁਹਾਨੂੰ ਜਾਣਦੇ ਛੱਡਿਓ ਕੋਈ ਨਾ। ਇੱਕ ਡਾਇਮੰਡ ਆਏ ਚੰਡੀਗੜ੍ਹ, ਕਹਿੰਦਾ ਜਿਹੜੇ ਲੋਕੀ ਆਪਣੇ ਦੋਸਤਾਂ ਦੇ ਨਾਂ ਆਪਣੀ ਲਿਸਟ ਤੇ ਨਹੀਂ ਲਿਖਦੇ ਉਹਨਾਂ ਨੂੰ ਪ੍ਰੀ ਜੱਜ ਕਰਦੇ ਆ, ਉਹ ਗੰਜੇ ਹੋ ਜਾਂਦੇ ਛੇਤੀ। ਮੈਂ ਗੰਜੇ ਕਿੱਦਾਂ ਹੋ ਜਾਂਦੇ ਨੇ, ਕਹਿੰਦਾ ਜਦੋਂ ਉਹਨਾਂ ਦੇ ਜਾਣਕਾਰ ਬੰਦੇ ਕਿਸੇ ਹੋਰ ਦੇ ਥੱਲੇ ਕਾਮਯਾਬ ਹੋ ਜਾਂਦੇ, ਫਿਰ ਆਪਣੇ ਵਾਲ ਖੋਹਦੇ ਨੇ ਫਟਫੜ। ਤੁਸੀਂ ਤੇ ਨਹੀਂ ਇਹ ਕੰਮ ਕੀਤਾ, ਇਸ ਕਰਕੇ ਅਸੀਂ ਇਸ ਕੰਮ ਤੋਂ ਬਚਣਾ ਹੈ। ਕਿਸੇ ਬੰਦੇ ਨੂੰ ਨਹੀਂ ਛੱਡਣਾ, ਅੱਜ ਤੱਕ ਤਾਂ ਕੰਮ ਹੀ ਬੜਾ ਸਿੰਪਲ ਆ। ਆਪਣੇ ਮੋਬਾਈਲ ਫੋਨ ਨੂੰ ਚੱਕੋ, ਉਹਦੇ ਵਿੱਚੋਂ ਸਾਰੇ ਨੰਬਰ ਕੱਢ ਕੇ ਆਪਣੇ ਹੱਥ ਦੇ ਨਾਲ ਕਾਪੀ ਤੇ ਲਿਖੋ, ਵਿੱਚੇ ਨਾ ਰਹਿਣ ਦਿਓ ਉਹਨੂੰ, ਏਦਾਂ ਨਹੀਂ ਯੂਜ ਕਰਨਾ ਤੁਸੀਂ, ਉਹਨੂੰ ਆਪਣੀ ਕਾਪੀ ਤੇ ਲਿਆਉਣਾ ਕੱਢ ਕੇ, ਉਹਦੇ ਪਿੱਛੇ ਕੋਈ ਕਾਰਨ ਹੈ। ਜੇ ਆਪਣੇ ਹੱਥ ਦੇ ਨਾਲ ਨੰਬਰ ਲਿਖੋਗੇ ਉਹਦੇ ਨਾਲ ਕੋਈ ਫਰਕ ਪੈਂਦਾ ਹੈ, ਆਪ ਲਿਖਣਾ ਲਿਸਟ ਦੇ ਉੱਤੇ ਲਿਖਣਾ। ਨੰਬਰ ਟੂ, ਕੰਟੈਕਟਿੰਗ ਐਂਡ ਇਨਵਾਈਟਿੰਗ। ਡਾਕਟਰ ਬੜੈਚ ਕਹਿੰਦੇ ਹੁੰਦੇ ਆ ਕਿ ਐਮਵੇ ਬਿਜ਼ਨਸ ਇਜ਼ ਨਥਿੰਗ ਬਟ ਆਰਟ ਆਫ ਇਨਵਾਈਟਿੰਗ ਪੀਪਲ, ਆਰਟ ਆਫ ਇਨਵਾਈਟਿੰਗ ਪੀਪਲ, ਲੋਕਾਂ ਨੂੰ ਇਨਵਾਈਟ ਕਰਨ ਦੀ ਕਲਾ। ਜਿੰਨੇ ਦੇ ਕਹਿਣ ਦੇ ਉੱਤੇ ਲੋਕ ਪਲਾਨ ਵੇਖਣ ਆ ਜਾਂਦੇ ਆ ਜਾਂ ਓਪਨ ਮੀਟਿੰਗ ਤੇ ਆ ਜਾਂਦੇ ਆ, ਉਹਨਾਂ ਦੇ ਕਹਿਣ ਦੇ ਉੱਤੇ ਬੀਬੀਐਸ ਆ ਜਾਂਦੇ ਆ, ਉਹ ਜਲਦੀ ਕਾਮਯਾਬ ਹੋ ਜਾਂਦੇ ਆ ਲੋਕ। ਉਹ ਜਿਨ੍ਹਾਂ ਦਾ ਕੋਈ ਕਹਿਣਾ ਹੀ ਨਹੀਂ ਮੰਨਦਾ ਉਹਨਾਂ ਨੂੰ ਥੋੜਾ ਹੋਰ ਸਿੱਖਣਾ ਪੈਂਦਾ ਇਹਦੇ ਬਾਰੇ ਦੇ ਵਿੱਚ। ਤੇ ਹਾਊ ਟੂ, ਕਈ ਬੰਦੇ ਕਹਿੰਦੇ ਕਿ ਯਾਰ ਅਸੀਂ ਤੇ ਬੜੇ ਕੋਸ਼ਿਸ਼ ਕਰ ਰਹੇ ਹਾਂ, ਮਾਂਗੜ ਸਾਹਿਬ ਸਾਡਾ ਤਾਂ ਕੋਈ ਕਹਿਣਾ ਹੀ ਨਹੀਂ ਮੰਨਦਾ, ਸਾਡੀ ਤਾਂ ਕੋਈ ਗੱਲ ਹੀ ਨਹੀਂ ਸੁਣਦਾ। ਕਿਉਂ ਨਹੀਂ ਗੱਲ, ਇੱਕ ਬੰਦੇ ਦੀ ਗੱਲ ਸੁਣ ਲੈਂਦੇ ਨੇ ਲੋਕ, ਦੂਜੇ ਦੀ ਨਹੀਂ ਸੁਣਦੇ, ਕੀ ਕਾਰਨ ਹੈ? ਹੋਰ ਵੀ ਬੜੇ ਕਾਰਨ ਹੋ ਸਕਦੇ ਨੇ, ਉਹਦੀ ਪਰਸਨੈਲਿਟੀ ਏਦਾਂ ਦੀ ਹੈ ਜਾਂ ਉਹਨਾਂ ਉਹਦਾ ਪਿਛਲਾ ਪਾਸਟ ਦਾ ਬਿਹੇਵੀਅਰ ਲੋਕਾਂ ਦਾ ਏਦਾਂ ਦਾ ਹੋਏਗਾ ਕਿ ਲੋਕ ਉਹਨੂੰ ਥੋੜਾ ਡਿਸਲਾਈਕ ਕਰਦੇ ਨੇ ਜਾਂ ਉਹਦੀ ਗੱਲ ਨੂੰ ਸੀਰੀਅਸਲੀ ਨਹੀਂ ਲੈਂਦੇ। ਪਲੱਸ ਇੱਕ ਹੋਰ ਗੱਲ ਹੈ ਜਿਹੜੀ ਮੈਂ ਕਹਿਣਾ ਚਾਹੁੰਦਾ ਇਸ ਬਿਜ਼ਨਸ ਨਾਲ ਰਿਲੇਟਡ, ਕਿ ਉਹਦਾ ਆਪਣਾ ਬਿਲੀਫ ਇਸ ਬਿਜ਼ਨਸ ਦੇ ਵਿੱਚ ਬੜਾ ਲੋਅ ਆ, ਉਹਦੇ ਉਹਦੇ ਅੰਦਰ ਅਜੇ ਕਨਵਿਕਸ਼ਨ ਲੈਵਲ ਤੱਕ ਨਹੀਂ ਗਿਆ, ਉਹ ਅਜੇ ਆਪ ਹੀ ਡਾਵਾਂ ਡੋਲ ਆ, ਅਜੇ ਉਹਦਾ ਆਪਣਾ ਹੀ ਮਟਕਾ ਖਾਲੀ ਆ, ਉਹਨੂੰ ਅਜੇ ਆਪ ਹੀ ਨਹੀਂ ਪਤਾ ਬਿਜ਼ਨਸ ਬਾਰੇ।
ਇਸ ਕਰਕੇ ਕੀ ਕਰਨਾ ਚਾਹੀਦਾ, ਪਹਿਲੇ 10-20 ਸੀਡੀਆਂ ਨਵਾਂ ਬੰਦਾ ਜਿਹੜਾ ਮੇਰੇ ਕੋਲ, ਕੋਈ ਨਵਾਂ ਬੰਦਾ ਆਉਂਦਾ ਪਹਿਲਾਂ ਮੈਂ ਕਹਿੰਦਾ ਮੈਨੂੰ ਕੀ ਕਰਨਾ ਚਾਹੀਦਾ, ਮੈਂ ਕਿਹਾ ਤੂੰ ਫਟਾਫਟ 10 ਸੀਡੀਆਂ ਮੈਂ ਤੈਨੂੰ ਲਿਖ ਦਿੰਦਾ ਸੁਣ ਲੈ ਫਟਾਫਟ, ਆ ਇੱਕ ਫਲਾਣੀ ਸੀਡੀ ਸੁਣ ਲੈ, ਇੱਕ ਆਹ ਸੁਣ ਲੈ, ਇੱਕ ਆਹ ਸੁਣ ਲੈ, ਇੱਕ ਆਹ ਸੁਣ ਲੈ, ਮੈਂ ਜਦ 10 ਸੀਡੀਆਂ ਸੁਣੇਗਾ ਉਹਦੇ ਉੱਤੇ 10 ਪਰਤਾਂ ਚੜ ਜਾਣਗੀਆਂ, ਜਿੱਦਾਂ ਵਾਰਨਸ ਦੀ ਇੱਕ ਦੇ ਬਾਅਦ ਇੱਕ ਪਰਤ ਚੜ੍ਹਦੀ ਚਲੀ ਜਾਂਦੀ ਹੈ, ਮੈਂ ਤਾਂ ਸ਼ਾਈਨ ਵੱਧਦੀ ਜਾਂਦੀ ਹੈ ਕਿ ਨਹੀਂ, ਇਸੇ ਤਰ੍ਹਾਂ ਉਹਦੀ ਸ਼ਾਈਨ ਵੱਧ ਜਾਏਗੀ, ਉਹਦੇ ਚਿਹਰੇ ਦੀਆਂ ਵਾਈਬ ਚੇਂਜ ਹੋ ਜਾਣਗੀਆਂ। ਜਦੋਂ ਸੀਡੀਆਂ ਤੁਹਾਡਾ ਆਪਣੇ ਆਪ ਹੀ ਇਹ ਚੀਜ਼ ਤੁਸੀਂ ਸਿੱਖ ਜਾਓਗੇ, ਆਪਣੇ ਆਪ ਤੁਹਾਡੀ ਬਾਡੀ ਲੈਂਗੁਏਜ ਚੇਂਜ ਹੋ ਜਾਏਗੀ, ਆਪਣੇ ਆਪ ਤੁਹਾਡੀ ਜ਼ੁਬਾਨ ਥਰਥਰਾਉਣਾ ਬੰਦ ਕਰ ਦੇਗੀ ਔਰ ਲੋਕ ਤੁਹਾਡੀ ਗੱਲ ਨੂੰ ਸੁਣਨ ਲੱਗ ਜਾਣਗੇ। ਪਰ ਸਭ ਤੋਂ ਫੀਲਡ ਇਜ਼ ਦਾ ਬੈਸਟ ਟੀਚਰ, ਇਕੱਲੀ ਕਿਤਾਬ ਪੜ੍ਹ ਕੇ ਭਲਵਾਨ ਨਹੀਂ ਬਣ ਸਕਦੇ ਤੁਸੀਂ। ਹਾਊ ਟੂ ਬਿਕਮ ਏ ਰੈਸਲਰ, ਇੱਕ ਕਿਤਾਬ ਖਰੀਦੋ ਸਾਰੇ ਦਾ ਯਾਦ ਕਰ ਲਓ, ਰੱਟਾ ਲਾ ਲਓ, ਬਣ ਗਏ ਭਲਵਾਨ? ਭਲਵਾਨ ਤੇ ਘੁਲਣਾ ਪੈਣਾ, ਜਾ ਕੇ ਮਾਰ ਖਾਣੀ ਪੈਣੀ ਹੈ, ਕੁੱਟ ਖਾਣੀ ਪੈਣੀ ਹੈ। ਕੋਚ ਤੁਹਾਨੂੰ ਸਿਖਾਏਗਾ ਕਿਵੇਂ ਕਰਨਾ, ਕੋਚ ਘੁਲੇਗਾ ਨਹੀਂ ਤੁਹਾਡੀ ਜਗ੍ਹਾ, ਘੁਲਣਾ ਤੁਹਾਨੂੰ ਹੀ ਪਏਗਾ, ਤੁਹਾਡੀ ਜਗ੍ਹਾ ਤੇ ਸਤਿੰਦਰ ਟੱਗਰ ਨਹੀਂ ਜਾਏਗਾ ਘੁਲਣ ਵਾਸਤੇ, ਤੁਹਾਨੂੰ ਆਪ ਹੀ ਘੁਲਣਾ ਪਏਗਾ, ਠੀਕ ਹੈ ਕਿ ਨਹੀਂ? ਉਹ ਸਿਖਾਉਣਗੇ ਤੁਹਾਨੂੰ, ਤੇ ਉਹ ਜਿਉਂ ਜਿਉਂ ਤੁਸੀਂ ਆਪ ਘੁਲੋਗੇ, ਜਿਉਂ ਜਿਉਂ ਤੁਸੀਂ ਆਪ ਪ੍ਰੈਕਟਿਸ ਕਰ ਜਾਓਗੇ, ਤਿਉਂ ਤਿਉਂ ਤੁਹਾਡਾ ਜਿਹੜਾ ਉਹ ਬਿਲੀਫ ਵੱਧਦਾ ਜਾਏਗਾ, ਤੁਹਾਡਾ ਕੌਨਫੀਡੈਂਸ ਵੱਧਦਾ ਜਾਏਗਾ, ਤੁਹਾਡਾ ਆਤਮ ਵਿਸ਼ਵਾਸ ਜਿਹੜਾ ਵੱਧਦਾ ਚਲਾ ਜਾਏਗਾ। ਔਰ ਉਹਦੇ ਬਾਅਦ ਫਿਰ ਆਪਾਂ ਕੀ ਕਰਨਾ ਹੈ, ਆਪਾਂ ਕਿਸੇ ਨਾਲ ਕੰਟੈਕਟ ਕਰ ਲਿਆ, ਇਨਵਾਈਟ ਕਰ ਲਿਆ, ਉਹਦੇ ਬਾਅਦ ਪਲਾਨ ਦਿਖਾ ਦਿਓ, ਸ਼ੋਅ ਦਾ ਪਲਾਨ, ਸ਼ੇਅਰ ਦਾ ਪਲਾਨ। ਪਹਿਲਾਂ ਵੀ ਗੱਲ ਕੀਤੀ ਹੈ ਕਿ ਐਮਵੇ ਬਿਜ਼ਨਸ ਤਦ ਤੱਕ ਲੋਕ ਜੁਆਇਨ ਨਹੀਂ ਕਰਦੇ ਜਦ ਤੱਕ ਉਹ ਪਲਾਨ ਨਹੀਂ ਦੇਖਦੇ। ਕੋਈ ਕੱਪੜੇ ਦੀ ਦੁਕਾਨ ਹੈ ਕਿਸੇ ਦੀ, ਅਗਰ ਉਹ ਕੱਪੜੇ ਵਾਲਾ ਕਹੇ ਮੈਂ ਕੱਪੜੇ ਦਾ ਥਾਨ ਖੋਲ ਕੇ ਨਹੀਂ ਵਿਖਾਉਣਾ, ਤੂੰ ਉਦਾਂ ਗੱਲ ਕਰ ਕੇ ਲੈਣਾ ਤੇ ਨਹੀਂ ਲੈਣਾ, ਕੋਈ ਖਰੀਦੂਗਾ? ਉਹ ਕਹੇ ਭਾਈ ਸਾਹਿਬ ਉਹ ਦਿਖਾਇਓ ਜਰਾ, ਨਹੀਂ ਨਹੀਂ ਤੂੰ ਗੱਲ ਕਰ ਲੈਣਾ ਤੇ ਪੈਸੇ ਵਿਖਾ। ਉਹ ਇੱਕ ਥਾਨ ਕਹਿੰਦਾ ਉਹ ਚਾਰ ਖੋਲਦਾ, ਖੋਲ ਕੇ ਵਿਖਾਉਂਦਾ ਕਿ ਨਹੀਂ? ਜਦ ਤੱਕ ਕੋਈ ਪ੍ਰਾਪਰਟੀ ਡੀਲਰ ਮਕਾਨ ਖੋਲ ਕੇ ਨਹੀਂ ਵਿਖਾਏਗਾ, ਸਾਰੀਆਂ ਲਾਈਟਾਂ ਜਗਾ ਦਿੰਦੇ ਜਾ ਕੇ, ਉਹ ਤਦ ਤੱਕ ਉਹਨਾਂ ਦਾ ਮਕਾਨ ਨਹੀਂ ਵਿਕ ਸਕਦਾ। ਇਸ ਕਰਕੇ ਕੀ ਕਰਨਾ ਚਾਹੀਦਾ, ਐਮਵੇ ਬਿਜ਼ਨਸ ਨੂੰ ਖੋਲ ਕੇ, ਤਾਂ ਇਹਨੂੰ ਕਹਿੰਦੇ ਸ਼ੋਅ ਦਾ ਪਲਾਨ, ਪਲਾਨ ਸ਼ੋਅ ਕਰਨੀ ਪਏਗੀ। ਕਿੰਨੇ ਮਿੰਟਾਂ ਦੇ ਵਿੱਚ ਆਪਣੀ ਅਪਲਾਈਨ ਨੂੰ ਪੁੱਛੋ, ਅਸੀਂ 5 ਮਿੰਟ ਦਾ ਪਲਾਨ ਵਿਖਾ ਕੇ ਬੰਦੇ ਸਪੋਂਸਰ ਕੀਤੇ, ਅਸੀਂ 2 ਘੰਟੇ ਸਿਰਖਪਾਈ ਕਰਨ ਦੇ ਬਾਅਦ ਵੀ 0 ਲੈ ਕੇ ਘਰ ਨੂੰ ਆ ਗਏ, ਨਹੀਂ ਸਪੋਂਸਰ ਹੋਏ ਲੋਕ। ਪਲਾਨ ਦਾ ਇੱਕ ਮੇਰੇ ਖਿਆਲ ਆਪਟੀਮਮ ਜਿਹੜਾ 1-on-1 ਪਲਾਨ ਹੁੰਦਾ ਹੈ, 1-on-1 ਜਿਹੜੀ ਬੋਰਡ ਪਲਾਨ ਹੈ ਉਹ 35-40 ਮਿੰਟ ਦੀ ਇਨਫ ਹੈ, ਔਰ ਜਿਹੜੀ 1-on-1 ਇੱਕ ਦੂਜੇ ਨੂੰ ਬੰਦਾ ਵੇਖ ਕੇ ਉਹਦੀਆਂ ਵਾਈਬਸ ਦੇਖ ਕੇ ਉਹ ਕਿੱਦਾਂ ਰਿਸਪੋਂਡ ਕਰ ਰਿਹਾ, ਉਹਦੇ ਹਿਸਾਬ ਨਾਲ ਮੇਰੇ ਹਿਸਾਬ ਨਾਲ 20 ਤੋਂ ਲੈ ਕੇ 30 ਮਿੰਟ ਦੇ ਵਿੱਚ ਪਲਾਨ ਓਵਰ। ਜਿੰਨੀ ਪਲਾਨ ਤੁਸੀਂ ਛੋਟੇ ਸਮੇਂ 'ਚ ਦਿਖਾਓਗੇ ਤੁਸੀਂ ਪਲਾਨ ਦੇ ਵਿੱਚ ਰਹੋਗੇ, ਜਿੰਨੀ ਤੁਸੀਂ ਜ਼ਿਆਦਾ ਲੰਬੀ ਦਿਖਾਓਗੇ ਉਨੇ ਤੁਸੀਂ ਅਦਰ ਦੈਨ ਐਕਸਟਰਾ ਚੀਜ਼ਾਂ ਜਿਹੜੀਆਂ ਉਹ ਜ਼ਿਆਦਾ ਟਾਕ ਕਰੋਗੇ, ਤੁਸੀਂ ਫਿਲੋਸਫੀ ਪੋਲੀਟਿਕਸ ਜੇ ਉਹ ਕਈ ਗੱਲਾਂ ਮਾਰੋਗੇ ਜਿਨ੍ਹਾਂ ਨਾਲ ਉਹ ਬੰਦਾ ਸਹਿਮਤ ਨਹੀਂ ਆ। ਉਹ ਐਮਵੇ ਦਾ ਪਲਾਨ ਵੇਖਣਾ ਚਾਹੀਦਾ ਚਾਹੁੰਦਾ ਹੈ, ਉਹ ਤੁਹਾਡੀ ਫਿਲੋਸਫੀ ਨਹੀਂ ਸੁਣਨ ਵਾਸਤੇ ਬੇਟਾ, ਨੋਬਡੀ ਲਾਈਕਸ ਇਟ। ਤੁਸੀਂ ਕੋਈ ਇਕਨੋਮੀ ਇਨਫਲੇਸ਼ਨ ਦੀ ਗੱਲ ਕਰ ਦਿਓ, ਕੋਈ ਇੰਟਰਨੈਸ਼ਨਲ ਕੋਈ ਐਵੇਂ ਗੱਲਾਂ ਫਿਨੋਮਨੇ ਦੀ ਗੱਲ ਕਰੋਗੇ, ਲੋਕ ਡਿਫਰ ਕਰਨਗੇ ਤੁਹਾਡੇ ਨਾਲ, ਲੋਕ ਇਸ ਕਰਕੇ ਤੁਸੀਂ ਲੋਕਾਂ ਨੂੰ ਪਰੇ ਧੱਕ ਰਹੇ ਹੋ। ਜਦੋਂ ਤੁਹਾਡੇ ਕੋਲ ਜ਼ਿਆਦਾ ਸਮਾਂ ਹੋਏਗਾ ਤਾਂ ਜ਼ਿਆਦਾ ਸਮੇਂ ਦੇ ਵਿੱਚ ਤੁਸੀਂ ਇੱਧਰ ਉੱਧਰ ਭਟਕ ਜਾਓਗੇ, ਜੇ ਤੁਸੀਂ ਮਿਨੀਮਮ ਟਾਈਮ ਦੇ ਵਿੱਚ ਬਿਜ਼ਨਸ ਪਲਾਨ ਦਿਖਾਓਗੇ ਜਦ ਤੁਹਾਡੇ ਕੋਲ ਟਾਈਮ ਹੀ ਨਹੀਂ ਹੈਗਾ ਇੱਧਰ ਉੱਧਰ ਜਾਣ ਦਾ, ਤੁਸੀਂ ਇਹ ਬਿਲਕੁਲ 2 ਦੀ ਪੁਆਇੰਟ ਰਹੋਗੇ। ਇਸ ਕਰਕੇ 20-25 ਮਿੰਟ ਦੇ ਵਿੱਚ ਪਲਾਨ ਦਿਖਾਓ, ਬਾਕੀ ਤੁਸੀਂ ਚੈੱਕ ਯੂਅਰ ਅਪਲਾਈਨ, ਆਪਣੀ ਅਪਲਾਈਨ ਨੂੰ ਪੁੱਛ ਕੇ ਕਿੱਦਾਂ ਪਲਾਨ ਦਿਖਾਉਣੀ ਚਾਹੀਦੀ ਹੈ। ਅਸੀਂ 1.5 ਪੇਜ ਦੀ ਇੱਕ ਪਲਾਨ ਬਣਾਈ ਸੀ ਇੱਕ ਵਾਰ, ਪਤਾ ਨਹੀਂ ਅਸੀਂ ਕਿੰਨੇ ਬੰਦੇ ਸਪੋਂਸਰ ਕਰ ਸਕਦੇ, 1.5 ਪੇਜ ਨੇ, ਟਿਕ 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 ਕਰਕੇ ਇੱਦਾਂ ਕਰਕੇ ਬੰਦੇ ਨੂੰ ਉਹੀ ਫੜਾ ਦੇਣੀ, ਉਹਨੇ ਨਾਲ ਬੰਦਾ ਸਪੋਂਸਰ ਹੋ ਜਾਂਦਾ ਸੀ। ਤੁਹਾਡੀ ਅਪਲਾਈਨ ਜ਼ਰੂਰ ਇਹੋ ਜਿਹਾ ਤੁਹਾਨੂੰ ਕੋਈ ਗਾਈਡ ਕਰਦੀ ਹੋਏਗੀ, ਉਹਨਾਂ ਨੂੰ ਪੁੱਛੋ ਜਿੱਦਾਂ ਉਹ ਕਰਦੇ ਆ ਉਹਦਾ ਪਲਾਨ ਦਿਖਾਓ, ਔਰ ਜਦੋਂ ਆਪਾਂ ਇਹ 4 ਬੇਸਿਕ ਸਟੈਪ ਕਰਨੇ ਸ਼ੁਰੂ ਕਰ ਦਾਂਗੇ ਤੁਹਾਡੇ ਥੱਲੇ ਲੋਕ ਸਪੋਂਸਰ ਹੋਣੇ ਸ਼ੁਰੂ ਹੋ ਜਾਣਗੇ, ਲੋਕ ਸਪੋਂਸਰ ਹੋਣੇ ਸ਼ੁਰੂ ਹੋ ਜਾਣਗੇ। ਫਿਰ ਉਹਨਾਂ ਦਾ ਫਾਲੋ ਅਪ ਕਰਨਾ ਹੁੰਦਾ ਹੈ, ਫਾਲੋ ਅਪ ਕਿੱਦਾਂ ਕਰਨਾ, ਫਾਲੋ ਅਪ ਐਂਡ ਫਾਲੋ ਥਰੂ। ਜਿਹੜਾ ਬੰਦਾ ਆਪਾਂ ਸਪੋਂਸਰ ਕਰਤਾ ਬਿਜ਼ਨਸ ਦੇ ਵਿੱਚ ਉਹਨੂੰ ਵੀ ਉਹੀ ਕੰਮ ਕਰਾਉਣੇ ਜਿਹੜੇ ਤੁਸੀਂ ਕੀਤੇ, ਆਪ ਜੋ ਕੀਤਾ ਉਹੀ ਉਹਨੂੰ ਸਿਖਾਉਣਾ, ਉਹਨੂੰ ਇਹ ਨਹੀਂ ਉਹਨੂੰ ਸਪੋਂਸਰ ਕਰਕੇ ਛੱਡਦਾ ਵੀ ਚਲੋ ਇੱਕ ਤਾਂ ਕਰਦਾ ਆਪੇ ਹੁਣ ਕਰੇਗਾ, ਉਹ ਨਹੀਂ ਕਰੇਗਾ, ਉਹਦੀ ਡੈਪਥ ਡਰਾਈਵ ਕਰਨੀ, ਉਹਦੇ ਸਰਕਲ ਦੇ ਬੰਦੇ ਸਪੋਂਸਰ ਕਰਦਾ ਮਤਲਬ ਕੀ ਆ? ਹੁਣ ਇਹ ਵਾਈਫ ਨੇ ਇੱਕ ਲਫ਼ਜ਼ ਵਰਤਿਆ ਜੰਪ ਥਰੂ ਦਾ ਵਿੰਡੋ, ਇੱਕ ਬੰਦਾ ਸਪੋਂਸਰ ਕਰਨ ਦਾ ਮਤਲਬ ਉਹ ਅਸੀਂ ਬੰਦਾ ਨਹੀਂ ਸਪੋਂਸਰ ਕੀਤਾ, ਉਹਦਾ ਸਰਕਲ ਹੀ ਪੂਰਾ ਜਿਹੜਾ ਉਹਦੇ ਵਾਸਤੇ ਇੱਕ ਰਾਹ ਲੱਭ ਲਿਆ ਉਹਦੇ ਵਿੱਚ ਐਂਟਰ ਕਰਨ ਵਾਸਤੇ। ਇੱਕ ਬੰਦਾ ਸਪੋਂਸਰ ਕੀਤਾ ਉਹਦੇ ਅਸੀਂ ਸਰਕਲ ਦੇ ਵਿੱਚ ਵੜ ਗਏ, ਜਿਹੜਾ ਸਾਡਾ ਸਰਕਲ ਨਹੀਂ, ਕੋਈ 200-400 ਬੰਦਾ ਉਹਦੇ ਰਿਸ਼ਤੇਦਾਰ, ਉਹਦੇ ਭੈਣ ਭਰਾ, ਉਹਦੀ ਨੇਬਰਹੁੱਡ, ਉਹਦੇ ਵਿੱਚ ਐਂਟਰ ਕਰ ਗਏ ਆਪਾਂ,
समझ गल, दैट इज फॉलो थ्रू। एक बंदे दे, बंदे ने स्पॉन्सर किया, थले बंदे स्पॉन्सर किए ग्रुप दे विचों, और उतो एक बंदा लब गए, उतो भी होर थले उतर गए, एक होर नवे सर्कल च उतर गए। डेप्थ ड्राइविंग का की मतलब है, एक सर्कल तो दूजे सर्कल, एक सर्कल तो दूजे सर्कल, तीजे सर्कल, चौथे सर्कल, स्फीयर ऑफ एक्टिविटी जी थी चेंज करते जाओ। एको दफ्तर के 15 बंदे साइन करके एक दूजे थले लाते, 15 डीप नहीं गए, तुम एक ही डीप हो। उही बंदे अपने बंदे का, पांच बंदे एक बंदे के थले लाते हेठा उत्ते, तुम क्या पांच डीप लैग हो गई है, एक डीप ही है। सर्कल चेंज होया कोई? एक सर्कल तो दूजे सर्कल च, मेरा सर्कल हो रहा, केके का सर्कल हो रहा, जदों ही केके बिजनेस आया, एक नवी टेरिटरी खुल गई मेरे वास्ते, दैट इज कॉल्ड डेप्थ। जाना, फॉलो अप करना, फॉलो थ्रू करना, और बंदे नूं सिखाउणा सारा कुछ, उन्हें हौली हौली ब्रेटवर्ड बारे दसना, उन्होंने एफपीओ बारे दसना, उन्होंने एसओटी करवानी, उन्होंने बुक ऑफ द मंथ से लैके आना, उन्होंने बीबीएस जे वो तो लैके जाना, प्रमोशन करनी, हौली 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 उन्हें चंगा लगन लग जाएगा। थर्ड पार्टी ने लोग ज्यादा रिलेट करते हैं, फ्रंट सीधी फर्स्ट पार्टी सैकंड पार्टी ने सीधे रिलेट नहीं करते। ये फोर बेसिक स्टैप्स है, जो अं फोर बेसिक करते जावे ब्रिट के फोर बेसिक स्टैप्स, साड़ी एक स्ट्रक्चर बनती जाएगी, तुहाडे थले लोग आउण लग जाणगे, तुहानू चंगा लगेगा, तुसी बिजनेस दे विच तुहानू लगेगा नहीं काम हो रहा यार, भावे कोई आ रहा कोई जा रहा, पर कोई गल नहीं काम हो रहा, कोई एक्टिविटी हो रही है। उहदे नाल नाल फिर की करना, नैक्सट स्टैप है कि 9 कोर स्टैप्स करने। सब तो पहला मैं जिहड़ी गल करन लगा वी सिंपलिसिटी वास्ते, सानू एसओपी प्रोग्राम ते आउणा चाहीदा। एसओपी की होंगे स्टैंडिंग ऑर्डर प्रोग्राम, इन्हू पहले आप एसओटी कहते होंगे, एसओटी स्टैंडिंग ऑर्डर टेप प्रोग्राम, अज भी कई जगह इन एसओसीडी प्रोग्राम कहते हैं, स्टैंडिंग ऑर्डर सीडी प्रोग्राम, तो ये सारे वास्ते एक सांझी जी टर्म बनाती एसओपी स्टैंडिंग ऑर्डर प्रोग्राम। स्टैंडिंग ऑर्डर का मतलब होंगे कि एक हदायत दे देनी भी आ मेरा आ काम करी जाए भाई, जिदा बैंक के मैं कह दा कि बैंक वालों एक एप्लीकेशन दे दा भी हर महीने जरा मेरा एमवे तो चैक आएगा वो चो 1,00,000 रुपया ये रब्बी मैनी दे अकाउंट च पा दिया करो, एक बारी लिख के देना बस। स्टैंडिंग इंस्ट्रक्शन देती हैं बैंक वाला, हर महीने जब तक मैं उन्होंने मना नहीं करता हर महीने पाई जाऊगा, वो स्टैंडिंग ऑर्डर देता मैं, है कि नहीं, दैट इज कॉल्ड स्टैंडिंग ऑर्डर। इदा ही ब्रिट वर्ल्ड वाइड में एक स्टैंडिंग ऑर्डर देता भी हर महीने जिहड़ियां नवीं दो सीटियां बन गई जां चार जिहड़ियां नवीं बन गई तुसीं मेरे घर भेजणियां ने, उहनां दे मैं एडवांस दे विच पैसे जमा करा दित्ते आ। कर सकदे हो काम? दो सीटियां किन्ने दीआं ने भला? 200 रुपए दीआं, 250 रुपए दीआं। अगर तुसीं फिल्म वेखण जांदे हो अजकल ते किन्ने दी टिकट है? 200-250 रुपए दी। अगर ते किते फास्ट फूड किते हॉट मिलियन किते चल गए, किते मैकडोनल्ड ते चल गए, किते केएफसी ते वड़ गए, किन्ने खर्च गया होगे? ते 200 रुपए दो सीडियां महीने दिया, वो सुन दे नाल अगर जिंदगी चेंज हो जाए, बच्चों का फ्यूचर चेंज हो जाए, ये तो सौखा काम है कोई दुनिया दे। किन्ने लोग एसओपी ते जा रहे हो? जेडे पहला गए ने वो ना हाथ खड़े करे हो। तो एसओपी प्रोग्राम से अज ही उत्थे बाहर फार्म ने, उत्थे जाके फार्म भरो, पहला एक बार फिगर आउट कर लो कि मैं डायमंड जाना चाहता कि मैं वैसे शौकी आना, अगर तो आते हो वैसे मौजा लैन वास्ते भी गल्ला गुल्ला सुन के ताड़ियां तुड़ियां मारियां वाह रोटी अज मोजदी यार, है ना। जे आखना भी सचमुच सानूं वधिया एक फ्यूचर चाहिए, अं बच्चों नूं वधिया जिंदगी देना चाहते हैं, राजे बनना चाहते हैं, पूरी दुनिया से राज करना चाहते हैं, तो गो ऑन एसओपी काउंटर से जाओ, उन्होंने कुछ मेरी एसओपी दसो किदां करनी है, ठीक है, पैसे जमा कराओ। गो ऑन एसओपी प्रोग्राम जड़ियाँ सीडियां तुहाडे घर आईयां, कई लोगों ने यह एक्सक्यूज दिंदे ने भी अहीं तो मागड़ साहब उदा ही उत्थों चक लईदे आ, जदों जाईदा ना आर्मी वाली तो उदा ही खरीद लईदे आ बथेरियां, एसओपी ते जाण दी लोड़ नहीं आ, तो फिर क्यों ब्रिट वर्ल्ड में सिस्टम रखे? उदा कहिंदा भी उत्थों चक्या करो, भी उहदे पिछे कोई कारण होएगा, कोई सोचा होएगा, तुहाडे घर कोई कोई बंदा तुहाडे वास्ते गिफ्ट लै गया है, भावें गिफ्ट च कख भी ना होए, एवं लगीदा भी ये बंदा जाए तो फटाफट खोली जा रहा है की है ये दे सामने खोलांगे तो एवं भुखे नंगे जे लगांगे लालची जे थोड़ा जाता तो बाद खोल दे, पर मन एवं लड्डू फुटन दे कद खोला इन वो हल वेंदा बार बार, है कि नहीं, जिदा न्याणा वेंदा कई चीज़ है भी इन किड्डी छेती मैं खोल के वेखा भी ये कि एक ही रोस्टी होंगी है। इस तरह तुहाडे घर जदों पैकेट आउंदा सीडिया का तो घट्टो घट खोल के वेखण आउंदा भी किहदी फोटो लगी है, अजकी किहदी सीडी आई है, ये टग्गर साहब की आई है, जैन साहब की आई, किहदी आई है, केके की आई है ना, तो उहनूं तुसीं सुन के सुननियां ने, और सुननियां इन्नियां ने कि एक टेप नूं सुन सुन के एक सीडी नूं उहदी पंजाबी च मच मार दो सुन सुन
ਜਦ ਤੱਕ ਤੁਹਾਨੂੰ ਲੱਗੇ ਲੱਗਣ ਲੱਗ ਜਾਏ ਵੀ ਹੁਣੇ ਨੇ ਆਹ ਬੋਲਣਾ, ਹੁਣੇ ਨੇ ਆਹ ਬੋਲਣਾ, ਹੁਣੇ ਨੇ ਆਹ ਬੋਲਣਾ, ਫਿਰ ਪੂਰੀ ਹੋ ਗਈ, ਸਮਝੋ ਵੀ ਹੁਣ ਤੁਸੀਂ ਸੁਣ ਲਈ ਪੂਰੀ। ਇੱਕ ਵਾਰੀ ਸੁਣਿਆ ਜੇ ਨਾਟ ਨਫ ਪੈਸੇ ਨੀ ਪੂਰੇ ਹੋਏ, 100 ਰੁਪਏ ਦੀ ਸੀਡੀ ਵਿੱਚੋਂ ਘੱਟੋ ਘੱਟ 2000 ਦਾ ਕੰਮ ਕਰਨਾ ਤਾਂ ਵੀ ਇਹ ਬਿਜ਼ਨਸਮੈਨ, ਠੀਕ ਹੈ, ਉਹਨੂੰ ਇਹ 20 ਵਾਰੀ ਸੁਣੋ, ਸੁਣਨ ਦੇ ਬਾਅਦ ਫਿਰ ਕੀ ਕਰਨਾ ਉਹਨੂੰ, ਉਹਨੂੰ ਜਿਹੜਾ ਨਵਾਂ ਡਿਸਟ੍ਰੀਬਿਊਟਰ ਸਾਈਨ ਹੋਇਆ ਉਹਨੂੰ ਦੇ ਦੇਣਾ, ਪੁਰਾਣੇ ਨੂੰ ਦੇਣ ਦੀ ਲੋੜ, ਉਹਨੂੰ ਆਪਣੀ ਐਸਓਟੀ ਕਰਾਏ, ਨਵਾਂ ਜਿਹੜਾ ਉਹਨੂੰ ਦੇਣਾ ਹੈ ਔਰ ਜਾ ਕੇ ਆਪਣੇ ਪ੍ਰੋਸਪੈਕਟ ਨੂੰ ਦੇਣੀ। ਆਪਣੇ ਘਰ ਸੀਡੀਆਂ ਦਾ ਮਿਊਜ਼ੀਅਮ ਨਹੀਂ ਬਣਾਉਣਾ, ਕਈ ਲੋਕਾਂ ਨੇ ਮਿਊਜ਼ੀਅਮ ਬਣਾਇਆ ਹੁੰਦਾ ਆਪਣੇ ਘਰ ਸੀਡੀਆਂ ਦਾ। ਮੈਨੂੰ ਇੱਕ ਬੰਦਾ ਲੈ ਗਿਆ ਖਰੜ, ਕਹਿੰਦਾ ਵਾਂਗੜ ਸਾਹਿਬ ਮੇਰੇ ਘਰ ਆਇਓ, ਮੈਂ ਚੱਲ ਗਿਆ, ਕਹਿੰਦਾ ਜੀ ਮੈਂ ਬੜੀ ਦੇਰ ਦਾ ਲੱਗਾ, ਮੇਰਾ ਕੰਮ ਕਿਉਂ ਨਹੀਂ ਬਣ ਰਿਹਾ। ਕੰਧ ਮੈਨੂੰ ਦਿਖਾਈ ਜਿੱਦਾਂ ਵਾਲ ਆਫ ਫੇਮ, ਕੰਧ ਦੇ ਉੱਤੇ ਕੋਈ 500 CD ਇੱਦਾਂ ਲਾਈ ਚਿਣ ਚਿਣ ਕੇ, ਵੇਖੋ ਕਹਿੰਦਾ ਉਹ ਅੱਗੇ ਆਓ, ਕਹਿੰਦਾ ਆਹ ਵੇਖੋ ਕਿਤਾਬਾਂ, ਕਹਿੰਦਾ ਕੋਈ ਕਿਤਾਬ ਨਹੀਂ ਛੱਡੀ ਜਿਹੜੀ ਮੈਂ ਨਹੀਂ ਖਰੀਦੀ, ਕੋਈ CD ਨਹੀਂ ਛੱਡੀ ਮੈਂ ਨਹੀਂ, ਮੈਂ ਸੁਣੀਆਂ ਵੀ ਹੈਗੇ ਕੱਲੀਆਂ ਖਰੀਦੀਆਂ ਹੀ ਨੇ। ਤੇ ਮੈਂ ਕਿਹਾ ਇਹ ਤੂੰ ਆਂਦਾ ਮੈਂ ਫਿਰ ਕਾਮਯਾਬ ਕਿਉਂ ਨਹੀਂ ਹੋ ਰਿਹਾ, ਮੈਂ ਕਿਹਾ ਇਹਦੇ ਕਰਕੇ ਨਹੀਂ ਹੋਣ ਡਿਆ, ਇਹ ਦੀਵਾਰ ਤੋੜ, ਮੈਂ ਕਿਹਾ ਆਪਣੀ, ਮੈਂ ਲੋਕਾਂ ਨੂੰ ਵੰਡਦਾ ਕਿਉਂ ਨਹੀਂ ਹੈ। ਸੀਡ ਇਨ ਦੀ ਸੋਇਲ ਇਜ਼ ਮੱਚ ਬੈਟਰ ਦੈਨ ਸੀਡ ਇਨ ਦੀ ਹੈਂਡ, ਸੀਡ ਇਨ ਦੀ ਸੋਇਲ ਇਜ਼ ਬੈਟਰ ਦੈਨ ਸੀਡ ਇਨ ਦਾ ਹੈਂਡ। ਮੈਂ ਕਿਹਾ CD ਕਿਤੇ ਸੁੱਟ ਯਾਰ ਕਿਸੇ ਦੇ ਕੰਨ 'ਚ ਪਏ, ਇੱਥੇ ਕੰਧ 'ਤੇ ਲੱਗੀ ਕਰਨ ਲਈ ਹੈ। ਗੋਨ ਬੁੱਕ ਆਫ ਦਾ ਮੰਥ ਪ੍ਰੋਗਰਾਮ, ਹਰ ਮਹੀਨੇ ਕਿਤਾਬ ਆਉਂਦੀ ਹੈ ਬ੍ਰਿਟ ਵਰਡ ਵਾਈਲੋਂ, ਚੁਣ ਕੇ ਉਹ ਬਾਜ਼ਾਰੋਂ ਨਹੀਂ ਮਿਲਦੀਆਂ ਉਹੋ ਜਿਹੀਆਂ, ਚੁਣ ਕੇ ਕਿਤਾਬ ਸਿਲੈਕਟ ਕਰਦੇ ਹੋ, ਉਹ ਕਿਤਾਬ ਆਉਂਦੀ ਤੁਹਾਡੇ ਘਰ। ਸਾਡਾ ਜਿਹੜਾ ਕਹਿੰਦੇ ਯੂਅਰ ਆਲਟੀਟਿਊਡ ਐਟੀਟਿਊਡ ਡਿਟਰਮਨ ਯੂਅਰ ਆਲਟੀਟਿਊਡ, ਇਹ ਬੰਦਾ ਆ, ਆਹ ਉਹਦੇ ਕੰਨ ਹੈ, ਆਹ ਦਿਮਾਗ ਆ, ਇਹ ਉਹਦੀਆਂ ਅੱਖਾਂ ਨੇ, ਆਹ ਨੱਕ ਆ, ਮੂੰਹ ਆ, ਠੀਕ ਹੈ, ਇਹ 2.5 ਪਾਉਂਡ ਦਾ ਦਿਮਾਗ ਆ ਇਹਦਾ ਬੰਦੇ ਦਾ। ਇਹਦੇ ਵਿੱਚ ਇਹਦਾ ਇਹਦਾ ਜਿਹੜਾ ਮੈਂਟਲ ਬਿਹੇਵੀਅਰ, ਉਹਨੂੰ ਐਟੀਟਿਊਡ ਕਹਿੰਦੇ ਆ, ਦਿਸ ਇਜ਼ ਐਟੀਟਿਊਡ, ਹਾਓ ਹੀ ਸੀਜ਼ ਥਿੰਗਸ, ਉਹ ਦੁਨੀਆਂ ਨੂੰ ਵੇਖਦਾ ਕਿਵੇਂ ਆ, ਐਟੀਟਿਊਡ। ਉਹ ਕਹਿੰਦੇ ਯੂਅਰ ਐਟੀਟਿਊਡ ਇਜ਼ ਡਾਇਰੈਕਟਲੀ ਪ੍ਰਪੋਰਸ਼ਨਲ ਟੂ ਯੂਅਰ ਆਲਟੀਟਿਊਡ, ਤੁਹਾਡੀ ਸਮਾਜ ਦੇ ਵਿੱਚ ਉਚਾਈ ਕਿੰਨੀ ਆ ਇਸ ਚੀਜ਼ 'ਤੇ ਨਿਰਭਰ ਕਰਦੀ ਹੈ, ਤੁਹਾਡੇ ਦਿਮਾਗ ਦੀ ਉਚਾਈ ਕਿੰਨੀ ਆ, ਅੰਦਰੋਂ ਰਹਿਣਾ ਉੱਡਾ ਹੀ ਉਹਨੇ, ਅੰਦਰ ਤੁਹਾਡੀ ਕਿੰਨੀ ਡੈਪਥ ਹੈ ਤੁਹਾਡੇ ਅੰਦਰ ਤੁਹਾਡੇ ਐਟੀਟਿਊਡ ਦੀ, ਇਹਦੇ ਹਿਸਾਬ ਨਾਲ ਹੀ ਤੁਹਾਡੀ ਕਾਰ ਚੇਂਜ ਹੋਣੀ ਆ, ਇਹਦੇ ਹਿਸਾਬ ਨਾਲ ਤੁਹਾਡਾ ਘਰ ਚੇਂਜ ਹੋਣਾ, ਇਹਦੇ ਹਿਸਾਬ ਨਾਲ ਤੁਹਾਡਾ ਸਫੀਅਰ ਆਫ ਐਕਟੀਵਿਟੀ, ਤੁਹਾਡਾ ਸਰਕਲ ਚੇਂਜ ਹੋਣਾ, ਤੁਹਾਡਾ ਮੋਡ ਆਫ ਟਰੈਵਲ ਚੇਂਜ ਹੋਣਾ, ਤੁਹਾਡੇ ਬੱਚਿਆਂ ਦੇ ਸਕੂਲ ਚੇਂਜ ਹੋਣੇ, ਔਰ ਤੁਹਾਡੀ ਵਾਈਫ ਦੇ ਗਹਿਣੇ ਹੀਰੇ ਇਹਦੇ ਕਰਕੇ ਚੇਂਜ ਹੋਣੇ। ਆਹ ਜਦੋਂ ਚੇਂਜ ਹੋਏਗਾ, ਇਸ ਵੇਲੇ ਆਪਾਂ ਜੋ ਵੀ ਹੈਗੇ ਹਾਂ, ਜਿੱਥੇ ਵੀ ਪਹੁੰਚੇ ਹਾਂ, ਉੱਥੇ ਪਹੁੰਚੇ ਹਾਂ ਜਿੰਨੇ ਆਪਾਂ ਅੰਦਰੋਂ ਸੀਗੇ, ਤੁਸੀਂ ਪਹੁੰਚ ਚੁੱਕੇ ਹੋ ਉੱਥੇ ਜਿੱਥੇ ਪਹੁੰਚਣਾ ਸੀ, ਅੰਦਰ ਵਾਲੀ ਉਚਾਈ ਨੂੰ ਨਾਪ ਚੁੱਕੇ ਹੋ ਤੁਸੀਂ ਆਲਰੇਡੀ, ਮੈਂ ਵੀ ਨਾਪ ਚੁੱਕਾ, ਹਰ ਬੰਦਾ ਆਪਣੇ ਅੰਦਰ ਵਾਲੀ ਉਚਾਈ ਨੂੰ ਪ੍ਰਾਪਤ ਕਰ ਚੁੱਕਾ ਹੈ। ਜਦ ਤੱਕ ਅੰਦਰ ਵਾਲੀ ਉਚਾਈ ਨੂੰ ਹੋਰ ਨਹੀਂ ਉੱਚਾ ਕਰਦੇ, ਤਦ ਤੱਕ ਬਾਹਰੋਂ ਨਹੀਂ ਜੇ ਉੱਚੇ ਹੋ ਸਕਦੇ। ਤੇ ਕੀ ਕਰਨਾ ਪਏਗਾ ਹੁਣ, ਇਹਨੂੰ ਅੰਦਰੋਂ ਉੱਚਾ ਕਰੋ। ਇਹ ਕਿੱਦਾਂ ਉੱਚਾ ਹੋਏਗਾ? ਇਹ ਉੱਚਾ ਹੋਏਗਾ ਇਹਨਾਂ ਕਿਤਾਬਾਂ ਨਾਲ, ਇਹਨਾਂ CDਆਂ ਨਾਲ, ਇਹ ਸੰਗਤ ਨਾਲ, ਸਪੀਕਰਾਂ ਦੀ ਨਾਲ, ਤੁਹਾਡੀ ਅਪਲਾਈਨ ਦੀ ਸੰਗਤ ਨਾਲ, ਤੁਹਾਡੇ ਮੈਂਟਰ ਦੀ ਸੰਗਤ ਨਾਲ। ਅਟੈਂਡ ਆਲ ਫੰਕਸ਼ਨਸ, ਆਲ ਏ ਕੈਪੀਟਲ ਐਲ ਵੀ ਕੈਪੀਟਲ, ਆਲ ਫੰਕਸ਼ਨਸ, ਆਲ ਫੰਕਸ਼ਨ, ਨੋ ਪਿਕ ਐਂਡ ਚੂਜ਼। BBS ਆ ਗਿਆ, ਸਪੀਕਰ ਕੌਣ ਆ? ਫਲਾਣਾ ਆ ਰਿਹਾ, ਚਲੋ ਚਲੋ ਚਲੋ। ਇਹ ਕੌਣ ਆ ਰਿਹਾ? ਫਲਾਣਾ ਆ ਰਿਹਾ, ਨਹੀਂ ਇਹਨੂੰ ਅੱਗੇ ਸੁਣਿਆ, ਹੱਦ ਹੋ ਗਈ ਯਾਰ। ਤੁਸੀਂ ਕਿੱਥੇ ਕਿਹਦੇ BBS ਤੇ ਜਾ ਰਹੇ ਹੋ? ਤੁਸੀਂ ਮਾਂਗੜ ਦੇ BBS ਤੇ ਨਹੀਂ ਜਾ ਰਹੇ, ਤੁਸੀਂ ਬ੍ਰਿਟ ਵਰਡ ਵਰਡ ਦੇ BBS ਤੇ ਜਾ ਰਹੇ ਹੋ। ਨੋ ਪਿਕ ਐਂਡ ਚੂਜ਼, ਕੁਛ ਵੀ ਹੋ ਜਾਏ, ਕੋਈ ਸਪੀਕਰ ਆਏ, ਤੁਸੀਂ ਉੱਥੇ ਹੋਣਾ ਹੀ ਹੋਣਾ ਆ। ਦਿਸ ਇਜ਼ ਕਮਿਟਮੈਂਟ, ਵਿਨਰਸ ਡੂ ਲਾਈਕ ਦਿਸ। ਜਿਹਨਾਂ ਲੋਕਾਂ ਕਰਾਉਨ ਬਣਨਾ, ਡਾਇਮੰਡ ਬਣਨਾ, ਦੇ ਥਿੰਕ ਲਾਈਕ ਦਿਸ, ਵੀ ਕੋਈ ਵੀ ਹੋਏ ਸਪੀਕਰ, ਡਜ਼ੰਟ ਮੈਟਰ। ਔਰ ਜਿਹੜੇ ਪਿੱਕ ਕਰਦੇ ਆ, ਚੂਜ਼ ਕਰਦੇ ਆ ਵੀ ਉਹ ਹੋਏਗਾ ਜਾਊਂਗਾ, ਉਹ ਹੋਏਗਾ ਘੱਟ ਪ੍ਰਮੋਟ ਕਰਾਂਗਾ, ਉਹ ਹੋਏਗਾ ਜ਼ਿਆਦਾ ਪ੍ਰਮੋਟ ਕਰਾਂਗਾ, ਦੇ ਆਰ ਨਾਟ ਰਾਈਟ, ਉਹ ਸਹੀ ਨਹੀਂ ਆ। ਪਲੈਨ ਦਿਖਾਓ, ਸ਼ੇਅਰ ਦਾ ਪਲੈਨ, ਲੋਕਾਂ ਨੂੰ ਪਲੈਨ ਦਿਖਾਓ ਜਿੰਨੀਆਂ ਦਿਖਾ ਸਕਦੇ ਹੋ। ਦੋਜ਼ ਹੂ ਸ਼ੋ ਮੋਰ ਪਲੈਨਸ ਵਿਨ ਇਨ ਐਮਵੇ ਬਿਜ਼ਨਸ, ਜਿਹੜੇ ਲੋਕ ਜ਼ਿਆਦਾ ਪਲੈਨਾਂ ਦਿਖਾਉਂਦੇ ਆ ਉਹ ਅੱਗੇ ਨਿਕਲ ਜਾਂਦੇ ਆ, ਜਿਹੜੇ ਘੱਟ ਪਲੈਨਾਂ ਦਿਖਾਉਂਦੇ ਆ ਉਹ ਪਿੱਛੇ ਰਹਿ ਜਾਂਦੇ ਆ। ਵਧੀਆ ਪਲੈਨ ਨਹੀਂ ਦਿਖਾਉਣੀ ਹੁੰਦੀ, ਜ਼ਿਆਦਾ ਪਲੈਨਾਂ ਦਿਖਾਉਣੀਆਂ ਹੁੰਦੀਆਂ। ਵਧੀਆ ਪਲੈਨ ਉਹ ਜਿਹੜੀ ਤੁਸੀਂ ਦਿਖਾਤੀ, ਘਟੀਆ ਪਲੈਨ ਉਹ ਜਿਹੜੀ ਤੁਸੀਂ ਦਿਖਾਈ ਨਹੀਂ ਅਜੇ ਤੱਕ। ਤੁਰੇ ਤੁਰੇ ਜਾਂਦੇ ਅਸੀਂ ਪਲੈਨਾਂ ਦਿਖਾ ਜਾਂਦੇ ਅਸੀਂ ਲੋਕਾਂ ਨੂੰ, ਅਸੀਂ ਕੋਈ ਅਡੀਕਾਂ ਨਹੀਂ, ਅਡੀਕਦੇ ਨਹੀਂ ਹੁੰਦੇ ਕਿ ਸ਼ਾਮਾਂ ਪੈਣਗੀਆਂ ਤੇ ਫਿਰ ਜਾਵਾਂਗੇ ਪਲੈਨ ਦਿਖਾਉਣ ਵਾਸਤੇ। ਹਰ ਵੇਲੇ ਪਲੈਨ, ਜਿੱਥੇ ਕੋਈ ਮਿਲਿਆ ਪਲੈਨ, ਠਾ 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 ਠਾ, ਇੱਕ ਮਿੰਟ 'ਚ। ਟੈਕਨੋਲੋਜੀ ਨਵੇਂ ਨਵੇਂ ਫੋਨ ਪਾਈ ਫਿਰਦੇ ਜੇਬਾਂ 'ਚ, 50,000 ਦੇ ਲੋਕ
ਮਿਸਯੂਜ ਵਟਸਐਪ ਤੇ ਗੁੱਡ ਮਾਰਨਿੰਗ ਕਰੀ ਜਾਂਦੇ ਆ ਕੋਈ ਉਹਨੂੰ ਯੂਜ ਕਰੋ ਟੈਕਨੋਲੋਜੀ ਨੂੰ ਕੰਸਟਰਕਟਿਵਲੀ ਯੂਜ ਕਰੋ ਮੇਰੇ ਮੈਂ ਆਪਣੇ ਮੋਬਾਈਲ ਦੇ ਵਿੱਚ ਪਾਵਰ ਪੁਆਇੰਟ ਪਲਾਨ ਪਾਈ ਹੈ ਮੈਂ ਸੈਰ ਕਰਦਾ ਕਰਦਾ ਬੰਦਾ ਮੈਨੂੰ ਕੋਈ ਟੱਕਰ ਦੇ ਮੈਂ ਬੈਠਾ ਬੈਠਾ ਪਲਾਨ ਦਿਖਾ ਦਿੰਦਾ ਬੈਂਚ ਤੇ ਬੈਠਾ ਬੈਠਾ ਹੀ ਉੱਥੇ ਹੀ ਐਵੇਂ ਉਂਗਲਾਂ ਮਾਰ ਕੇ ਏਦਾਂ ਦਾ ਟਾ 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 ਪਲਾਨ ਇੱਕ ਮਿੰਟ ਚ ਪਲਾਨ ਵਾਸਤੇ ਕੋਈ ਪ੍ਰਪੰਚ ਕੋਈ ਇਸ਼ਤਿਹਾਰ ਸਿਖਾਉਣੇ ਨੇ ਵੀ ਆਪਾਂ ਲੱਗੇ ਹਾਂ ਜੀ ਪਲਾਨ ਦਿਖਾਉਣ ਚੱਲੇ ਹੈ ਤੁਰੇ ਤੁਰੇ ਜਾਂਦੇ ਪਲਾਨ ਦਿਖਾ ਦਈਦੇ ਲੋਕਾਂ ਦਾ ਰੋਜ਼ ਹੱਸ ਕੇ ਗੱਲ ਕਰੀਦੀ ਹੈ ਚਿਹਰੇ ਤੇ ਸਮਾਈਲ ਰੱਖੀ ਦੀ ਹੈ ਕੌਨਫੀਡੈਂਸ ਇੰਨੇ ਨਾਲ ਗੱਲ ਕਰੀਦੀ ਹੈ ਲੋਕਾਂ ਨੂੰ ਅੱਗੇ ਵੱਧ ਕੇ ਹੱਥ ਮਿਲਾਈ ਦਾ ਸਤਿ ਸ਼੍ਰੀ ਅਕਾਲ ਜੀ ਅਗਲਾ ਕਹਿੰਦਾ ਜੀ ਪਛਾਣਿਆ ਨਹੀਂ ਮੈਂ ਵੀ ਨਹੀਂ ਪਛਾਣਿਆ ਕੋਈ ਗੱਲ ਨਹੀਂ ਲੋਕੀ ਐਵੇਂ ਨੂੰ ਸੈਰ ਕਰਦੇ ਸਾਰੇ ਇੱਕ ਦੂਜੇ ਦੇ ਪਿੱਛੇ ਪਿੱਛੇ ਜਿੱਦਾਂ ਉਹ ਕੈਟਰ ਪਿੱਲਰ ਇੱਕ ਦੂਜੇ ਦੀ ਜਿੱਥੇ ਅੱਗੇ ਜਾ ਰਿਹਾ ਤੇ ਪਿੱਛੇ ਪਿੱਛੇ ਸਰ ਮੈਂ ਉਲਟਾ ਕਰਦਾ ਮੈਂ ਨਾ ਯਾਰ ਸਾਹਮਣੇ ਅੱਖ ਦੀ ਅੱਖ ਪਾ ਕੇ ਜਾਓ ਹਰ ਇੱਕ ਦੇ ਹਰ ਇੱਕ ਦੀ ਅੱਖ ਚੱਕ ਪਾ ਇੱਕ ਦਿਨ ਮੈਨੂੰ ਬੰਦਾ ਵੀ ਕਹਿੰਦਾ ਮੰਗਲ ਸਾਹਿਬ ਤੁਸੀਂ ਏਦਾਂ ਨੂੰ ਕਰ ਉਹ ਮੈਂ ਯਾਰ ਮੈਂ ਕੋਈ ਥੋੜ੍ਹਾ ਡਿਫਰੈਂਟ ਆ ਤੇ ਉਹਦੇ ਨਾਲ ਕੀ ਹੈ ਵੀ ਹਰ ਇੱਕ ਨੂੰ ਮਿਲੋ ਨਵੇਂ ਦੋਸਤ ਬਣਦੇ ਆ ਉਹਨਾਂ ਨੂੰ ਆਪਣੀ ਲਿਸਟ ਤੇ ਲਿਆਓ ਔਰ ਪਲਾਨ ਦਿਖਾਓ ਪਲਾਨ ਦਿਖਾਉਣੀ ਹੈ ਜਿੰਨੀਆਂ ਜ਼ਿਆਦਾ ਤੋਂ ਜ਼ਿਆਦਾ ਪਲਾਨ ਦਿਖਾਓ ਆਪਣੀ ਅਪਲਾਈ ਨੂੰ ਪੁੱਛੋ ਕਿੰਨੀਆਂ ਦਿਖਾਉਣੀਆਂ ਮੈਂ ਤੁਹਾਨੂੰ ਅੱਜ ਇੱਕ ਪਰਮਿਸ਼ਨ ਦੇ ਕੇ ਜਾਂਦਾ ਅਪਲਾਈਨ ਨੂੰ ਨਾ ਵੀ ਪੁੱਛਿਓ ਭਾਵੇਂ ਤਾਂ ਵੀ ਕੋਈ ਗੱਲ ਨਹੀਂ ਜੇ ਅਪਲਾਈਨ ਕਹੇਗੀ ਵੀ ਕਿਉਂ ਦਿਖਾ ਰਿਹਾ ਇੰਨੀਆਂ ਯਾਰ ਤੂੰ ਕਿਹਾ ਜੀ ਮਾਗਣ ਨੇ ਕਿਹਾ ਸੀ ਮੇਰਾ ਨਾਲ ਆ ਜਾਓ ਠੀਕ ਹੈ ਕਿਹਾ ਜੀ ਮਾਗਣ ਸਾਹਿਬ ਨੇ ਕਿਹਾ ਸੀ ਤੁਸੀਂ 20 ਪਲਾਨ ਦਿਖਾਓ ਦਿਹਾੜੀ ਦੇ ਤੇ ਜੇ ਉਹ ਗੁੱਸਾ ਕਰਨਗੇ ਮੇਰੀ ਗੱਲ ਕਰਾ ਦਿਓ ਉਹਨਾਂ ਨਾਲ ਤੁਹਾਡੇ ਖੇਤਾਂ ਦੇ ਵਿੱਚ ਤੁਹਾਨੂੰ ਸੋਨੇ ਦੀ ਖਾਣ ਲੱਭ ਗਈ ਆ ਕਿੰਨੇ ਟੱਪ ਮਾਰੋਗੇ ਕਈ ਦੇ ਇੱਕ ਦਿਨ ਚ ਦੱਸੋ ਪੁੱਛ ਕੇ ਮਾਰੋਗੇ ਅਪਲਾਈਨ ਨੂੰ ਵੀ ਸਰ ਇੱਕ ਟੋਕਰੀ ਮਿੱਟੀ ਦੀ ਰੋਜ਼ ਪੁੱਛਣੀ ਹੈ ਪੁੱਟਣੀ ਹੈ ਕਿ ਦੋ ਪੁੱਟਣੀਆਂ ਖਾਣਾ ਪੀਣਾ ਭੁੱਲ ਜਾਏਗਾ ਨੀਂਦ ਭੁੱਲ ਜਾਏਗੀ ਰਾਤ ਬੜਾ ਬੜਾ ਕੇ ਉੱਠੋਗੇ ਉੱਠ ਉੱਠ ਕੇ ਦੌੜੋਗੇ ਲੋਕਾਂ ਨੂੰ ਲੱਭ ਗਈ ਸੋਨੇ ਦੀ ਖਾਣ ਲੱਭ ਗਈ ਆ ਨੈਪੋਲੀਅਨ ਹਿਲ ਨੇ ਕਿਹਾ ਸੋਨੇ ਦੀ ਖਾਣਾ ਧਰਤੀ ਦੇ ਨੀਚੇ ਨਹੀਂ ਹੈ ਸੋਨੇ ਦੀ ਖਾਣਾ ਖੋਪੜੀ ਦੇ ਨੀਚੇ ਹੈ ਲੱਭ ਲਈਆਂ ਲੋਕਾਂ ਨੇ ਪੁੱਟਣੀਆਂ ਵੀ ਸ਼ੁਰੂ ਕਰਤੀਆਂ ਕਈ ਸੋਚਣ ਡੇ ਨੇ ਅਜੇ ਇਹ ਸੋਨੇ ਦੀਆਂ ਖਾਣਾ ਪੁੱਟ ਕੇ ਆਏ ਇੱਥੋਂ ਤੱਕ ਯੂਜ ਆਲ ਪ੍ਰੋ 100% ਪ੍ਰੋਡਕਟ ਯੂਜ ਕਰੋ ਮੈਨੂੰ ਇੱਕ ਗੱਲ ਦੱਸੋ ਅੱਜ ਤੱਕ ਤੁਹਾਨੂੰ ਕਿਸੇ ਬੰਦੇ ਨੇ ਕਿਹਾ ਹੋਏ ਵੀ ਐਮਵੇ ਦੇ ਪ੍ਰੋਡਕਟ ਗੰਦੇ ਆ ਜਾਂ ਫਲਾਣਾ ਪ੍ਰੋਡਕਟ ਖਰਾਬ ਆ ਐਮਵੇ ਦੀ ਹਰ ਚੀਜ਼ ਐਮਵੇ ਨੂੰ ਕਰੇਜ ਹੈ ਕਿ ਇਹਨੂੰ ਇੱਕ ਪੈਸ਼ਨ ਆ ਸ਼ਦਾਪਣਾ ਆ ਕੁਆਲਿਟੀ ਦਾ ਕੁਆਲਿਟੀ ਦੇ ਸਪੈਲਿੰਗ ਨੇ AMWAY QUA ਨਹੀਂ ਜਿਹੜੀ ਚੀਜ਼ ਤੇ ਐਮਵੇ ਦੀ ਮੋਹਰ ਲੱਗ ਗਈ ਕੁਆਲਿਟੀ ਦੁਨੀਆ ਦੀ ਟੌਪ ਕੁਆਲਿਟੀ ਕੁਆਲਿਟੀ ਨੋ ਮੈਚ ਪ੍ਰਾਈਸ ਕੰਪੀਟੀਟਿਵ ਨਾਟ ਚੀਪ ਕੰਪੀਟੀਟਿਵ ਚੀਪ ਇਜ ਨੈਵਰ ਬੈਸਟ ਚੀਪ ਬੜੀ ਘਟੀਆ ਟਰਮ ਹੈ ਪ੍ਰੋਡਕਟਸ ਪਰ ਜੂਸਿਸ ਮਾਰਕੀਟ ਤੋਂ ਵੀ ਸਸਤੇ ਪੈਂਦੇ ਆ ਜਿਹੜਾ ਬੰਦਾ ਇਹਨੂੰ ਇੰਟੈਲੀਜੈਂਟਲੀ ਟੈਕਨੀਕਲੀ ਡੈਮੋ ਕਰਕੇ ਉਹਦੀ ਪ੍ਰਾਈਸ ਅਨਾਲਿਸਿਸ ਕਰਕੇ ਵੇਖੇਗਾ ਉਹਦੀ ਅਪਲਾਈਨ ਦੱਸੇਗਾ ਜਦੋਂ ਵਰਤੇਗਾ ਉਹਨੂੰ ਪਤਾ ਲੱਗੇਗਾ ਮਾਰਕੀਟ ਤੋਂ ਸਸਤੇ ਆ ਪਰ ਕੁਆਲਿਟੀ ਟੌਪ ਐਮਵੇ ਦੇ ਪ੍ਰੋਡਕਟ ਟਾਪੋ ਟਾਪ ਕੁਆਲਿਟੀ ਸਭ ਤੋਂ ਵਧੀਆ ਮਹਿੰਗੇ ਨਹੀਂ ਪੈਂਦੇ ਪਰ ਹਰ ਮਹੀਨੇ ਪੈਸੇ ਵੀ ਤੁਹਾਡੇ ਬੈਂਕ ਦੇ ਵਿੱਚ ਆਉਂਦੇ ਆ ਇੱਕ SMS ਵੀ ਆਉਂਦਾ ਟਰਨ ਕਰਕੇ ਵੱਜਦਾ ਕਿ ਇੰਨੇ ਪੈਸੇ ਐਮਵੇ ਨੇ ਤੁਹਾਡੇ ਅਕਾਊਂਟ 'ਚ ਪਾਤੇ ਤੇ ਫਿਰ ਵੀ ਜਿਹੜਾ ਬੰਦਾ ਐਮਵੇ ਦੇ ਪ੍ਰੋਡਕਟ ਨਹੀਂ ਯੂਜ ਕਰਦਾ ਉਹਦੇ ਦਿਮਾਗ 'ਚ ਨੁਕਸ ਹੈ ਥੋੜ੍ਹਾ ਜਿਹਾ ਹੈ ਕਿ ਨਹੀਂ ਹੈ ਦੋ ਹੀ ਗੱਲਾਂ ਇੱਕ ਬੰਦਾ ਇੱਕ ਡਾਇਮੰਡ ਕਹਿ ਰਿਹਾ ਕਹਿੰਦਾ ਤੁਹਾਡਾ ਆਪਣਾ ਪੈਟਰੋਲ ਪੰਪ ਆ ਪਰ ਤੁਸੀਂ ਆਪਣੇ ਪੈਟਰੋਲ ਪੰਪ ਤੋਂ ਆਪਣੀ ਗੱਡੀ 'ਚ ਤੇਲ ਨਹੀਂ ਭਰਾਉਂਦੇ ਜਾਂ ਤੁਹਾਡਾ ਤੇਲ ਖਰਾਬ ਆ ਜਾਂ ਤੁਹਾਡਾ ਦਿਮਾਗ ਖਰਾਬ ਹੈ ਇੱਕ ਚੀਜ਼ ਦੋਨਾਂ 'ਚ ਖਰਾਬ ਆ ਤਾਂ ਤੇਲ ਤੇ ਏਡਾ ਵਧੀਆ ਯਾਰ UNO ਦੇ ਅਵਾਰਡ ਮਿਲ ਗਏ WHO ਦੇ ਪੂਰੀ ਦੁਨੀਆ 'ਚ ਲਾਲਾ ਮੱਚੀ ਪਈ ਆ ਤੇ ਫਿਰ ਜਿਹੜਾ ਬੰਦਾ ਐਮਵੇ ਦੇ ਪ੍ਰੋਡਕਟ ਨਹੀਂ ਵਰਤ ਰਿਹਾ ਉਹਦਾ ਖਰਾਬ ਕੀ ਆ ਉਹਨੂੰ CT ਸਕੈਨ ਕਰਾਉਣਾ ਚਾਹੀਦਾ ਕੋਈ ਕਲਾਟ ਕਲੂਟ ਅੜਿਆ ਉਹਦੇ ਦਸ ਤੋਂ 20 ਕਸਟਮਰ ਡਿਵੈਲਪ ਕਰੋ ਡਿਵੈਲਪ ਦਾ ਮਤਲਬ ਹੌਲੀ ਹੌਲੀ ਡਿਵੈਲਪ ਹੁੰਦੀਆਂ ਚੀਜ਼ਾਂ ਠਾ ਕਰਕੇ ਨਹੀਂ ਹੁੰਦੀ ਡਿਵੈਲਪ ਸਲੋਲੀ ਐਂਡ ਸਟੈਡੀਲੀ ਤੁਹਾਡੇ ਕਸਟਮਰ ਡਿਵੈਲਪ ਹੁੰਦੇ ਜਾਣਗੇ ਕਿਵੇਂ ਡਿਵੈਲਪ ਹੋਣਗੇ ਤੁਸੀਂ ਲੋਕਾਂ ਨੂੰ ਦੱਸ ਦਿਓ ਸਾਰੀ ਦੁਨੀਆ ਨੂੰ ਕਿ ਮੈਂ ਐਮਵੇ ਦਾ ਡਿਸਟ੍ਰੀਬਿਊਟਰ ਹਾਂ ਮੈਂ ਨਹੀਂ ਤੁਸੀਂ ਠੀਕ ਹੈ ਕੋਠੇ ਚੜ੍ਹ ਕੇ ਰੌਲਾ ਪਾ ਦਿਓ
ਕੋਠੇ ਚੜ੍ਹ ਕੇ ਰੌਲਾ ਪਾ ਦੋ ਕਿ ਮੈਂ ਐਵੇਂ ਲੁਕਾਉਣ ਦੀ ਲੋੜ ਨਹੀਂ ਆ। ਸਾਈਕਾਲੋਜੀ ਇਹ ਕਹਿੰਦੀ ਹੈ ਕਿ ਤੁਹਾਡੀ ਦਿਮਾਗ ਦੇ ਵਿੱਚ 400-500 ਬੰਦੇ ਦਾ ਨਾਂ ਹੈਗਾ ਆ, ਫਾਈਲਾਂ 'ਚ ਬਣਾ ਬਣਾ ਕੇ ਤੁਹਾਡੇ ਦਿਮਾਗ ਨੇ, ਜਿੱਦਾਂ ਦਫ਼ਤਰ 'ਚ ਫਾਈਲਾਂ ਫੋਲਡਰਾਂ 'ਚ ਬਾਬਾ ਰੱਖੀਆਂ ਹੁੰਦੀਆਂ, ਇੱਦਾਂ ਰੱਖੇ ਆ। ਫਰੈਂਡਸ ਵਾਲਾ ਫੋਲਡਰ ਵੱਖਰਾ ਹੈ, ਨੇਬਰ ਵਾਲਾ ਵੱਖਰਾ ਹੈ, ਕਲਾਸ ਫੈਲੋ ਵਾਲਾ ਵੱਖਰਾ ਹੈ, ਰਿਲੇਟਿਵਸ ਵਾਲਾ ਵੱਖਰਾ ਪੈਕੇਜ ਹੈ, ਉਹ ਸਾਰਾ ਹੈਗਾ ਤੁਹਾਡੇ ਕੋਲ। ਉਹਨਾਂ ਸਾਰਿਆਂ ਨੂੰ ਇੱਕ ਵਾਰੀ ਲੰਘ ਜਾਓ ਉਹਨਾਂ ਦੇ ਵਿੱਚੋਂ, ਇੱਕ ਵਾਰੀ ਪਲਾਨ ਦਿਖਾ ਦਿਓ ਸਾਰਿਆਂ 'ਚ, ਦਿਖਾ ਦਿਓ ਇੱਕ ਵਾਰੀ। ਸਾਰੇ ਜੁਆਇਨ ਨਹੀਂ ਕਰਨਗੇ ਤੁਹਾਡੇ ਨਾਲ, ਪਰ ਉਹਨਾਂ ਨੂੰ ਪਤਾ ਤਾਂ ਲੱਗ ਜਾਏਗਾ ਵੀ ਤੁਸੀਂ ਐਵੇਂ ਡਿਸਟ੍ਰੀਬਿਊਟਰ। ਕੱਲ ਨੂੰ ਕਿਸੇ ਨੂੰ ਗਲੂਕੋਜ਼ਾ ਮੀਨ ਦੀ ਲੋੜ ਪਈ, ਕਿਸੇ ਨੂੰ ਡੇਲੀ ਦੀ ਲੋੜ ਪਈ, ਕਿਸੇ ਨੂੰ ਪ੍ਰੋਟੀਨ ਪਾਊਡਰ ਦੀ ਲੋੜ ਪਈ, ਤੇ ਕਿਸੇ ਹੋਰ ਵੱਲ ਨਹੀਂ ਭੱਜਣਗੇ, ਕਿਹਦੇ ਵੱਲ ਭੱਜਣਗੇ? ਤੁਹਾਡੇ ਵੱਲ ਆਉਣਗੇ। ਇਸ ਕਰਕੇ ਇਹ ਕੰਮ ਇੱਕ ਵਾਰੀ ਕਰ ਲਓ। ਜਦੋਂ ਤੁਸੀਂ ਇਹ ਰਿਟੇਲ ਕਸਟਮਰ ਜਿਹੜੇ ਹੁੰਦੇ ਨੇ, ਰਿਟੇਲਿੰਗ ਦਾ ਔਰ ਪਰਸਨਲ ਯੂਜ ਦਾ ਆਪੋ 'ਚ ਰਿਲੇਸ਼ਨਸ਼ਿਪ ਹੈ ਬਹੁਤ ਸਟਰੋਂਗ। ਜਿਹੜੇ ਲੋਕ ਪੀਵੀ ਨਹੀਂ ਕਰਦੇ, ਪਰਸਨਲ ਯੂਜ ਨਹੀਂ ਕਰਦੇ, ਉਹਨਾਂ ਕੋਲ ਰਿਟੇਲ ਕਸਟਮਰ ਕਦੀ ਨਹੀਂ ਹੁੰਦਾ, ਕਿਉਂਕਿ ਉਹਨਾਂ ਕੋਲ ਫੀਲ ਨਹੀਂ ਹੁੰਦੀ। ਜਦੋਂ ਅਸੀਂ ਇਹ ਪ੍ਰੋਡਕਟ ਯੂਜ ਕਰਦੇ ਹਾਂ, ਇਹ ਪ੍ਰੋਡਕਟ ਤੁਹਾਡੇ ਦਿਲ 'ਚ ਉਤਰ ਜਾਂਦੇ ਆ। ਉਤਰਦੇ ਕਿ ਨਹੀਂ ਉਤਰਦੇ? ਐਮਵੇ ਦੇ ਪ੍ਰੋਡਕਟ ਤੁਹਾਡੇ ਦਿਲ ਵਿੱਚ ਉਤਰ ਜਾਂਦੇ ਆ ਕਿ ਨਹੀਂ ਉਤਰਦੇ? ਖਾਲੀ ਬੋਤਲ ਸੁੱਟਣ ਨੂੰ ਜੀ ਨਹੀਂ ਕਰਦਾ, ਪ੍ਰੋਡਕਟ ਖਰੀਦਿਆ ਵਰਤਿਆ ਖਾਲੀ ਬੋਤਲ ਸੁੱਟਣ ਨੂੰ ਜੀ ਨਹੀਂ ਕਰਦਾ, ਨਹੀਂ ਯਾਰ ਇਹ ਕਚਰੇ 'ਚ ਸੁੱਟਣ ਵਾਲੀ ਚੀਜ਼ ਨਹੀਂ ਹੈਗੀ, ਸੁੱਟ ਸਕਦੇ ਹੋ? ਤੁਹਾਡਾ ਛੋਟਾ ਜਿਹਾ ਬੱਚਾ 2 ਸਾਲ ਦਾ, ਇੱਕ ਨਾ ਲਾ ਕੇ ਰੱਖਦੇ ਹਰ ਵੇਲੇ, ਉਹਨੂੰ ਛੋਟੇ ਛੋਟੇ ਸੈਂਡਲ ਦੇ ਨਿੱਕੇ ਨਿੱਕੇ ਪੈਰਾਂ 'ਚ ਲੈ ਕੇ ਇਹਨੂੰ ਪਾ ਕੇ ਦਿੱਤੇ, ਪੈਰ ਵੱਡੇ ਹੋ ਗਿਆ 2 ਮਹੀਨਿਆਂ ਦੇ ਵਿੱਚ। ਮਾਵਾਂ ਨੇ ਅਜੇ ਤੱਕ ਬੱਚੇ ਦਾੜੀ ਆ ਗਈ, ਨੌਕਰੀ 'ਤੇ ਵੀ ਲੱਗ ਗਿਆ, ਅਜੇ ਤੱਕ ਨਿੱਕੇ ਨਿੱਕੇ ਨਿਆਣੇ ਵਾਲੇ ਕੱਪੜੇ ਸੰਭਾਲ ਸੰਭਾਲ ਕੇ ਰੱਖੇ, ਇਹਨੇ ਛੁੱਟਦੀਆਂ ਨਹੀਂ ਆ। ਕਿਉਂ ਭਲਾ? ਗਰੋਨ ਅਪ ਬੱਚਿਆਂ ਦੇ ਛੋਟੇ ਹੁੰਦਿਆਂ ਦੇ ਕੱਪੜੇ ਅਜੇ ਸੰਭਾਲ ਸੰਭਾਲ ਰੱਖੇ ਆ, ਕਾਹਦੇ ਵਾਸਤੇ? ਛੁੱਟਣ ਨੂੰ ਜੀ ਨਹੀਂ ਕਰਦਾ। ਕਿੱਦਾਂ ਛੁੱਟਦੀ ਹੈ ਜਿਹੜਾ ਆਪਣੇ ਬੱਚੇ ਦੇ ਕੱਪੜੇ ਬਾਹਰ? ਓਨਾ ਹੀ ਪਿਆਰ ਇੱਥੇ ਆ, ਉਹੀ ਸੈਂਟੀਮੈਂਟ ਇੱਥੇ ਆ, ਸਾਡਾ ਜੀ ਨਹੀਂ ਕਰਦਾ ਐਲ ਓ ਸੀ ਬੋਤਲ ਬਾਹਰ ਸੁੱਟਣ ਨੂੰ। ਐਡੇ ਵਧੀਆ ਪ੍ਰੋਡਕਟ ਯਾਰ, ਕਮਾਲ ਹੋ ਗਈ। ਜਿਹੜੇ ਲੋਕਾਂ ਨੇ ਇਹ ਪ੍ਰੋਡਕਟ ਵਰਤੇ, ਜਿਹੜੇ ਵਰਤ ਰਹੇ ਨੇ, ਉਹ ਪ੍ਰੋਡਕਟ ਉਹਨਾਂ ਦੇ ਦਿਲ 'ਚ ਉੱਤਰ ਆਉਂਦੇ ਨੇ, ਦਿਲ 'ਚ ਉਹਨਾਂ ਦੀਆਂ ਅੱਖਾਂ 'ਚ ਆ ਜਾਂਦੇ ਨੇ, ਉਹਨਾਂ ਦੇ ਚਿਹਰੇ 'ਤੇ ਆ ਜਾਂਦੇ ਨੇ, ਜਿੱਥੋਂ ਲੋਕ ਕੋਲ ਪੜ੍ਹ ਕੇ ਤੁਹਾਡੇ ਕਸਟਮਰ ਬਣ ਜਾਂਦੇ ਆ। ਕਸਟਮਰ ਬਣਾਉਣ ਵਾਸਤੇ ਕੋਈ ਪੇਨ ਨਹੀਂ ਲੈਣੀ ਪੈਂਦੀ, ਕਸਟਮਰ ਆਟੋਮੈਟਿਕਲੀ ਬਣ ਜਾਂਦੇ ਆ, ਆਪਣੇ ਆਪ ਹੀ ਆਪਣੇ ਆਪ ਬਣਦੇ ਆ। ਜਿਹੜਾ ਬੰਦਾ 100% ਪ੍ਰੋਡਕਟ ਯੂਜ ਕਰਦਾ ਆ ਔਰ ਉਹਨਾਂ ਪ੍ਰੋਡਕਟਸ ਨੂੰ ਲਾਈਕ ਕਰਦਾ ਆ, ਕਿਉਂਕਿ ਸਾਡੀ ਹਿਊਮਨ ਬੀਇੰਗ ਦੀ ਇੱਕ ਨੇਚਰ ਹੈ, ਜਿਹੜੀ ਚੀਜ਼ ਸਾਨੂੰ ਚੰਗੀ ਲੱਗਦੀ ਆ ਉਹ ਆਪ ਮੁਹਾਰੇ ਸਾਡੇ ਮੂੰਹ 'ਚੋਂ ਨਿਕਲ ਜਾਂਦੀ ਆ, ਗੱਲ ਆਪਣੇ ਆਪ ਹੀ ਸਾਡੀ ਵੋਕੈਬਲਰੀ 'ਚ ਉਹ ਚੀਜ਼ ਆ ਜਾਂਦੀ ਆ, ਸਾਡੀ ਬੋਡੀ ਦੀਆਂ ਬੋਡੀ ਵੇਵਸ ਰੇਡੀਏਟ ਹੋਣ ਲੱਗ ਜਾਂਦੀਆਂ ਨੇ, ਲੋਕਾਂ ਨੂੰ ਆਪਣੇ ਆਪ ਪਤਾ ਲੱਗ ਜਾਏਗਾ, ਆਪਣੇ ਆਪ ਕਸਟਮਰ ਬਣ ਜਾਣਗੇ। ਇਹ ਤੁਸੀਂ ਉਹ ਤੁਸੀਂ ਬਿਜ਼ਨਸ ਜੁਆਇਨ ਕੀਤਾ, ਇਹ ਤੁਸੀਂ ਬੰਦੇ ਸਪੋਂਸਰ ਕਰਤੇ 4 ਬੇਸਿਕ ਸਟੈਪ ਕਰਕੇ, ਇਹ ਤੁਹਾਡੇ ਕਸਟਮਰ ਆ, ਲੋੜਾਂ ਇਹਨਾਂ ਦੀਆਂ ਪੂਰੀਆਂ ਹੋ ਰਹੀਆਂ। ਪੀਵੀ ਕਿਹਦੀ ਹੋ ਰਹੀ ਆ? ਅਗਰ ਤੁਹਾਡੇ 10-20 ਕਸਟਮਰ ਨੇ ਜਿਹੜੇ ਤੁਹਾਡੇ ਤੋਂ ਸਮਾਨ ਲੈਂਦੇ ਆ, ਤੁਹਾਡੀ 300 PV ਮਹੀਨੇ ਦੀ ਹੋਏਗੀ, 100 PV ਆਪਣੀ, ਬਾਕੀ ਉਹਨਾਂ ਦੀ। ਕੋਈ ਟੁੱਥਪੇਸਟ ਲੈ ਖਰੀਦੇਗਾ, ਕੋਈ ਕਾਰਵਾਸ਼ ਖਰੀਦੇਗਾ, ਕੋਈ ਡੇਲੀ ਖਰੀਦੇਗਾ, ਕੋਈ ਪ੍ਰੋਟੀਨ ਪਾਊਡਰ ਖਰੀਦੇਗਾ ਕਿ ਨਹੀਂ? ਔਰ ਜਿਹੜਾ ਬੰਦਾ ਤੁਹਾਡੇ ਕੋਲ ਟੁੱਥਪੇਸਟ ਖਰੀਦ ਰਿਹਾ ਨਾ, ਜਿਹਨੇ ਬਿਜ਼ਨਸ ਨੂੰ ਨਾ ਕਰਤੀ ਆ ਪਰ ਟੁੱਥਪੇਸਟ ਖਰੀਦਦਾ, ਉਹ ਤੁਹਾਨੂੰ ਵਾਚ ਕਰ ਰਿਹਾ। ਜਦੋਂ ਵੀ ਸਵੇਰੇ ਉੱਠ ਕੇ ਟੁੱਥਪੇਸਟ ਕਰੇਗਾ ਨਾ ਦੰਦ, ਨਾਲ ਹੀ ਐਮਵੇ ਵੀ ਚੱਲੇਗਾ ਉਹਦੇ ਅੰਦਰ, ਐਮਵੇ। ਜਦੋਂ ਗਲਿਸਟਰ ਵੇਖੇਗਾ ਤੁਹਾਡਾ ਚਿਹਰਾ ਉਹਨੂੰ ਯਾਦ ਆਏਗਾ, ਜਦ ਗਲਿਸਟਰ ਵੇਖੇਗਾ ਤੁਹਾਡਾ ਚਿਹਰਾ ਯਾਦ ਆਏਗਾ, ਜਦ ਤੁਹਾਡਾ ਚਿਹਰਾ ਯਾਦ ਕਰੇਗਾ ਯਾਦ ਵੀ ਕਰੇਗਾ, ਯਾਰ ਇਹਦੇ ਕੋਲ ਸਕੂਟਰ ਹੁੰਦਾ ਸੀ, ਅੱਜ ਕੱਲ੍ਹ ਇਹਨੇ ਸੈਂਟਰੋਂ ਲੈ ਲਿਆ, ਹੈਂ ਅਗਲੇ ਦਿਨ ਫਿਰ ਯਾਰ ਇਹਨੇ ਲੈਂਸਰ ਲੈ ਲਿਆ। ਇੱਕ ਦਿਨ ਉਹੀ ਗਲਿਸਟਰ ਵਾਲਾ ਤੁਹਾਡੇ ਘਰ ਆ ਕੇ ਕਹੇਗਾ, ਯਾਰ ਮੈਨੂੰ ਦੁਬਾਰਾ ਸਮਝਾ। ਬਹੁਤ ਸਾਰੇ ਲੋਕ ਜਿਹੜੇ ਕਿਸੇ ਟਾਈਮ ਤੁਹਾਡੇ ਕਸਟਮਰ ਹੁੰਦੇ ਸੀ, ਅੱਜ ਉਹ ਦੁਨੀਆ ਦੇ ਡਾਇਮੰਡ ਹੈ। ਇਸ ਕਰਕੇ ਕਸਟਮਰ ਬਣਾਉਣੇ ਬਹੁਤ ਜ਼ਰੂਰੀ ਆ। ਆਲਵੇਜ਼ ਬੀ ਟੀਚੇਬਲ, ਕਦੀ ਨਾ ਕਹੋ ਕਿ ਮੈਨੂੰ ਸਭ ਪਤਾ, ਇਹ ਬੜੀ ਇੱਕ ਬੈਡ ਹੈਬਿਟ ਹੈ। ਆਲਵੇਜ਼ ਰੈਡੀ ਟੂ ਲਰਨ, ਜਿੱਥੇ ਮੌਕਾ ਮਿਲੇ, ਜਿੱਥੇ ਪਤਾ ਆ ਜਿਹੜਾ BBS ਆ, ਮੈਂ ਕਹਿੰਦਾ ਵੀ ਤੁਹਾਨੂੰ ਅਗਰ ਤੁਸੀਂ ਸੱਚਮੁੱਚ ਡਾਇਮੰਡ ਐਮਰਲਡ ਕਰਾਉਣ ਜਾਣਾ ਚਾਹੁੰਦੇ ਹੋ, ਤੁਹਾਨੂੰ ਪਤਾ ਲੱਗੇ ਸੀ ਕਿ ਫਲਾਣੀ ਜਗ੍ਹਾ ਇੱਕ ਫੰਕਸ਼ਨ ਹੋ ਰਿਹਾ, ਉੱਥੇ ਦੱਸਿਆ ਜਾਏਗਾ ਕਿ ਡਾਇਮੰਡ ਕਿਵੇਂ ਜਾਣਾ, ਤੁਸੀਂ ਘਰ ਕਿੱਦਾਂ ਬੈਠ ਸਕਦੇ ਹੋ ਯਾਰ, ਘਰ ਕਿੱਦਾਂ ਬੈਠ ਸਕਦੇ ਹੋ? ਜਿੱਥੇ ਤੁਸੀਂ ਜਾਣਾ ਉੱਥੇ ਜਾਣ ਦਾ ਰਾਹ ਦੱਸਿਆ ਜਾ ਰਿਹਾ ਫਲਾਣੀ ਜਗ੍ਹਾ, ਔਰ ਤੁਸੀਂ ਉੱਥੇ ਨਹੀਂ ਹੋ, ਇਹਦਾ ਕੀ ਮਤਲਬ ਹੋਇਆ? ਆਲਵੇਜ਼ ਬੀ ਦੇਅਰ, ਆਲਵੇਜ਼, ਜਿੱਥੇ ਪਤਾ ਚੱਲੇ ਕਿ ਫਲਾਣੀ ਜਗ੍ਹਾ
पता चलेगा कि डायमंड किदां जाना, उत्थे तुहानूं जाना चाहीदा। हर वेले सीखण नूं तैयार, हर वेले बोलना घट आ सुनना ज्यादा। कई बंदे चेता भुल जाता मेरे कान दो आ, चेता भुल जाता मेरे कान भी हैगे आ, याद कराने पैंदे। इन्ना बोलते ने, बोली जाणगे बोली जाणगे बोली जाणगे। थोड़ा बोलो ज्यादा सुनो। तुसीं कहे बंदे नूं याद करो जिहड़ा बंदा बहुत वधिया आ, कोई तो होएगा दुनिया दे। उहदी क्वालिटी एक भी होएगी होरना तो इलावा कि वह सुनदा बड़े ध्यान नाल, अखां नाल सुनदा है, कन्ना नाल नहीं मेरा, अखां नाल। अच्छा अच्छा रियली अच्छा, इदां सुनदे आ लोग। एक्टिवली एक्टिव लिसनर, मेरा ड्रामा नहीं करते, एक्टिव लिसनर। बी अकाउंटेबल, अकाउंटेबल का की मतलब होंगे? अकाउंटेबल का मतलब निरे अकाउंट ही नहीं होंगे, लोग ताडे ते विश्वास कर सकन, लोग ताडे ते भरोसा कर सकन। मैं कहना अकाउंटेबिलिटी इज योर टोटल करैक्टर, परसनैलिटी, इंटैग्रिटी, ताडी बॉडी दे एक एक सैल दी टोटल बायोकैमिस्ट्री, दैट इज योर अकाउंटेबिलिटी। लोग तुहानू जदों ताडा को नाम लैंदा है तो उन्हां दे सामने ताडा जिहड़ा अक्स उभर के आउंदा वह की चीज़ है। कोई तुहाडा नाम लेगा किसी के सामने कि वह फलाना बंदा है, तो उस वेले उहदी नज़रां दे विच जिहड़ा एक बिंब उभर के आएगा वह की है, भी वह बंदा किदां दा, दैट्स अकाउंटेबिलिटी। बी अकाउंटेबल, हिसाब किताब दे पक्के, जबान दे पक्के, करैक्टर दे पक्के। ये नहीं है कि बंदे फ्रेंड ने कहा कि यार मैंने थोड़े जे पैसे थुड़ गए, मैंने 20,000 रुपया चाहिए फलाने दिन। कोई गल नहीं कोई गल नहीं कोई गल नहीं, यार यार दे काम आ, तो जिदन टाइम आए उदन फोन ही बंद करके बह जाओ। कर दे कई लोग इदा, गल ही नहीं सुनते, बाद मुकर जाते हैं। 98 अच्छा, तो ये योजा काम नहीं, आप 2% चाहना, आप नहीं यहोजा काम करना। जे किसी की मदद करनी है तो सोच के उन्हें हाँ करो, जे हाँ करती फिर सिर लथ जाएगा, फिर पिछे नहीं हटना। जे नहीं तो पहले कह दो भी मेरा मेरे सिर ते ना रही, मेरा थोड़ा मुश्किल चलन दिया, किसी होर नूं पुछ लैने आ, ही विल बैटर एप्रीशिएट दिस थिंग। ये नहीं है भी मौके दे खिसक जाओ। बी अकाउंटेबल, लोग तुहानूं तुहाडी एक साख बने, लोग तुहानूं पछाणन एक करैक्टर नाल, ये सारा अकाउंटेबिलिटी चाहता है। अपनी अपलाइन ना काउंसलिंग मोड च रहो हमेशा। यह पहला बिजनेस है दुनिया का जिदे विच तुहानूं एक मैंटर मिलता है, तुहानूं एक इहो जिहा बिजनेस गुरु मिलता है जिहड़ा किताबी गुरु नहीं है, जिन्हें वह सफर तय कर लिया जिहड़ा तुसीं करना है। किताबां पढ़ के नहीं तुहानूं वह पढ़ाएगा सिखाएगा, उन्हें वह चीज़ कमा चुका हो जिहड़ी तुहानूं तुसीं अजे शुरू की है। इस करके उहदे नाल हर वेले टच च रहो, हर वेले उहनूं पुछदे रहो, हर वेले उहदा टाइम ही ना वेस्ट करदे रहो। उहदे कोल अपॉइंटमेंट लै के उहदे घर जाओ, अनअनाउंसड कदी ना जाओ अपनी अपलाइन दे घर। उहनां नाल जिहड़ा वी तुहाडा मैंटर आ उहदे नाल काउंसलिंग करो, उहदे नाल रैगूलरली टच रहो, उहनूं दसो कि मैं की कर रहा बिजनेस। जिहड़ी अपलाइन इत्थे बैठी आ, जिहड़ी घर बैठी उहदे नाल ना कर लिओ कदे। जिहड़ी जिहड़ी अपलाइन खुद ही नहीं गई बीबी वास्ते या ऊपर मीटिंग दे नहीं जाती, वह काउंसल करोगे तुम भी नहीं आन देगा। तो जड़ा नहीं आया इन्हों फॉर्मा से वो कदे कामयाब नहीं हो सकता। मैं अज तक नहीं बंदा को देखा कि जरा कहे मैं कभी ओपन मीटिंग दिन गया तो मैं डायमंड हो गया। डायमंड हमेशा उही बंदे तुम दिखणगे जेडे तुम इतने स्टेज के उत्ते मिलते हैं। तुम भी आ जाओ किसी दिन, अज तो स्पैशल कोटे चाहो आ नहीं, दूसरे जो इतने तुम दूजे खड़े मिलते चौंकड़ियां मारने वाले नहीं, जड़े पिन ब्रेक ते आउंदे आ। इस करके अपनी अपलाइन नाल काउंसलिंग करनी है और कन्न खोल के जाना है, एक एक गल सुनना ज्यादा है, बोलना नहीं है जब काउंसलिंग करन जाना, बिल्कुल घट बोलना है, सुन की कोशिश करो। लोगों नूं आदत हुंदी है सुनदे नहीं है, बोली जाणगे सुनदे घट है। काउंसलिंग करन दे समय एक गल है, जड़ी गल तुहानूं जिहदे नाल तुसीं एग्री नहीं कीता वो रियल काउंसलिंग है। जिहड़ी ना तुसीं एग्री करदे हो वी हाँ ये गल तुहाडी ठीक है मांगड़ जी, वह तुहानूं पहले ही पता क्योंकि तुसीं एग्री करके ना, वो तुहानूं पहले ही पता वो गल दी। पर जिहड़ी उन्होंने कहा भी आ एवं एवं करो, उहदे नाल तुसीं सोचदे मांगड़ नूं शायद मेरे बिजनेस की स्ट्रक्चर का पूरा पता नहीं है, तुसीं डिसएग्री करके ना, दैट्स द रियल थिंग टू चेंज। उत्थे चेंज करना सीगा, उत्थे लोग मार सा खा जांदे ने, उह करदे नहीं।
तो ऑल विच काउंसिल जो एक्टिव करेंगे 9 कोर स्टेप्स ने, इन्हें लगातार करते चले जाओ। ये कोर स्टेप्स ने, ये बेसिक स्टेप्स ने, ये बाद होर भी है स्टैप तुम बाद दसांगे। तो ये लगातार अगर तुम ये काम करी जाते हो तो कोई दुनिया की ताकत नहीं रोक सकते। तुम वो पटड़ी से लैन द अपने आप को जड़ी पटड़ी उत्थे जान दी है जिथे क्राउन बनते हैं। अगर तुम पूरी तरह ब्रिटवर्ड वर्ड सिस्टम सबमिटेड नहीं हो, अपने अपलाइन जरा ग्रोइंग अपलाइन है वो सबमिटेड नहीं हो, तुम पटड़ी तो परे हो, तुम रेल की पटड़ी तो हटवे हो, तुम अपने पता नहीं कि टोए टिब्बे जाना। इस करके गरंटी कोई नहीं है। गरंटी वही है जो प्रॉपर ट्रैक के उत्ते है, ट्रैक के उत्ते चुके अपना डब्बा रखो। एडे एडे वे अगे क्राउन से डायमंड अपलाइन च है ऑलरेडी, एडे एडे वे इंजन लगे पे आ, चक के अपना डब्बा रखो उत्ते नाल गंढ दो उन्होंने, जिथे वह पहुंचे ती गी पहुंचेगी ना डब्बा। yes. नहीं तो अपना डब्बा कहते खेतों ना कहते विंगा टेडा होया हो। इन्हें स्टैप्स नू रेगुलर करो और कोई कारण नहीं है कि बिजनेस दे विच तुसीं अगे ना वधो। ठीक है, बहुत ही जबरदस्त बिजनेस है और लेडीज का बहुत रोल है, लेडीज तो बिना यह बिजनेस नहीं चलता। रब ने कुछ चीजा बंदियां च पाती हैं, कुछ औरतों च पाती हैं, तो दोवां नू कट्ठियां करता बाद दे विच पूरे करता। कल्ला बंदा भी अधूरा है, कल्ली औरत भी अधूरी है। मैन आर फ्रॉम द मार्स, वूमेन आर फ्रॉम द वीनस, किताबां भी ने बनिया उन्हां दियां होर तरह की क्वालिटीज ने, बंदियां च होर तरह की क्वालिटीज ने। लेडी ज्यादा तुसीं देखोगे कलरफुल आ, रंग बिरंगे सूट पाउणगियां, चुन्नी दुपट्टा उस वेले ला देणगियां। बंदे थोड़े ब्लैक एंड वाइट च रहिंदे ज्यादा। इसे करके ब्रिट सिस्टम ने इस लेडी का रोल जरूर पाता भी थोड़ा कलरफुल जहा तो लगे, उदा माहौल ही काला काला जहा रहना। लेडी की अख दे विच जिहड़ियां रैटिना हुंदा अख दे पिछे, उहदे च कोंज बहुत ज्यादा हुंदियां ने, कलर परसैप्शन बहुत ज्यादा हुंदी है लेडीज की। बंदे नूं कलर की पछाण ही नहीं हैगी जिन्नी लेडीज नूं पछाण है। बंदियां नहीं पछाण हैगी, बंदियां दे अंदर उह कोंज घट ने, साडा कसूर कोई नहीं, रब ने घट पाईआं ने। और लेडी की नेचर देखो, लेडी कोई 50 सूट आउणगे ना फिर भी कहेगी मेरा तो कपड़ा ही कोई नहीं, फिर भी उन्हें यही कहना मेरा तो है ही कोई नहीं। है बंदे दे दो हुण बहुत है, टाई चेंज की नवा फ्रैश है। और लेडी लेडी ने क्यों ज्यादा चाहिए भला, क्योंकि लेडी जो कहते व्याह शादी पार्टी जाती सूट पा के, तो सारिया लेडीज नू जा पता हुंदा भी फलानी लेडी ने फलाने फंक्शन च केड़ा सूट पाया है। वो याद रख दिया हमेशा, जाओ तुम पा के चल जाओ, उन्हें कहना इन्हें तो फलाने के ब्याह च भी वही पाए, तो फिर वही पाता। कभी बंदिया ने कहा है भी मागटे उदो फलाने वाले वो पग बदी है तो फिर वही पाती। इस करके लेडी नू ज्यादा कपड़े चाहिए होंगे, लेडी नू ज्यादा चीजा चाहिए होंगे। लेडीज वैसे भी तुम लेडीज दो बैठिया वेख्यो, गल्लां करदी करदी हंगारा देदी देदी एवं करदी, गल्लां कर रही होगी उन्होंने लेडी लेडी नाल, वेखदी वेखदी उहदे सैंडल वेख जाएगी, उहदी सूट की लैस वेख जाएगी, उहदी सारा कुछ वेख जाएगी। इदां एक एक चीज की सिलाई कढ़ाई उन्हें उत्थे कर लेनी, बैठी बैठी ने स्कैन कर लेना पूरे का पूरा भी इन्हें की पाया है। ये नेचर है उन्होंने, है अल्ट्रासाउंड मशीन है। और बंदियां होर तरह की, बंदियां होर तरह की क्वालिटी ने। लेडीज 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 एट ए टाइम कई काम कर, लेडीज कंध ना फोन लाया होगा, अपनी सहेली ना गल्लां करी जाएगी और घर वाला के होर ना गल्लां कर लिया, एक कंध ना उहदियां गल्लां सुनी जाऊगी, एक ना अपनी करी जाऊगी। ऐदां अखां उधर वह गल्लां कर लिया, वह भी सुनी जाएगी, अपनी भी करी जाएगी और कड़छी भी मारी जाएगी, पतीले च कड़छी मारी जाएगी, बच्चे लत भी मार देगी थल्यों, न्याणे ने मैम करे पिछे। बंदे की इको ही लाइन है, बंदा अगर फोन कर लिया किसी नूं तो न्याणे ने आके कहे पापा तो उन्होंने उधरों भुल गई। बंदे बहुत घट बोलते, लेडी ज्यादा बोलती है, मानते गल, लेडीज आर मोर टैकेटिव। लेडी नूं अगर कोई प्रॉब्लम होगी, हाउ विल शी सॉल्व हर प्रॉब्लम बाई टाकिंग। अगर लेडी नूं कोई गल्लां करन नाल ना मिले डिप्रैशन हो जांदा लेडी नूं। हाँ बहुत लेडी नूं ये डिप्रैशन होंदा कि गल्लां करन वाला कोई नहीं है। और बंदा अपनी प्रॉब्लम किवें सॉल्व करदा, चुप रह के सिकरी कढ कढ के। है लेडी बोल बोल के
ਹੁਣ ਇਹ ਪ੍ਰੋਬਲਮ ਹੈ, ਮੈਂ ਤੁਹਾਨੂੰ ਦੱਸਦਾ ਇਹ ਤੁਹਾਡੇ ਕੰਮ ਦੀ ਗੱਲ ਹੈ, ਕਿਉਂਕਿ ਤੁਹਾਡੀ ਵਾਈਫ ਹੀ ਚਾਹੁੰਦੀ ਹੈ ਕਿ ਗੱਲਾਂ ਕਰੀਏ, ਤੁਹਾਡੇ ਸਿਰ ਤੇ ਮੁਸੀਬਤਾਂ ਦਾ ਪਹਾੜਾ, ਇੰਨੀਆਂ ਪ੍ਰੋਬਲਮ, ਉਧਰੋਂ ਪੇਮੈਂਟ ਆਈ ਨਹੀਂ, ਗਾਂ ਦੇਣੀਆਂ, ਤੁਹਾਨੂੰ ਚਿੰਤਾ ਹੈ, ਵਟ ਯੂ ਵਾਂਟ ਕੀਪ ਕੁਆਇਟ, ਤੁਸੀਂ ਚਾਹੁੰਦੇ ਲੇਡੀ ਚੁੱਪ ਰਹੇ ਤਾਂ ਕਿ ਮੈਂ ਥੋੜਾ ਸੋਚ ਸਕਾਂ, ਸ਼ੀ ਵਾਂਟ ਟੂ ਟਾਕ, ਯੂ ਵਾਂਟ ਟੂ ਕੀਪ ਕੁਆਇਟ, ਉਹ ਚਾਹੁੰਦੀ ਹੈ ਗੱਲਾਂ ਕਰੀਏ, ਤੁਸੀਂ ਉਹਦੇ ਚੁੱਪ ਕਰੀਏ, ਫਿਰ ਕੀ ਪ੍ਰੋਬਲਮ ਹੋ ਗਿਆ ਨਾ, ਸਿਆਪਾ ਪੈ ਗਿਆ, ਲੇਡੀ ਨੂੰ ਲੱਗਣ ਲੱਗ ਜਾਏਗਾ ਅੱਜ ਕੱਲ੍ਹ ਮੇਰੇ ਨਾਲ ਬੋਲਦੇ ਨੀ, ਪਤਾ ਨੀ ਕੀ ਹੋ ਗਿਆ ਇਹਨਾਂ ਨੂੰ। ਇਸ ਕਰਕੇ ਤੁਸੀਂ ਬ੍ਰਿਟ ਵਰਡ ਵਰਡ ਦੇ ਸਟੂਡੈਂਟ ਹੋ, ਇਹ ਗੱਲ ਨੂੰ ਸਮਝ ਦਿੰਦਾ, ਤੁਸੀਂ ਮੋਬਾਈਲ ਫੋਨ ਖਰੀਦਦੇ ਹੋ, ਮੋਬਾਈਲ ਵਾਲਾ ਨਾਲ ਤੁਹਾਨੂੰ ਇੱਕ ਬੁੱਕਲੈਟ ਦੇ ਦਿੰਦਾ ਮੈਨੂਅਲ, ਵੀ ਇਹਨੂੰ ਮੋਬਾਈਲ ਯੂਜ ਕਰਨ ਤੋਂ ਪਹਿਲਾਂ ਧਿਆਨ ਨਾਲ ਪੜ੍ਹ ਲਿਓ ਵੀ ਕਿਹੜਾ ਬਟਨ ਕਦੋਂ ਦਬਾਉਣਾ, ਹੈ ਕਿ ਨਹੀਂ। ਮੈਂ ਕਹਿੰਦਾ ਵੀ ਬੰਦੇ ਦਾ ਵਿਆਹ ਹੁੰਦਾ ਨਾਲ ਮੈਨੂਅਲ ਦੇਣਾ ਚਾਹੀਦਾ ਉਸ, ਮੈਨੂਅਲ ਕਿਹੜਾ, ਉਹ ਕਿਤਾਬ ਆ ਬ੍ਰਿਟ ਵਰਡ ਤੇ ਮਿਲਦੀ ਹੈ, ਵਾਈ ਮੈਨ ਡੋਂਟ ਲਿਸਨ ਐਂਡ ਵਾਈ ਵੁਮੈਨ ਕਾਂਟ ਰੀਡ ਮੈਪਸ। ਇੱਕ ਕਿਤਾਬ ਹੈ ਐਲਨ ਪੀਜ ਦੀ, ਵਾਈ ਮੈਨ ਲਾਈ ਐਂਡ ਵਾਈ ਵੁਮੈਨ ਕਰਾਈ, ਜਨਾਨੀਆਂ ਰੋਂਦੀਆਂ ਕਿ ਉਹਨੇ ਹਰ ਗੱਲ ਤੇ ਨਿੱਕੀ ਨਿੱਕੀ ਤੇ। ਤੋ ਇਹਨਾਂ ਗੱਲਾਂ ਦਾ ਬੰਦੇ ਨੂੰ ਪਤਾ ਹੋਏ ਕਿ ਲੇਡੀ ਦਾ ਬਿਹੇਵੀਅਰ ਕਿੱਦਾਂ ਦਾ, ਦੀ ਬਾਇਓਲੋਜੀ ਕਿੱਦਾਂ ਦਾ, ਬਿਲਿਟੀ ਨੂੰ ਪਤਾ ਬੰਦੇ ਦਾ ਬਿਹੇਵੀਅਰ ਕਿੱਦਾਂ ਦਾ, ਤੇ ਜਿਹੜੀਆਂ ਇਹ ਇਗਨੋਰੈਂਸ ਤੋਂ ਪ੍ਰੋਬਲਮ ਆਉਂਦੀਆਂ ਨੇ ਘਰ ਦੇ ਵਿੱਚ, ਉਹ ਨਾ ਆਉਣਗੀਆਂ ਘੱਟੋ ਘੱਟ। ਨਹੀਂ ਜਦੋਂ ਸਾਨੂੰ ਪਤਾ ਹੋਏਗਾ ਵੀ ਯਾਰ ਇਹ ਨੇਚਰ ਆ ਲੇਡੀ ਦੀ ਬੋਲ ਲੈਣ ਦੇ, ਆਪਾਂ ਵੀ ਦੋ ਚਾਰ ਬੋਲ ਲੈਂਦੇ ਔਖੇ ਔਖੇ ਨਾਲ ਗੱਲਾਂ, ਵੀ ਤੁਹਾਡੀ ਇਹ ਖੁਸ਼ ਹੋ ਜਾਏਗੀ ਕੋਈ ਨਹੀਂ, ਤੇ ਉਹਨੂੰ ਹੁੰਦਾ ਵੀ ਇਹ ਹਸਬੈਂਡ ਨਾਰਾਜ਼ ਨਹੀਂ ਹੈ, ਇਹਦੀ ਨੇਚਰ ਆ, ਦੱਸੇਗਾ ਕੌਣ, ਬ੍ਰਿਟ ਵਰਡ ਦੀਆਂ ਕਿਤਾਬਾਂ ਨਾ। ਤੋ ਇਸ ਕਰਕੇ ਲੇਡੀ ਦਾ ਮੈਂ ਮੈਡਮ ਨੂੰ ਇਨਵਾਈਟ ਕਰਨ ਲੱਗਾ, ਗੱਲ ਗਾਂ ਤੋਂ ਗਾਂ ਨਿਕਲ ਗਈ, ਠੀਕ ਹੈ। ਤੋ ਲੇਡੀ ਜ਼ਿਆਦਾ ਦੱਸੇਗੀ ਕਿ ਹਾਊ ਟੂ ਵੱਟ ਟੂ ਡੂ, ਲੇਡੀਜ਼ ਨੂੰ ਕੀ ਕਰਨਾ ਚਾਹੀਦਾ ਔਰ ਕਿਵੇਂ, ਇਹਨੂੰ ਪਤਾ ਹੈ ਕਿਵੇਂ ਲੇਡੀਜ਼ ਨੂੰ ਫੋਨ ਕਰਦੀ ਰਹਿੰਦੀ ਆ, ਉਹ ਬਿਊਟੀ ਬ੍ਰੇਕਸ ਕਰਦੀਆਂ ਰਹਿੰਦੀਆਂ ਨੇ, ਆਹ ਕੁਛ ਕੁਛ ਕਰਦੀਆਂ ਰਹਿੰਦੀਆਂ, ਮੈਨੂੰ ਨਹੀਂ ਪਤਾ। ਆਈ ਵਿਲ ਕਾਲ ਮਾਈ ਵਾਈਫ ਰਣਧੀਰ ਮਾਂਗਟ, ਵੱਟ ਥੈਂਕ ਯੂ। ਥੈਂਕ ਯੂ। ਦੇਖੋ ਜੀ, ਜਿਹੜਾ ਸਾਡਾ ਬਿਜ਼ਨਸ ਹੈ ਇਹ ਫੈਮਿਲੀ ਬਿਜ਼ਨਸ ਹੈ, ਔਰ ਬਿਜ਼ਨਸ 'ਚ ਕੀ ਹੁੰਦਾ ਕਿ ਆਪਾਂ ਅਗਰ ਇਹ ਜਿਹੜਾ ਬਿਜ਼ਨਸ ਹੈ ਨਾ, ਇਹਨੂੰ ਯੂਨੀਕ ਬਿਜ਼ਨਸ ਕਹਿੰਦੇ ਆ। ਕਿਉਂ ਯੂਨੀਕ ਕਹਿੰਦੇ ਆ? ਕਿਉਂਕਿ ਇਹ ਡਿਫਰੈਂਟ ਤਰ੍ਹਾਂ ਦਾ, ਅਲੱਗ ਤਰ੍ਹਾਂ ਦਾ ਚੱਲਦਾ। ਕੁਝ ਬਿਜ਼ਨਸ ਜਿਹੜੇ ਅੱਜ ਤੱਕ ਵੇਖੇ ਟ੍ਰੈਡੀਸ਼ਨਲ ਬਿਜ਼ਨਸ, ਉਹ ਬਾਹਰ ਆਦਮੀ ਲੋਕ ਹੀ ਚਲਾਉਂਦੇ ਨੇ, ਘਰ ਬੈਠਿਆਂ ਲੇਡੀਜ਼ ਨੂੰ ਕੁਛ ਪਤਾ ਨਹੀਂ ਹੁੰਦਾ ਕਿ ਬਾਹਰ ਕੀ ਚੱਲ ਰਿਹਾ। ਲੇਡੀਜ਼ ਦਾ ਕੁਛ ਹੋਰ ਤਰ੍ਹਾਂ ਦਾ ਐਟਮੋਸਫੀਅਰ ਹੁੰਦਾ ਕਿ ਘਰ 'ਚ ਬੱਚਿਆਂ ਨੂੰ ਦੇਖਣਾ, ਜੇ ਕੋਈ ਉਹਦੀ ਜੋਬ ਆ ਤਾਂ ਆਪਣੀ ਜੋਬ ਕਰ ਲੈਣੀ, ਜਾਂ ਜੋ ਵੀ ਉਹਦੇ ਡਿਊਟੀਜ਼ ਨੇ ਉਹ ਆਪਣੀਆਂ ਰਿਸਪੋਂਸੀਬਿਲਟੀਜ਼ ਪੂਰੀਆਂ ਕਰਦੀ ਆ, ਹਸਬੈਂਡ ਆਪਣਾ ਬਿਜ਼ਨਸ ਕਰਦੇ ਆ। ਪਰ ਇੱਥੇ ਆ ਕੇ ਅਸੀਂ ਸੋਚਦੇ ਹਾਂ ਕਿ ਹਸਬੈਂਡ ਵਾਈਫ ਦੋਨਾਂ ਨੂੰ ਕਿਉਂ ਕਰਨਾ ਚਾਹੀਦਾ, ਕਿਉਂਕਿ ਇਹ ਬਿਜ਼ਨਸ ਜਿਹੜਾ ਇਹ ਪਹਿਲਾਂ ਤੁਹਾਡਾ ਐਟੀਟਿਊਡ ਬਿਲਡ ਕਰੇਗਾ। ਬੜੀ ਦੇਰ ਸਾਡਾ ਐਟੀਟਿਊਡ ਹੀ ਨਹੀਂ ਬਿਲਡ ਹੁੰਦਾ, ਕਿਉਂਕਿ ਸੋਚਦੇ ਹੀ ਨਹੀਂ ਆ। ਕਈ ਵਾਰੀ ਸੋਚਦੇ ਹਾਂ ਕਿ ਚੱਲ ਵਾਈਫ ਨੇ ਕੀ ਕਰਨਾ ਉੱਥੇ ਜਾ ਕੇ, ਮੈਂ ਹੀ ਚੱਲ ਜਾਂਗਾ ਮੀਟਿੰਗ ਤੇ, ਮੈਂ ਹੀ ਚਲਾ ਜਾਂਦਾ, ਇੱਦਾਂ ਹੀ ਹੋ ਜਾਏਗਾ। ਪਰ ਇਹ ਨਹੀਂ ਹੁੰਦਾ, ਕਿਉਂਕਿ ਇਹ ਬਿਜ਼ਨਸ ਪਹਿਲਾਂ ਅੰਦਰ ਬਿਲਡ ਹੋਏਗਾ, ਫਿਰ ਬਾਹਰ ਬਿਲਡ ਹੋਏਗਾ। ਇੱਥੇ ਆ ਕੇ ਥੋੜੀਆਂ ਥੋੜੀਆਂ ਸਾਡੇ ਚੇਂਜਿਸ ਆਉਣੀਆਂ ਸ਼ੁਰੂ ਹੋਣਗੀਆਂ, ਅਸੀਂ ਥੋੜਾ ਜਿਹਾ ਆਪਣੇ ਆਪ ਨੂੰ ਚੇਂਜ ਕਰਨਾ ਸ਼ੁਰੂ ਕਰਾਂਗੇ ਤਾਂ ਇਹ ਬਿਜ਼ਨਸ ਚੱਲਣ ਲੱਗੇਗਾ। ਆਪਣੇ ਪਹਿਲੇ ਐਟਮੋਸਫੀਅਰ ਤੋਂ ਥੋੜਾ ਥੋੜਾ ਅਲੱਗ ਹੋਣਾ ਸ਼ੁਰੂ ਕਰਾਂਗੇ, ਥੋੜਾ ਕੁਛ ਚੇਂਜ ਕਰਾਂਗੇ ਤਾਂ ਕਿ ਅਸੀਂ ਇਹ ਬਿਜ਼ਨਸ ਨੂੰ ਅੱਗੇ ਲੈ ਕੇ ਜਾ ਸਕੀਏ। ਅਗਰ ਵਾਈਫ ਵੀ ਮੀਟਿੰਗ ਤੇ ਆ ਰਹੀ ਆ, ਉਹ ਵੀ ਉਹੀ ਕੁਝ ਸਿੱਖ ਰਹੀ ਆ ਜੋ ਤੁਸੀਂ ਸਿੱਖ ਰਹੇ ਹੋ। ਅਗਰ ਕੱਲੀ ਵਾਈਫ ਜਾਂ ਕੱਲੇ ਹਸਬੈਂਡ ਮੀਟਿੰਗ ਤੇ ਬੈਠੇ ਨੇ ਤੇ ਉਹਨਾਂ ਦੀ ਥਿੰਕਿੰਗ ਦੀ ਫਰੀਕੁਐਂਸੀ ਕੁਛ ਹੋਰ ਹੋਏਗੀ, ਵੋਕੈਬਲਰੀ ਕੁਛ ਹੋਰ ਹੋਏਗੀ, ਔਰ ਜਿਹੜਾ ਘਰ ਆ ਉਹਦੀ ਥਿੰਕਿੰਗ ਕੁਛ ਹੋਰ ਹੋਏਗੀ, ਵੋਕੈਬਲਰੀ ਕੁਛ ਹੋਰ ਹੋਏਗੀ, ਔਰ ਫਰੀਕੁਐਂਸੀ ਮੈਚ ਨਹੀਂ ਕਰੇਗੀ। ਹਸਬੈਂਡ ਕਿਸੇ ਫਰੀਕੁਐਂਸੀ ਤੋਂ ਗੱਲ ਕਰ ਰਹੇ ਨੇ, ਵਾਈਫ ਕਿਸੇ ਫਰੀਕੁਐਂਸੀ ਤੋਂ ਗੱਲ ਕਰ ਰਹੀ ਹੈ, ਮੈਚ ਨਹੀਂ ਹੋਏਗਾ। ਇਸ ਕਰਕੇ ਹਸਬੈਂਡ ਵਾਈਫ ਦੋਨੋਂ ਅਗਰ ਅਸੀਂ ਇਸ ਬਿਜ਼ਨਸ ਨੂੰ ਹੌਲੀ ਹੌਲੀ ਸਿੱਖਦੇ ਹਾਂ ਤਾਂ ਬਿਜ਼ਨਸ ਜ਼ਿਆਦਾ ਵਧੀਆ ਤਰੀਕੇ ਨਾਲ ਚੱਲਦਾ। ਇੱਥੇ ਕੀ ਹੈ ਕਿ ਜੈਂਟਸ ਬਿਜ਼ਨਸ ਕ੍ਰੀਏਟ ਕਰਦੇ ਨੇ, ਪਲੈਨਾਂ ਦਿਖਾਈਆਂ, ਲੋਕਾਂ ਨੂੰ ਸਪੋਂਸਰ ਕਰ ਲਿਆ, ਬਿਜ਼ਨਸ ਕ੍ਰੀਏਟ ਹੋ ਗਿਆ, ਔਰ ਉਸ ਬਿਜ਼ਨਸ ਨੂੰ ਟਿਕਾ ਕੇ ਲੇਡੀਜ਼ ਰੱਖਦੀਆਂ ਨੇ, ਕਿਉਂਕਿ ਰਿਲੇਸ਼ਨਸ਼ਿਪਸ ਦਾ ਬਿਜ਼ਨਸ ਆ। ਔਰ ਲੇਡੀਜ਼ ਕੋ ਬੜੀ ਵਧੀਆ ਪਾਵਰ ਪਰਮਾਤਮਾ ਨੇ ਦਿੱਤੀ ਆ। ਹੁਣੇ ਤੁਸੀਂ ਲੇਡੀਜ਼ ਬਾਰੇ ਇੰਨੀਆਂ ਖੂਬੀਆਂ ਸੁਣੀਆਂ ਕਿ ਲੇਡੀਜ਼ ਦੇ ਵਿੱਚ ਬਹੁਤ ਕੁਛ ਹੁੰਦਾ। ਤਾਂ ਲੇਡੀਜ਼ ਕੀ ਕਰਦੀਆਂ ਨੇ, ਰਿਲੇਸ਼ਨਸ ਦੇ ਨਾਲ ਆਪਣੇ ਬਿਜ਼ਨਸ ਨੂੰ ਸਟੇਬਲ ਬਣਾਉਂਦੀਆਂ ਨੇ। ਇਹ ਬਿਜ਼ਨਸ ਇੰਨਾ ਕੁਛ ਸਿਖਾ ਦਿੰਦਾ ਹੈ ਕਿ ਹੌਲੀ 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 ਸਭ ਕੁਛ ਸੈੱਟ ਹੋ ਜਾਂਦਾ। ਕਹਿੰਦੇ ਨੇ ਕਿ ਬਿਜ਼ਨਸ ਕਰ ਲਿਆ
तो सारिया चीजा बैलेंस करना है। ये नहीं है कि अही बिजनेस ज्वाइन कर लिया हुण बाकी सारिया चीजा अही भुल ही जावांगे, घर नहीं देखना, नहीं जी हुण तां मैं बिजनेस वूमेन बन गई, हुण घर दा मैनू तां कुछ पता नहीं। इदां नहीं है, सारिया चीजा बैलेंस करके चलना। अगर अही सब चीजा बैलेंस करके चलते हैं, अपनिया प्रायोरिटी सैट करके रखते हैं, तो यह बिजनेस वधिया तरीके नाल चलता। बैलेंस किवें करांगे? इहदे कि लेडी बैलेंस करना चाहे तो पूरा घर बैलेंस कर सकती है। अगर लेडीज कुछ ना करना चाहे तो हसबेंड कुछ भी नहीं कर सकते, क्योंकि इत्थे एक इहो जी रेस है बिजनेस जिहदे च हसबेंड वाइफ की एक एक टंग जिहड़ी आपस च बज्जी पई है। वैसे भी लाइफ च, पर यह बिजनेस स्पैशली जिहड़े मैरिड लोग ने वह आपां रेस कल्ले नहीं दौड़ सकते। कल्ले हसबेंड भी नहीं रेस कंप्लीट कर सकते, कल्ली वाइफ भी नहीं रेस कंप्लीट कर सकती। दोनों की एक एक टंग एक दूजे नाल बज्जी पई है। उन्ना ही तेज दौड़ांगे जिन्ना आपां दोनों दौड़ांगे। अगर हसबेंड चाहुण कि मैं बड़ी तेज दौड़ लांगा, वाइफ चाहे मैं नहीं दौड़ना, तो नहीं हो सकता। इस करके दोनों की स्पीड एक ही होएगी। अगर दोनों हसबेंड वाइफ इको स्पीड ना दौड़ते हैं तो जल्दी रेस कंप्लीट हो जाएगी। सो इस करके वाइफ न सब हौली हौली बैलेंस करना पड़ेगा, क्योंकि लेडीज अही मल्टी ट्रैक्ड है, साडा माइंड मल्टी ट्रैक्ड है, और चीजा भी अही मल्टी टास्क अही करने होंगे। बच्चे भी देखने, घर भी देखना है, जो पेरेंट्स नाल ने उन्होंने भी देखना है, सोशल ओबलीगेशन भी पूरी करनी है। इन्हों सारिया चीजा अगर अं टैकल करके बिजनेस न चलाने तो बड़े ही वधिया तरीके चलता है, तो बड़ी कंफर्टेबली चलता है। अगर अं सोचते हैं कि मैं बिजनेस ज्वाइन कर लिया हूँ, मैनू होर तो कोई काम है नहीं, मैं तो बिजनेस ही करांगी, तो बड़ा स्ट्रैसफुल जहा हो जाएगा। मान लो अं बिजनेस ज्वाइन कर लिया, अपलाइन कहती मीटिंग ते आओ, लेडीज की कहदियाँ नहीं मेरे बच्चे छोटे मैं नहीं आ सकती। अपलाइन के बच्चे होणगे, जे उपर हिस्ट्री वेखिए आप अपलाइन की उन्होंने भी बच्चे होणगे। थोड़ा जहा सोचिए कि उन्होंने बच्चे उन्हें अपने बच्चे इग्नोर करके बिजनेस किया होगा, नहीं ना। बच्चों की प्रायोरिटीज नू सैट करना। होमवर्क है बच्चों का, 6 बजे कराने की बजाय 5 बजे करवा लो, हफ्ते च एक दिन ही ओपन मीटिंग होएगी ना। कभी BBS है, संडे नू BBS है, सैटरडे ईवनिंग बच्चों के काम खत्म कर लो। ये आप किवें सैट करते हैं? किसी चीज ने चेंज नहीं होना। सोशल जो साड़ियाँ रिस्पोंसिबिलिटीज ने वह एज इट इज ही रहनिया ने। किसी का विआह आ, शादी आ, कोई गमी आ, कोई खुशी आ, कोई रिश्तेदारी चा, वह सब एज इट इज चलना। चेंज किन्ने होना? चेंज असी होना, क्योंकि अही अपना बिजनेस कर रहे हैं, अही कुछ एक्सट्रा कर रहे हैं, अही अपने आप नू चेंज करांगे। मान लो किसी का बर्थडे ही आ, उत्थे जाना सी, 6 बजे ही मीटिंग है, 6 बजे ही बर्थडे है, तो की करांगे? जां ते मीटिंग तो बाद चल जाएंगे, शगन ही पाउणा पावांगे। कोई नाराज नहीं होएगा कि शगन देने इन्नी लेट क्यों आए हो। जे बच्चों नू उन्नी देर छड्डना है तो थोड़ी देर बच्चों नू छड्डो, शगन दिओ, उन्हां नू कह 10 मिनट च ही आए, बस अपनी मीटिंग अटेंड करो, फिर दोबारा चल जाओ। प्रायोरिटी सैट कर लो। कई बार होंदा कि लेडीज कहिंदियां नहीं मैं मीटिंग ते नहीं आ सकती, साडे पेरेंट्स ने उन्होंने खाना खाना होंदा 6 बजे। बड़ी वधिया गल है, चलो पेरेंट्स नू खाना देना है। ये भी नहीं है कि कोई गल नहीं पेरेंट्स नू खाना ना दो, मीटिंग ही जरूरी है। किवें आपां उन्हूं सैट करते हैं? अगर अहीं पेरेंट्स नू प्यार नाल सब कुछ समझाउंदे हां कि आपां खाना बना लिया है, मैं फलाने कैसरोल च प्याज आ, जिवें दी भी सिचुएशन है उहदे अकॉर्डिंग अहीं मीटिंग ते जाना है, तुहाडा खाना रेडी है, जे कहो ते लागे रख दिंदियां, नहीं ते मैं बना के रख्या, तुसीं खा लो, जिन्ने बजे खाना हैगा खा लिओ, नहीं ते आपां आ जांदे हां ते फिर मैं दे दांगी आ के खाना, है ना। मीटिंग ते चले गए, बड़े आराम नाल उत्थे बैठ के मीटिंग देखांगे, और जद घर आवांगे घर भी सारे लोग खुशी खुशी मिलणगे। अगर सब कोई छड छड़ा के चले गए भी कोई गल नहीं, इन्हां नू आके आपे जदों मेरा टाइम लगेगा उदों मैं खाना बना लांगी आके, फिर की होएगा? जब तुसीं मीटिंग च बैठे होवोगे दिल तक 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 सोची जाएगा, घर माता जी पता नहीं की कहणगे जद जावांगी, पता नहीं खाने नू किन्नी लेट हो जाएंगे। ना तुसीं मीटिंग दा फायदा लै सकोगे, ना पीस ऑफ माइंड ही होएगी। इस करके सारिया चीजा नू बैलेंस करते हुए अगर ये बिजनेस करांगे तो बड़े वधिया तरीके नाल हो जाएगा। दूजा की है कि बच्चों नू कदी एक्सक्यूज ना बनाओ।
ਕਈ ਵਾਰੀ ਬੱਚੇ ਕੁਛ ਵੀ ਨਹੀਂ ਸੋਚਦੇ, ਅਸੀਂ ਆਪ ਹੀ ਬੜਾ ਕੁਛ ਸੋਚ ਲੈਂਦੇ, ਇਹਨੇ ਪੜ੍ਹਨਾ ਨਹੀਂ ਆ, ਇਹਨੇ ਟੀਵੀ ਦੇਖਣਾ, ਪਿੱਛੋਂ ਕਿਵੇਂ ਹੋਏਗਾ। ਬੱਚਿਆਂ ਨੂੰ ਕਦੀ ਐਕਸਕਿਊਜ਼ ਨਾ ਬਣਾਓ, ਬੱਚੇ ਛੋਟੇ ਨੇ, ਕੋਈ ਗੱਲ ਨਹੀਂ। ਜਦੋਂ ਜੋਬ ਤੇ ਜਾਂਦੇ ਹਾਂ, ਬੱਚਿਆਂ ਨੂੰ ਦੇਖਿਆ ਕਈ ਵਾਰੀ, ਲੇਡੀਜ਼ ਬੱਚਿਆਂ ਨੂੰ ਤੋੜ ਕੇ ਸੁੱਟ ਕੇ ਜਾਂਦੀਆਂ ਨੇ, ਉੱਥੇ ਇਮੋਸ਼ਨਲੀ ਅੰਦਰੋਂ ਹਰਟ ਹੁੰਦੀਆਂ ਨੇ ਕਿ ਬੱਚਾ ਰੋ ਰਿਹਾ, ਮੈਂ ਜੋਬ ਤੇ ਜਾ ਰਹੀ ਹਾਂ। ਪਰ ਕਦੀ ਵੀ ਕਿਸੇ ਨਾਲ ਸ਼ੇਅਰ ਨਹੀਂ ਕਰਦੀਆਂ। ਕਿਉਂ ਨਹੀਂ ਕਰਦੀਆਂ? ਕਿਉਂਕਿ ਜੋਬ ਦਾ ਇੰਨਾ ਪੈਸ਼ਨ ਹੈ। ਪਰ ਅਗਰ ਮੀਟਿੰਗ 'ਚ ਆਉਣਾ ਹੋਵੇ, ਬੱਚਾ ਘਰ ਆਪਣੇ ਗ੍ਰੈਂਡ ਪੇਰੈਂਟਸ ਦੇ ਨਾਲ ਵੀ ਆ, ਕਹਿਣਗੇ ਨਹੀਂ, ਬੱਚਾ ਤਾਂ ਰੋ ਰਿਹਾ ਸੀ। ਬੱਚਿਆਂ ਦੀ ਮੈਮਰੀ ਬੜੀ ਸ਼ਾਰਟ ਹੁੰਦੀ ਆ, ਬੱਚੇ ਨੂੰ ਅੱਜ ਯਾਦ ਹੀ ਨਹੀਂ ਰਹਿਣਾ ਕਿ ਮੈਨੂੰ ਮੰਮੀ ਪਾਪਾ ਛੱਡ ਕੇ ਮੀਟਿੰਗ ਤੇ ਜਾਂਦੇ ਸੀ। ਪਰ ਜੋ ਵੱਡੇ ਹੋਇਆ ਉਹਨੂੰ ਤੁਸੀਂ ਰਿਵਾਰਡ ਦਿਓਗੇ, ਉਹਨੂੰ ਹਮੇਸ਼ਾ ਯਾਦ ਰਹਿਣਗੇ। ਬਾਕੀ ਇਹ ਬਿਜ਼ਨਸ 'ਚ ਕਿ ਰਿਲੇਸ਼ਨਸ਼ਿਪਸ, ਮੈਂ ਤਾਂ ਕਈ ਵਾਰੀ ਸੋਚਦੀ ਹਾਂ ਕਿ ਇਹ ਬਿਜ਼ਨਸ ਨੂੰ ਜਸਟ ਲਾਈਕ ਫੈਮਿਲੀ ਡਿਵੈਲਪ ਕਰੋ। ਜਿੱਦਾਂ ਇੱਕ ਮਾਂ ਹੌਲੀ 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 ਬੱਚੇ ਨੂੰ ਵੱਡਿਆਂ ਕਰਦੀ ਆ, ਸੇਮ ਵੇ ਨਵਾਂ ਤੁਹਾਡਾ ਕੋਈ ਡਿਸਟ੍ਰੀਬਿਊਟਰ ਆ, ਉਹਨੂੰ ਹੌਲੀ ਹੌਲੀ ਜਸਟ ਲਾਈਕ ਇਹ ਬੇਬੀ ਹੌਲੀ ਹੌਲੀ ਗਰੂਮ ਕਰਦੇ ਜਾਓ। ਕਿੱਦਾਂ ਗਰੂਮ ਹੋਏਗਾ? ਇਹ ਨਹੀਂ ਹੈ ਕਿ ਨਵਾਂ ਜਦ ਅਸੀਂ ਬਿਜ਼ਨਸ 'ਚ ਆਏ ਸੀ ਸਾਨੂੰ ਵੀ ਕੁਛ ਨਹੀਂ ਸੀ ਪਤਾ। ਹਮੇਸ਼ਾ ਜਦ ਕਿਸੇ 'ਤੇ ਅਸੀਂ ਕੋਈ ਗੱਲ ਠੋਸਣ ਲੱਗਦੇ, ਆਪਣੇ ਆਪ ਵੱਲ ਥੋੜ੍ਹਾ ਜਿਹਾ ਸੋਚ ਲਈਏ ਕਿ ਜਦ ਅਸੀਂ ਬਿਜ਼ਨਸ 'ਚ ਆਏ ਸਾਨੂੰ ਕੁਛ ਨਹੀਂ ਸੀ ਪਤਾ, ਜੇ ਅਸੀਂ ਸਿੱਖ ਗਏ ਤਾਂ ਨਵੇਂ ਪ੍ਰੋਸਪੈਕਟ ਵੀ ਸਿੱਖ ਜਾਣਗੇ ਜਾਂ ਨਵੇਂ ਡਿਸਟ੍ਰੀਬਿਊਟਰ ਵੀ ਸਿੱਖ ਜਾਣਗੇ। ਜਦ ਵੀ ਅਸੀਂ ਕਿਸੇ ਨੂੰ ਬਿਜ਼ਨਸ ਸਿਖਾਉਣਾ ਹੈ ਤੇ ਉਹਨੂੰ ਇਹ ਨਹੀਂ ਕਹਿਣਾ ਕਿ ਫਲਾਣਾ ਤਾਂ ਇੱਦਾਂ ਨਹੀਂ ਕਰਦਾ, ਉਹ ਤੇ ਉੱਦਾਂ ਨਹੀਂ ਕਰਦਾ, ਤੇ ਆਹ ਗਲਤ ਕਰੀ ਜਾਂਦਾ ਤੂੰ ਤੇ ਉਹ ਗਲਤ ਕਰੀ ਜਾਂਦਾ, ਠੀਕ ਹੈ ਨਾ। ਹਮੇਸ਼ਾ ਕਿਸੇ 'ਚ ਕੋਈ ਤੇ ਇੱਕ ਚੰਗਾ ਗੁਣ ਹੋਏਗਾ। ਲੋਕਾਂ ਦੀਆਂ ਚੰਗਿਆਈਆਂ ਨਾਲ ਪਿਆਰ ਕਰੋ। ਜਦ ਅਸੀਂ ਕਿਸੇ ਦੀ ਚੰਗਿਆਈ ਨਾਲ ਪਿਆਰ ਕਰਦੇ ਹਾਂ, ਉਹਨਾਂ ਪਿਆਰ ਨਾਲ ਪੇਸ਼ ਆਉਂਦੇ ਹਰ ਚੀਜ਼ ਲਈ, ਉਹਦੀ ਚੰਗੀ ਚੀਜ਼ ਨੂੰ ਐਪਰੀਸ਼ੀਏਟ ਕਰਦੇ ਹਾਂ, ਤਾਂ ਉਹਦੀਆਂ ਚੰਗੀਆਂ ਚੰਗੀਆਂ ਚੀਜ਼ਾਂ ਉੱਪਰ ਆਉਂਦੀਆਂ ਜਾਂਦੀਆਂ ਨੇ, ਮਾੜੀਆਂ ਚੀਜ਼ਾਂ ਨੀਚੇ ਬੈਠ ਜਾਂਦੀਆਂ ਨੇ। ਅਗਰ ਉਹਦੇ ਕੋਈ ਉਹਦੇ 'ਚ ਗਲਤੀ ਉਹਨੇ ਕਰਤੀ, ਉਹਨੂੰ ਹੀ ਵਾਰ ਵਾਰ ਕਰੀ ਜਾਵਾਂਗੇ, ਫਲਾਣੇ ਵੇਲੇ ਤੂੰ ਇੱਦਾਂ ਕਰਤਾ, ਤੂੰ ਉੱਦਾਂ ਕਰਤਾ, ਉਹਦੀਆਂ ਸਾਰੀਆਂ ਬੁਰੀਆਂ ਫਾਈਲਾਂ ਉੱਪਰ ਆ ਜਾਣਗੀਆਂ, ਚੰਗੀ ਜੇ ਇੱਕ ਅੱਧੀ ਹੈ ਵੀ ਹੈ ਤਾਂ ਉਹ ਵੀ ਥੱਲੇ ਚੱਲ ਜਾਏਗੀ। ਸੋ ਸਾਡਾ ਕੰਮ ਕੀ ਹੈ ਕਿ ਲੋਕਾਂ ਦੀਆਂ ਚੰਗਿਆਈਆਂ ਨਾਲ ਪਿਆਰ ਕਰਨਾ, ਔਰ ਹੌਲੀ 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 ਉਹਨਾਂ ਨੂੰ ਗਰੂਮ ਕਰਨਾ, ਲੋਕਾਂ ਨੂੰ ਅਪਲਿਫਟ ਕਰਨਾ। ਜਦ ਅਸੀਂ ਲੋਕਾਂ ਨੂੰ ਅਪਲਿਫਟ ਕਰਦੇ ਹਾਂ ਤਾਂ ਲੋਕਾਂ ਨੂੰ ਚੰਗਾ ਲੱਗਦਾ, ਲੋਕਾਂ ਨੂੰ ਐਪਰੀਸ਼ੀਏਟ ਕਰਦੇ ਹਾਂ ਲੋਕਾਂ ਨੂੰ ਚੰਗਾ ਲੱਗਦਾ, ਜਦ ਅਸੀਂ ਲੋਕਾਂ ਨੂੰ ਪਿਆਰ ਕਰਦੇ ਹਾਂ ਤਾਂ ਲੋਕ ਸਾਨੂੰ ਪਿਆਰ ਕਰਨਾ ਸ਼ੁਰੂ ਕਰ ਦਿੰਦੇ ਆ। ਕਹਿੰਦੇ ਲੋਕ ਤੁਹਾਨੂੰ ਲਾਈਕ ਕਰਨਾ ਜਦ ਸ਼ੁਰੂ ਕਰ ਦੇਣਗੇ, ਉਹ ਤੁਹਾਡੀ ਹਰ ਚੀਜ਼ ਨੂੰ ਲਾਈਕ ਕਰਨਗੇ, ਜੋ ਤੁਸੀਂ ਕਹੋਗੇ ਉਸੇ ਚੀਜ਼ ਨੂੰ ਉਹ ਲਾਈਕ ਕਰਨਗੇ। ਦੂਜਾ ਕੀ ਹੈ ਕਿ ਕਈ ਵਾਰੀ ਅਸੀਂ ਸੋਚਦੇ ਹਾਂ ਕਿ ਲੋਕ ਕੰਮ ਕਰਨ, ਅਸੀਂ ਨਾ ਕਰੀਏ, ਅਸੀਂ ਜੇ ਕਰੀਏ ਜਾਂ ਨਾ ਕਰੀਏ ਲੋਕਾਂ ਨੂੰ ਕੰਮ ਕਰਨਾ ਚਾਹੀਦਾ, ਏਦਾਂ ਕਦੀ ਨਹੀਂ ਹੁੰਦਾ। ਅਗਰ ਅਪਲਾਈਨ ਲੋਕਾਂ ਨੂੰ ਕੰਮ ਕਰਦੀ ਦੇਖਦੀ ਆ ਤਾਂ ਲੋਕਾਂ ਨੂੰ ਕਹਿਣ ਦੀ ਜ਼ਰੂਰਤ ਨਹੀਂ ਪੈਂਦੀ ਕਿ ਤੁਸੀਂ ਆਹ ਕਰੋ। ਮੈਂ ਆਪਣੇ ਗਰੁੱਪ 'ਚ ਬਿਊਟੀ ਬ੍ਰੇਕਸ ਕਰ ਰਹੀ ਹਾਂ, ਮੇਰੀ ਡਾਊਨਲਾਈਨ 'ਚ ਲੋਕ ਆਪਣੇ ਆਪ ਕਰ ਰਹੇ ਨੇ। ਅਗਰ ਮੈਂ ਨਹੀਂ ਕਰ ਰਹੀ, ਮੈਂ ਲੋਕਾਂ ਨੂੰ ਕਹਿ ਰਹੀ ਹਾਂ ਕਿ ਤੁਸੀਂ ਬਿਊਟੀ ਬ੍ਰੇਕਸ ਕਰੋ ਜੀ, ਤੁਸੀਂ ਆਹ ਕਰੋ, ਤੁਸੀਂ ਜੇ ਕਰੋ, ਲੋਕ ਕਦੀ ਨਹੀਂ ਕਰਨਗੇ। ਮੈਂ ਮੀਟਿੰਗ 'ਚ ਆ ਰਹੀ ਹਾਂ, ਲੋਕ ਆਪਣੇ ਆਪ ਮੀਟਿੰਗ 'ਚ ਆਉਣਗੇ। ਮੈਂ ਮੀਟਿੰਗ 'ਚ ਨਹੀਂ ਆ ਰਹੀ, ਸਿਰਫ ਲੋਕਾਂ ਨੂੰ ਘਰ ਬੈਠੀ ਬੈਠੀ ਫੋਨ ਕਰਦੀ ਹਾਂ ਕਿ ਅੱਜ ਮੀਟਿੰਗ ਹੈ ਜਾਓ, ਅੱਜ ਮੀਟਿੰਗ ਹੈ ਜਾਓ, ਲੋਕ ਨਹੀਂ ਜਾਣਗੇ। ਇਹਨਾਂ ਨੇ ਜਿਹੜੀ ਪ੍ਰੀਚਿੰਗ ਹੁੰਦੀ ਆ ਉਹ ਇੰਨੀ ਇਫੈਕਟਿਵ ਨਹੀਂ ਹੁੰਦੀ ਜਿੰਨਾ ਕਿ ਤੁਸੀਂ ਪ੍ਰੈਕਟੀਕਲੀ ਲੋਕਾਂ ਨੂੰ ਕਰਕੇ ਦੱਸਦੇ ਹੋ, ਉਹਦਾ ਇਫੈਕਟ ਹੁੰਦਾ। ਬਾਕੀ ਲੇਡੀਜ਼ ਨੂੰ ਇਹਦੇ ਰਿਵਾਰਡ ਬੜੇ ਅੱਛੇ ਮਿਲਦੇ ਆ। ਹੁਣੇ ਗੱਲ ਹੋ ਰਹੀ ਸੀ ਕਿ ਲੇਡੀਜ਼ ਨੂੰ, ਲੇਡੀਜ਼ ਦੀਆਂ ਜ਼ਰੂਰਤਾਂ ਬੜੀਆਂ ਹੁੰਦੀਆਂ ਨੇ, ਜੈਂਟਸ ਦੀਆਂ ਜ਼ਰੂਰਤਾਂ ਬੜੀਆਂ ਘੱਟ ਹੁੰਦੀਆਂ ਨੇ। ਲੇਡੀਜ਼ ਨੂੰ ਬੜੇ ਸੂਟ ਚਾਹੀਦੇ ਹੁੰਦੇ ਨੇ, ਬੜੀਆਂ ਸਾੜੀਆਂ ਚਾਹੀਦੀਆਂ ਹੁੰਦੀਆਂ। ਹੁਣੇ ਦੱਸ ਰਹੇ ਕਿ 50 ਸੂਟ ਹੋਣ ਤੇ ਕਹਿੰਦੀਆਂ ਮੇਰੇ ਕੋਲ ਤਾਂ ਕੋਈ ਸੂਟ ਹੀ ਨਹੀਂ ਪਾਵਾਂ ਕਿਹੜਾ। ਸਾਰੀਆਂ ਲੇਡੀਜ਼ ਨਾਲ ਇੱਦਾਂ ਹੁੰਦਾ? ਕਿਹੋ ਜਿਹੀਆਂ ਹੈਗੀਆਂ ਜਿਹੜੀਆਂ ਆਉਂਦੀਆਂ ਨਹੀਂ ਹੁਣ ਨਹੀਂ ਲੋੜ ਹੈਗੀ? ਮੈਨੂੰ ਨਹੀਂ ਲੱਗਦਾ ਕੋਈ ਲੇਡੀ ਹੋਏਗੀ ਜਿਹੜੀ ਕਹੇਗੀ ਵੀ ਹੁਣ ਨਹੀਂ ਲੋੜ, ਹੁੰਦਾ ਬਹੁਤ ਹੋ ਗਏ। ਸੋ ਸਾਡੀਆਂ ਇੰਨੀਆਂ ਜ਼ਰੂਰਤਾਂ ਨੇ ਤੇ ਅਗਰ ਅਸੀਂ ਛੋਟੀਆਂ ਛੋਟੀਆਂ ਆਪਣੇ ਆਪ 'ਚ ਚੇਂਜਿਸ ਲੈਈਏ ਤੇ ਸਾਨੂੰ ਜ਼ਰੂਰਤ ਤੋਂ ਵੱਧ ਮਿਲੇ ਕਿ ਵਾਧੂ ਪਿਆਰੇ, ਤੇ ਕਿਹੋ ਜਿਹਾ ਸੌਦਾ ਹੈ? ਵਧੀਆ ਹੈ ਕਿ ਘਟੀਆ? ਵਧੀਆ ਨਾ। ਬਾਕੀ ਇਹ ਹੈ ਕਿ ਕੰਮ ਥੋੜ੍ਹਾ ਬਹੁਤਾ ਕਰਨਾ ਪਏਗਾ। ਇਹ ਨਹੀਂ ਹੈ ਕਿ ਵੈਸੇ ਵੀ ਜਦੋਂ ਅਸੀਂ ਐਮਵੇ 'ਚ ਕੰਮ ਕਰਦੇ ਹਾਂ ਤਾਂ ਮਜ਼ਾ ਆਉਂਦਾ, ਕਿਉਂਕਿ ਐਮਵੇ ਦੀ ਐਸੋਸੀਏਸ਼ਨ ਹੀ ਇਹੋ ਜਿਹੀ ਵਧੀਆ ਹੈ, ਇੰਨੀ ਚੰਗੀ ਹੈ, ਪੋਜ਼ਿਟਿਵ ਹਮੇਸ਼ਾ ਰਹੀਦਾ ਕਿ ਮਜ਼ਾ ਆਉਂਦਾ। ਜਦ ਤੁਸੀਂ ਐਮਵੇ ਵਾਲੇ ਲੋਕਾਂ 'ਚ ਬੈਠਦੇ ਹੋ ਨਾ
ਤੁਹਾਨੂੰ ਦੁੱਖ ਤਕਲੀਫਾਂ ਸਭ ਭੁੱਲ ਜਾਂਦੇ ਨੇ। ਕਦੀ ਪ੍ਰੈਕਟੀਕਲ ਵੇਖਿਓ, ਸੋਚ ਕੇ ਕਰਕੇ ਵੇਖਿਓ। ਕੱਲੇ ਘਰ ਹੋ ਗਏ ਤੁਹਾਨੂੰ ਲੱਗੇਗਾ ਅੱਜ ਤੇ ਪਤਾ ਨੀ ਕੀ ਹੋ ਰਿਹਾ, ਅੱਜ ਤੇ ਸਿਰ ਦੁੱਖ ਰਿਹਾ, ਅੱਜ ਤੇ ਯੇ ਹੈ, ਅੱਜ ਤੇ ਉਹ ਹੈ, ਅੱਜ ਤੇ ਡਿਪਰੈਸ਼ਨ ਹੋ ਗਿਆ, ਹੈ ਨਾ। ਜੇ ਤੁਹਾਡੇ ਕੋਲ ਕੋਈ ਐਵੇਂ ਵਾਲੇ ਦੋ ਚਾਰ ਲੋਕ ਆ ਕੇ ਬਹਿ ਜਾਣ, ਗੱਲਾਂ ਬਾਤਾਂ ਹੋ ਜਾਣ, ਤੁਹਾਨੂੰ ਪਤਾ ਹੀ ਨੀ ਲੱਗੇਗਾ ਕਿ ਕੀ ਹੋਇਆ ਹੈ। ਔਰ ਇੰਨਾ ਚੰਗਾ ਲੱਗਦਾ। ਅੱਜ ਬਿਜ਼ਨਸ ਦਾ ਸਨੈਰੀਓ ਕੁਛ ਹੋਰ ਤਰ੍ਹਾਂ ਦਾ ਹੈ। ਜਦ ਅਸੀਂ ਜੁਆਇਨ ਕੀਤਾ ਸੀ ਉਦੋਂ ਸਨੈਰੀਓ ਕੁਛ ਹੋਰ ਤਰ੍ਹਾਂ ਹੈ। 98 'ਚ ਐਮਵੇ ਦਾ ਕੋਈ ਉੱਥੇ ਆਫਿਸ ਨਹੀਂ ਸੀਗਾ, ਦਿੱਲੀ ਤੋਂ ਸਭ ਕੁਛ ਆਉਂਦਾ ਸੀ। ਇੱਕ ਸ਼ੈਂਪੂ ਵੀ ਕਿਸੇ ਨੂੰ ਚਾਹੀਦਾ ਤੇ ਸਾਡੇ ਥਰੂ ਆਉਂਦਾ ਸੀ। ਔਰ ਰਾਤ 2-2 ਵਜੇ ਤੱਕ ਲੋਕ ਸਾਡੇ ਘਰ ਬੈਠੇ ਰਹਿੰਦੇ, ਕੋਈ ਚਾਹ ਬਣਾ ਰਿਹਾ ਪੀ ਰਿਹਾ, ਕੋਈ ਗੱਪਾਂ ਮਾਰ ਰਿਹਾ, ਕੋਈ ਕਹਿੰਦਾ ਮੇਰਾ ਆਹ ਚਾਹੀਦਾ ਸੀ, ਮੈਨੂੰ ਉਹ ਚਾਹੀਦਾ ਸੀ। ਐਕਸਾਈਟਡ ਇੰਨੇ ਲੋਕ ਜਿਹੜੇ ਹੁੰਦੇ ਨੇ, ਉਹਨਾਂ ਦਾ ਹਿੱਲਣ ਨੂੰ ਦਿਲ ਨਹੀਂ ਕਰਦਾ। ਉਹ ਮੀਟਿੰਗ 'ਚ ਪਹਿਲਾਂ ਆ ਜਾਣਗੇ, ਜਾਣਗੇ ਸਭ ਤੋਂ ਬਾਅਦ 'ਚ। ਘਰ ਕੇ ਇਹਦੇ ਹਾਊਸ ਪਲੈਨ ਰੱਖੀ ਆ, ਉਹ ਆਉਣਗੇ ਹੌਲੀ ਹੌਲੀ, ਅੰਦਰੋਂ ਜਾਣਗੇ, ਅੱਧਾ ਘੰਟਾ ਗੇਟ ਤੇ ਗੇਟ ਮੀਟਿੰਗ ਕਰਨਗੇ, ਫਿਰ ਘਰ ਨੂੰ ਜਾਣਗੇ ਐਕਸਾਈਟਡ। ਜਿਹੜੇ ਵਿਚਾਰੇ ਬੱਧੇ ਵਧਾਏ ਆਉਂਦੇ, ਉਹ ਘੜੀ ਵੇਖ ਵੇਖ ਕੇ ਮੀਟਿੰਗ ਖਤਮ ਹੀ ਨਹੀਂ ਹੋਈ ਦੌੜ ਗਏ ਘਰ ਨੂੰ, ਮੁੜ ਕੇ ਰਸ਼ ਹੋ ਜਾਣਾ। ਠੀਕ ਹੈ ਨਾ। ਇਹ ਕੁਝ ਇਹ ਬਿਜ਼ਨਸ ਬਹੁਤ ਕੁਛ ਹੈ। ਜਦੋਂ ਟ੍ਰਿਪਸ ਤੇ ਜਾਈਦਾ ਕਿੰਨਾ ਚੰਗਾ ਲੱਗਦਾ। ਆਪਣੇ ਲੀਡਰਸ ਨੂੰ ਪੁੱਛੋ, ਲੇਡੀਜ਼ ਨੂੰ, ਹੈ ਨਾ, ਪਰਮਿੰਦਰ ਟੱਗਰ ਜੀ ਨੂੰ ਪੁੱਛੋ, ਜਾਂ ਇਹਨਾਂ ਨੂੰ ਮਿਸਿਜ ਵਿਮਲ ਜੈਨ ਜੀ ਨੂੰ ਪੁੱਛੋ ਕਿ ਕਿਵੇਂ ਉੱਥੇ ਇੰਜੋਏ ਕਰੀਦਾ। ਜਿੰਨੇ ਵੀ ਆ ਫਰੰਟ ਰੋਜ ਲੇਡੀਜ਼ ਬੈਠੀਆਂ ਨੇ, ਉਹਨਾਂ ਪੁੱਛੋ ਜਦੋਂ ਟ੍ਰਿਪਸ ਤੇ ਜਾਈਦਾ, ਜਦੋਂ ਵਾਕ ਅਰਾਊਂਡ ਮਨੀ ਮਿਲਦੀ ਹੈ, ਕਿੰਨਾ ਚੰਗਾ ਲੱਗਦਾ। ਔਰ ਹਸਬੈਂਡ ਨੂੰ ਉਹ ਤੋਂ ਵੀ ਵੱਧ ਵਧੀਆ ਲੱਗਦਾ, ਕਿਉਂਕਿ ਉਹ ਵਾਕ ਅਰਾਊਂਡ ਮਨੀ ਦੇ ਦਿੰਦੇ ਨੇ, ਲੇਡੀਜ਼ ਨੂੰ ਫੜਾ ਕੇ ਗਲੋਂ ਲਾਵੇ, ਜਾਓ ਇਹਨਾਂ ਨੇ ਖਰਚ ਦੀਆਂ ਫਿਰ। ਠੀਕ ਹੈ ਨਾ। ਮਜ਼ਾ ਆਉਂਦਾ ਵੀ ਚੱਲ ਥੋੜੀ ਦੇਰ ਉੱਥੇ ਫਿਰ ਤੋਂ ਰਹਿਣਗੀਆਂ। ਔਰ ਕੀਤਾ ਕੀ, ਇੰਨੇ ਕੰਟਰੀ ਘੁੰਮ ਲਏ ਨੇ, 40-45 ਕੰਟਰੀ ਘੁੰਮ ਲਏ ਨੇ, ਫ੍ਰੀ ਆਫ ਕਾਸਟ ਘੁੰਮੇ ਨੇ, ਹੈ ਨਾ। ਜੋ ਵਧੀਆ ਵਧੀਆ ਚੀਜ਼ਾਂ ਨੇ ਹਰ ਕੰਟਰੀ 'ਚ, ਉਹ ਐਮਵੇ ਤੁਹਾਨੂੰ ਦਿਖਾਉਂਦਾ। ਕੀਤਾ ਕੀ, ਉਹੀ ਕੰਮ ਕੀਤੇ ਨੇ ਜਿਹੜੇ ਅੱਗੇ ਵੀ ਕਰਦੇ ਆ। ਲੋਕ ਕਈ ਵਾਰੀ ਪੁੱਛਦੇ ਤੁਸੀਂ ਬਿਜ਼ਨਸ ਕਦੋਂ ਸ਼ੁਰੂ ਕਰਦੇ ਹੋ ਦਿਨ 'ਚ, ਮੈਂ ਕਿਹਾ ਅਸੀਂ ਜਦ ਸੁੱਤੇ ਉੱਠਦੇ ਉਦੋਂ ਹੀ ਸ਼ੁਰੂ ਕਰ ਲੈਂਦੇ। ਕਹਿੰਦੀ ਅੱਛਾ ਤੁਹਾਡੇ ਵਰਕਿੰਗ ਆਵਰ ਇੰਨੇ ਲੰਬੇ ਨੇ। ਮੈਂ ਕਿਹਾ ਹਾਂ। ਤੇ ਕਹਿੰਦੀ ਅੱਛਾ ਇਹ ਤਾਂ ਬੜੀ ਮੁਸ਼ਕਿਲ ਹੋਏਗਾ। ਮੈਂ ਕਿਹਾ ਉਹ ਤੇ ਤੁਸੀਂ ਵੀ ਕਰਦੇ ਹੋ। ਕਹਿੰਦੀ ਕਿੱਦਾਂ। ਮੈਂ ਜਦ ਤੁਸੀਂ ਸੁੱਤੇ ਉੱਠਦੇ ਤੁਸੀਂ ਕੀ ਕਰਦੇ ਹੋ? ਕਹਿੰਦੀ ਅਸੀਂ ਕੁਛ ਵੀ ਨਹੀਂ, ਬ੍ਰਸ਼ ਬਰੁਸ਼ ਕਰੀਦਾ। ਮੈਂ ਕਿਹਾ ਅਸੀਂ ਵੀ ਬ੍ਰਸ਼ ਬਰੁਸ਼ ਹੀ ਕਰਦੇ ਹਾਂ, ਪਰ ਸਾਡਾ ਬਿਜ਼ਨਸ ਸਟਾਰਟ ਹੋ ਜਾਂਦਾ। ਉਹ ਆਂਦੀ ਉਹ ਕਿਵੇਂ, ਕਹਿੰਦੀ ਉਹ ਕਿਵੇਂ ਹੋ ਜਾਂਦਾ? ਮੈਂ ਕਿਹਾ ਤੁਸੀਂ ਬ੍ਰਸ਼ ਕਰਦੇ ਹੋ ਜਿਹੜਾ, ਉਹ ਤੁਸੀਂ ਮਾਰਕੀਟ ਵਾਲਿਆਂ ਦਾ ਬਿਜ਼ਨਸ ਕਰਦੇ ਹੋ, ਅਸੀਂ ਜਿਹੜਾ ਬ੍ਰਸ਼ ਕਰਦੇ ਹਾਂ ਸਾਡਾ ਆਪਣਾ, ਸਾਡੇ ਆਪਣੇ ਬਿਜ਼ਨਸ 'ਚ ਆਉਂਦਾ, ਅਸੀਂ ਆਪਣਾ ਬਿਜ਼ਨਸ ਬਿਲਡ ਕਰਦੇ ਹਾਂ। ਤੁਸੀਂ ਨਹਾਉਂਦੇ ਹੋ ਕਿ ਹੋਰ ਦਾ ਬਿਜ਼ਨਸ ਬਿਲਡ ਹੁੰਦਾ? ਅਸੀਂ ਨਹਾਉਂਦੇ ਹਾਂ, ਸਾਡਾ ਆਪਣਾ ਹੁੰਦਾ। ਤੁਸੀਂ ਘਰ ਸਾਫ਼ ਕਰਦੇ ਹੋ ਤੇ ਕਿਸੇ ਹੋਰ ਦਾ ਬਿਜ਼ਨਸ ਬਿਲਡ ਕਰਦੇ ਹੋ? ਅਸੀਂ ਆਪਣਾ ਘਰ ਸਾਫ਼ ਸਫਾਈ ਕਰਾਉਂਦੇ ਹਾਂ ਤੇ ਆਪਣਾ ਬਿਜ਼ਨਸ ਬਿਲਡ ਕਰਦੇ ਹਾਂ? ਮੈਂ ਕਿਹਾ ਅਸੀਂ ਤਾਂ ਸਾਰਾ ਦਿਨ ਹੀ ਬਿਜ਼ਨਸ ਬਿਲਡ ਕਰਦੇ ਰਹਿੰਦੇ ਹਾਂ ਰਾਤ ਤੱਕ। ਮੈਂ ਕਰਦੇ ਤਾਂ ਤੁਸੀਂ ਵੀ ਬਿਜ਼ਨਸ ਬਿਲਡ, ਪਰ ਤੁਸੀਂ ਕਿਸੇ ਹੋਰ ਦਾ ਕਰਦੇ ਹੋ, ਅਸੀਂ ਆਪਣਾ ਬਿਜ਼ਨਸ ਬਿਲਡ ਕਰਦੇ ਹਾਂ। ਸੋ ਬੜਾ ਹੀ ਮਜ਼ੇਦਾਰ ਬਿਜ਼ਨਸ ਆ। 9 ਕੋਰ ਸਟੈਪਸ ਕੱਲੇ ਹਸਬੈਂਡ ਨੇ ਨਹੀਂ ਕਰਨੇ ਹੁੰਦੇ, ਲੇਡੀਜ਼ ਨੇ ਵੀ ਕਰਨੇ ਹੁੰਦੇ ਆ, ਕਿਉਂਕਿ ਤਾਂ ਹੀ ਸੇਮ ਥਿੰਕਿੰਗ ਲੈਵਲ ਹੋਏਗਾ ਅਗਰ ਉਹੋ ਹੀ ਕੰਮ ਅਸੀਂ ਕਰ ਰਹੇ ਹਾਂ ਤਾਂ। ਜਿਵੇਂ ਮੀਟਿੰਗ 'ਚ ਹਸਬੈਂਡ ਵਾਈਫ ਇਕੱਠੇ ਜਾਂਦੇ ਹਾਂ, 9 ਕੋਰ ਸਟੈਪਸ ਵੀ ਇਕੱਠਿਆਂ ਨੇ ਹੀ ਕਰਨੇ ਆ। ਵਾਈਫ ਨੇ ਵੀ ਸੀ ਡੀ ਸੁਣਨੀ ਆ, ਵਾਈਫ ਨੇ ਵੀ ਬੁੱਕ ਪੜ੍ਹਨੀ ਹੈ, ਵਾਈਫ ਨੇ ਪ੍ਰੋਡਕਟਸ ਤਾਂ ਚਲੋ ਵਾਈਫ ਨੇ ਸਾਰੇ ਕਰਨੇ ਹੁੰਦੇ ਆ। ਔਰ ਸਪੈਸ਼ਲੀ ਲੇਡੀਜ਼ ਨੂੰ ਹਰ ਆਪਣੇ ਪ੍ਰੋਡਕਟਸ ਦੀ ਨੌਲੇਜ ਹੋਣੀ ਚਾਹੀਦੀ ਹੈ, ਮਾਸਟਰੀ ਹੋਣੀ ਚਾਹੀਦੀ ਹੈ, ਪ੍ਰਾਈਸ ਕੰਪੈਰੀਜ਼ਨ ਕਰਨਾ ਲੇਡੀਜ਼ ਨੂੰ ਆਉਣਾ ਚਾਹੀਦਾ, ਕਿਉਂਕਿ ਇਹ ਸਾਡੇ ਕੰਮ ਆਉਂਦਾ ਜਦ ਅਸੀਂ ਲੋਕਾਂ ਨਾਲ ਪ੍ਰੋਡਕਟਸ ਨੂੰ ਸ਼ੇਅਰ ਕਰਦੇ ਹਾਂ। ਔਰ ਅਗਰ ਤੁਸੀਂ ਹਸਬੈਂਡ ਵਾਈਫ ਦੋਨੋਂ ਜਾਂਦੇ ਹੋ ਪ੍ਰੋਡਕਟਸ ਸ਼ੇਅਰ ਕਰਨ 'ਚ, ਤੁਹਾਡੀ ਵਾਈਫ ਮਾਹਿਰ ਹੋਣੀ ਚਾਹੀਦੀ ਹੈ, ਕਿਉਂਕਿ ਅਗਰ ਕਿਸੇ ਨੂੰ ਡਿਸ਼ ਡਰੋਪ ਬਾਰੇ ਦੱਸਣਾ ਹੈ ਤੇ ਅਗਰ ਜੈਂਟਸ ਹੀ ਜਾ ਕੇ ਉਹਨਾਂ ਦੀ ਕਿਚਨ 'ਚ ਪਲੇਟ ਸਾਫ਼ ਕਰਕੇ ਦਿਖਾ ਰਹੇ ਆ ਤਾਂ ਲੋਕ ਰਿਲੇਟ ਨਹੀਂ ਕਰ ਪਾਉਣਗੇ। ਲੋਕ ਕਹਿਣਗੇ ਕਿ ਲੱਗਦਾ ਭਾਈ ਸਾਹਿਬ ਆਪ ਹੀ ਘਰ ਬਰਤਨ ਸਾਫ਼ ਕਰਦੇ ਆ, ਅਸੀਂ ਤਾਂ ਕਰ ਨਹੀਂ ਪਾਵਾਂਗੇ। ਠੀਕ ਹੈ ਨਾ। ਅਗਰ ਵਾਈਫ ਕਰ ਰਹੀ ਆ ਤਾਂ ਅੱਛਾ ਲੱਗੇਗਾ, ਕਿਉਂਕਿ ਵਾਈਫ ਦੀ ਡੋਮੇਨ ਆ। ਸੋ ਬੜਾ ਹੀ ਮਜ਼ੇਦਾਰ ਬਿਜ਼ਨਸ ਆ, ਬਹੁਤ ਹੀ ਵਧੀਆ। ਛੋਟੀਆਂ ਛੋਟੀਆਂ ਚੇਂਜਿਸ
एक दिन लाइफ च बहुत वड्डी चेंज लैके आउणगे। और लास्ट मैं यही कहांगी कि तुम सारे कर सकते हो, जस्ट थोड़ा जहा माइंडसेट चेंज करने की लोड़ है। अपनी वाइफ नू कदी भी अंडर एस्टीमेट ना करो। कई बार लोग सोचते कि नहीं उत्थे जिहड़ियां लेडीज आउंदियां उह बड़ियां पढ़िया लिखियां ये वो होणगियां, कुछ नहीं है। ये बिजनेस की एक खूबी है, इहदे च पढ़िया लिखिया भी कामयाब है, अनपढ़ भी कामयाब है। काला भी कर सकता है, गोरा भी कर सकता है, उच्चा भी लंबा भी कर सकता है, छोटा भी कर सकता, हर कोई ये बिजनेस बिल्ड कर सकता। सिर्फ ये ओदे बंदे च एक क्वालिटी होनी चाहिए आ कि ओदे अंदर स्ट्रोंग बर्निंग डिजायर होनी चाहिए सक्सैसफुल होने की। अगर वह हैगी आ तो हर कोई कर सकता, चाहे वह कभी स्कूल भी नहीं गया। बहुत ज्यादा पावर परमात्मा ने सानू दिती है। इस करके अं बिजनेस नू सीख के ब्रिट वर्ल्ड वाइड दे बहुत वधिया स्टूडेंट बन के इस बिजनेस नू बड़िया उचाइया तक लैके जा सकते हैं। थैंक यू वेरी मच। गो क्राउन। अज की मीटिंग का जरा समा वो आलमोस्ट समाप्त हो गया। एक गल याद रखो कि अपने मन दे विच हमेशा चंगियाइया का संग्रह जरा लैके आना है। हर हर चीज नू आइडेंटिफाई करना। अज तो बाद साडी जबान तो किसी चीज नू तुसीं कंप्लेन नहीं करना, किसी नू कंडेम नहीं करना, किसी नू क्रिटिसाइज नहीं करना। अज दे बाद तुहाडे सामने कोई गलत काम किसी ने किया तुसीं की लैणा, क्रिटिसाइज करके उहदा हल नहीं निकलता। जिन्ने लोग जिहड़े ने जिंदगी दे तरक्की नहीं करते वह इन्हां कम्मां ज्यादा उलझे रहिंदे ने। तो अज तो बाद यह मन में लियाओ कि मैं अपने वाच करो अपने वर्ड चों तुहाडे मूँह चों जिहड़े निकलदे आ, क्योंकि बिल ब्रिट कहिंदे आ कि यू लिव एट द लैवल ऑफ द वर्ड यू स्पीक। You live at the level of the words you speak. जड़ी तुसीं लैंग्वेज बोलते हो तुहाडे मूँह तो जड़ी दिन रात लैंग्वेज निकलती है उन्हें वाच करो, उस लैवल ते तुसीं रह सकते हो, तो ज़्यादा नहीं उपर नहीं जा सकते कभी। अज तो बाद हर चीज़ नूं एडिफाई करना है। क्रिटिसाइज का अपोजिट है एडिफिकेशन। अपलाइन नूं एडिफाई करना हमेशा, भावें एड तुहानूं नहीं भी पसंद फिर भी एडिफाई करो। डाउनलाइन नूं एडिफाई करना है, क्रॉस लाइन नूं एडिफाई करना है, एमवे नूं एडिफाई करना है, ब्रिट वर्ल्ड वाइड नूं एडिफाई करना, प्रोडक्ट्स नूं एडिफाई करना, जो चीज सामने आए बहुत वधिया। अरे क्या बात है यार, इट्स द पावर ऑफ स्पोकन वर्ड्स व्हाट यू स्पीक। तीन पावर ने, अज टाइम घट सी मैं बोलिया नहीं, तीन पावर ने, पावर ऑफ स्पोकन वर्ड्स। तुम बोलते की हो अपने मुँह दे विचो, जड़ा भी तुम लफ्ज बोलते हो तुहाडा ख्याल है कि आज मुँह च मैं बोलन डिया, मैं इतों बोलन डिया जबान तो, यह दिमाग दे विच सर्कुलेट हो गया रहा। दिमाग का सर्कट है जिहड़ा उहदे विच प्रोसैसिंग हो रही है। कोई वर्ड मैं एवें नहीं बोलन डिया, जिहड़ा मैं वर्ड बोलदा यह गले दीआं वोकल कार्ड ने, हारमोनीयम दे रीड्स हुंदीआं ने, वोकल कार्ड्स ने, यह वोकल कार्ड दे विच उह वखो वख तरंगा वजदियां, फिर आवाज बनदी है, फिर वर्ड बनदे आ। उहनां तरंगा दे मसल जिहड़े ने उहनां नूं कौन कंट्रोल कर रिहा, दिमाग कर रिहा तुहाडा। जदों आपां मूँह चों बोलिया कि तुसीं नहीं वी भाई डायमंड, तुसीं कहो आई एम ए डायमंड, बोलो भला आई एम ए डायमंड। कल्ले मूँह ने कल्ले गले का नहीं बोलिया, पहला तुहाडे दिमाग कानां ने सुनिया, पेदा बोलो, कानां ने दिमाग नूं सिग्नल दिता, दिमाग ने सोच के वर्ड दे कल्ले कल्ले मसल नूं सिग्नल भेजा भी बोल। इहदा मतलब कल्ले मूँह ने नहीं बोलिया, पूरे दिमाग दे विचों दी इलैक्ट्रॉन घूमे ने। इस करके वट एवर यू स्पीक दैट सिट्स इन यूर ब्रेन, वह तुहाडे दिमाग दे विच एक इमेज क्रिएट करके जाता, जिदा कंप्यूटर की हार्ड डिस्क के उत्ते कोई चीज इमेज बना के जाती है। जो लफज तुम बोलते हो तो दिमाग के खड़क के जाता। यू आर स्पैशल क्रिएशन ऑफ द गॉड, ईच वन ऑफ यू, ईच वन ऑफ यू। अपने आप को कमजोर समझना इज ए सिन, पाप है। ऑलवेज बी पॉजिटिव, ऑलवेज ट्राई टू बी स्ट्रॉन्ग, एक्सेल इन यूर सैल्फ, एक्सेल, एक्सीलेंस वाल वधो हर वेले, डे टू डे एक्सेल करो। रोज अपनी कोई हैबिट चेंज करो, रोज अपने आप को चेंज करने की कोशिश करो, रोज एक्सेल एक्सेल करो, अपने आप नूं इंप्रूव करते जाओ डे बाय डे, डे बाय डे। एक डिक्शनरी का नवा लफ्ज सीख लो रोज, एक लफ्ज नवा सीख लो, साल दे विच 365 नवे सीख जाओगे, बोलबाणी चेंज होगी, तो जाके बोलोगे यू विल लुक इंप्रेस। यार ये तो बंदा पढ़िया लिखा हो गया, ये कोई महानता नहीं है, जिहो जिहा मैं पहला ही मैं उहो जिहा ही। जे जे तुसीं चेंज नहीं करोगे तो तुहाडा एनवायरमेंट चेंज नहीं होगा। कई बंदे कहते जी मैं बिजनेस कर रहा, मेरे दोस्त मित्र ने किया, कीता नहीं है, इस करके मेरे मेरे दोस्त मित्र
ਜੇ ਤੁਸੀਂ ਗਰੋ ਕਰੋਗੇ ਦੋਸਤ ਚੇਂਜ ਹੋ ਜਾਣਗੇ, ਨਵੇਂ ਦੋਸਤ ਬਣ ਜਾਣਗੇ। ਜਦੋਂ ਗਰੋ ਕਰੋਗੇ ਨਵੇਂ ਦੋਸਤ ਬਣ ਜਾਣਗੇ। ਕਈ ਕਹਿੰਦੇ ਕਿ ਮੇਰਾ ਯਾਰ ਅਸੀਂ ਨਾ ਜਦ ਪ੍ਰਾਇਮਰੀ ਕਲਾਸ ਚ ਪੜ੍ਹਦੇ ਹੁੰਦੇ ਅਸੀਂ ਪੰਜ ਦੋਸਤ ਹੁੰਦੇ, ਅੱਜ ਵੀ ਆਪਾਂ ਪੰਜ ਦੇ ਪੰਜ ਪੱਕੇ ਦੋਸਤ ਆ। ਇੱਕ ਡਾਇਮੰਡ ਕਹਿੰਦਾ ਕਹਿੰਦਾ ਤੁਸੀਂ ਪੰਜੇ ਦੇ ਪੰਜੇ ਨਕੰਬੇ ਹੋ, ਤੁਸੀਂ ਕੱਖ ਨੀ ਕੀਤਾ ਜ਼ਿੰਦਗੀ ਚ, ਪੰਜੇ ਦੇ ਕੋਈ ਨੀ, ਇੱਕ ਤੇ ਕੰਮ ਵੱਧ ਜਾਂਦਾ, ਤੁਸੀਂ ਕੋਈ ਨੀ ਵਧਿਆ, ਤੁਸੀਂ ਸਾਰੇ ਤੇ ਆਈਐਸ ਬਣੇ ਨੀ, ਤੁਸੀਂ ਸਾਰੇ ਤੇ ਸਾਰੇ ਉੱਥੇ ਹੋ। ਤਾਂ ਜਦੋਂ ਤੁਸੀਂ ਗਰੋ ਕਰਦੇ ਹੋ, ਜਿੱਦਣ ਅਸੀਂ ਜੰਮੇ ਹਾਂ ਸਾਡੇ ਕੌਣ ਦੋਸਤ ਸੀ, ਜਦ ਆਪਾਂ ਪ੍ਰਾਇਮਰੀ ਸਕੂਲ ਚ ਪੜ੍ਹਦੇ ਹਾਂ ਕੌਣ ਦੋਸਤ ਸੀ, ਜਦੋਂ ਸੈਕੰਡਰੀ ਚ ਕੌਣ ਦੋਸਤ ਸੀ, ਜਦ ਬੀਏ ਕਾਲਜ ਤਦ ਕੌਣ ਦੋਸਤ ਸੀ, ਅਸੀਂ ਜਦੋਂ ਪਿੰਡ ਹੁੰਦੇ ਆ ਉਦੋਂ ਸਾਡੇ ਕੌਣ ਦੋਸਤ ਸੀ, ਅੱਜ ਸਾਡੇ ਕੌਣ ਦੋਸਤ ਆ। ਅੱਜ ਸਾਡੇ PGI ਦੇ ਹੈੱਡ ਆਫ ਦੀ ਡਿਪਾਰਟਮੈਂਟ ਸਾਡੇ ਫਰੈਂਡ ਹੈ, ਅੱਜ ਮੈਂ ਠੇਕੇਦਾਰੀ ਕਰਦਾ ਹੁੰਦਾ, ਮੈਂ JEE ਤੋਂ ਘਬਰਾਉਂਦਾ ਹੁੰਦਾ ਸੀ, ਅੱਜ ਚੀਫ ਇੰਜੀਨੀਅਰ ਸਾਡੇ ਤੋਂ ਟਾਈਮ ਲੱਭਦੇ ਫਿਰਦੇ, ਮਾਂਗੜ ਸਾਹਿਬ 5 ਮਿੰਟ ਤੁਹਾਡੇ ਨਾਲ ਬੈਠਣਾ ਸੀਗਾ। ਚੇਂਜ ਹੁੰਦੇ ਹੋ, ਜੇ ਤੁਸੀਂ ਗਰੋ ਕਰਦੇ ਹੋ ਯੂ ਚੇਂਜ, ਐਂਡ ਤੁਹਾਡਾ ਫਰੈਂਡਸ਼ਿਪ ਸਰਕਲ ਚੇਂਜ ਹੋ। ਇਸ ਗੱਲ ਨੂੰ ਲੈ ਕੇ ਬਹਿਰੋ ਵੀ ਆਏ ਮੇਰੇ ਦੋਸਤ, ਜਾਂ ਮੈਂ ਤੁਹਾਨੂੰ ਦੱਸਦਾ ਇੱਥੇ ਆ ਕੇ ਦੋਸਤਾਂ ਦੀ ਪਛਾਣ ਹੋ ਜਾਂਦੀ ਹੈ ਬਿਜ਼ਨਸ ਦੇ ਵਿੱਚ। ਜਿਹੜੇ ਤੁਹਾਨੂੰ ਭਰਮ ਹੀ ਨਾ ਕਿ ਮੇਰਾ ਦੋਸਤ ਹੈ, ਮਹਾਰਾਜ ਕਿਤੇ ਜ਼ਿੰਦਗੀ ਦੀ ਲੋੜ ਪਈ ਤਾਂ ਮੇਰੀ ਜਗ੍ਹਾ ਆਪਣੀ ਹਿੱਕ ਅੱਗੇ ਕਰ ਦੇਗਾ, ਗੋਲੀ ਆਪ ਖਾ ਲੇਗਾ, ਤੁਹਾਡਾ ਫੋਨ ਨਹੀਂ ਜੇ ਚੱਕਣਾ ਉਹਨਾਂ, ਜਿੱਦਣ ਕਰਕੇ ਵੇਖੋ ਮੀਟਿੰਗ ਵਾਸਤੇ। ਇਹੋ ਜਿਹੇ ਹੈਗੇ ਨਾ ਦੋਸਤ, ਦੋਸਤਾਂ ਦੀ ਪਛਾਣ ਆ ਜਾਂਦੀ ਹੈ ਬਿਜ਼ਨਸ ਚ ਆ ਕੇ। ਉਹਨੂੰ ਕਹੇ ਯਾਰ ਮੈਂ ਤੇ ਸਮਝਿਆ ਯਾਰ, ਥੈਂਕ ਗੋਡ ਪਤਾ ਲੱਗ ਗਿਆ ਯਾਰ, ਮੈਂ ਤੇ ਚਾਹੁੰਦਾ ਵੀ ਕਦੀ ਵੇਲੇ ਕ ਵੇਲੇ ਯਾਰ ਤੂੰ ਕਿਤੇ ਸਿਰ ਵਾਰ ਦੇਗਾ ਆਪਣੇ, ਇੱਕ ਦੂਜੇ ਤੇ ਵਾਰ ਦਾਂਗੇ, ਤੂੰ ਤੇ ਫੋਨ ਹੀ ਬੰਦ ਕਰ ਲਿਆ ਯਾਰ, ਨਿੱਕੀ ਜੀ ਗੱਲ ਲੋੜ ਪਈ ਤੇ ਤੈਨੂੰ ਮੀਟਿੰਗ ਤੇ ਬੁਲਾਇਆ, ਉਦਾਂ ਕਹਿ ਦੇ ਵੀ ਨੋ ਆਈ ਐਮ ਨਾਟ ਇੰਟਰਸਟਿਡ, ਫੋਨ ਹੀ ਬੰਦ ਕਰ ਲਿਆ। ਤੋ ਇਹੋ ਜਿਹੀਆਂ ਗੱਲਾਂ ਬਹੁਤ ਜ਼ਬਰਦਸਤ ਨੇ, ਗੱਲਾਂ ਕਰੀ ਜਾ, ਭਾਵੇਂ 6 ਘੰਟੇ ਦਾ ਸੈਮੀਨਾਰ ਕਰ ਲੈਂਦੇ ਹਾਂ, ਕੋਈ ਕਹਾਣੀ ਨਹੀਂ ਹੈ, ਪਰ ਟਾਈਮ ਖਤਮ ਹੋ ਗਿਆ। ਬ੍ਰਿਟਵਰਡ ਵਾਈਡ ਦਾ ਕੋਈ ਸਿਸਟਮ ਹੈ, ਬਹੁਤ ਵਧੀਆ ਲੱਗਾ, ਬਹੁਤ ਇੰਨੀ ਲੋਕ ਅਜੇ ਤੱਕ ਬੈਠੇ ਆ ਔਰ ਇੱਕ ਲੱਤ ਤੇ ਖੜ ਕੇ ਸੈਮੀਨਾਰ ਦੇਖ ਰਹੇ ਆ, ਤਾਂ ਮਤਲਬ ਦਿਲ ਵਿੱਚ ਕੁਝ ਹੈ ਔਰ ਜ਼ਿੰਦਗੀ 'ਚ ਅੱਗੇ ਵਧਣਾ ਹੈ। ਤੁਹਾਡਾ ਚਿਹਰਾ, ਤੁਹਾਡੀ ਸਮਾਈਲ ਦੱਸ ਰਹੀ ਹੈ ਕਿ ਡਾਇਮੰਡ ਤੇ ਬਣਨਾ ਹੀ ਬਣਨਾ ਹੈ। ਇਸ ਕਰਕੇ ਆਈ ਵਿਸ਼ ਕਿ ਅਗਰ ਅੱਜ ਦਾ ਸੈਮੀਨਾਰ ਦੇਖ ਕੇ ਅਗਰ ਤੁਹਾਡੇ 'ਚ 2-4 ਲੋਕ ਵੀ ਡਾਇਮੰਡ ਬਣ ਜਾਣ, ਤੇ ਆਪਾਂ ਸਮਝਾਂਗੇ ਸਾਡਾ ਪੂਰਾ ਹੋ ਗਿਆ ਜਿਹੜਾ ਰੱਬ ਨੇ ਸਾਡੀ ਡਿਊਟੀ ਲਾਈ। ਤੁਹਾਡੇ 'ਚ ਕਿਸੇ ਨੂੰ ਲੱਗ ਰਿਹਾ ਕਿ ਮੈਂ ਡਾਇਮੰਡ ਹੋ ਜਾਵਾਂਗਾ? ਲੱਗ ਰਿਹਾ ਕਿਸੇ ਨੂੰ? ਹੈਂ, ਬਸ ਫਿਰ ਸਾਡਾ ਆਉਣਾ ਸਫਲ ਹੋ ਗਿਆ। ਤਾਂ ਬਹੁਤ ਹੀ ਚੰਗਾ ਲੱਗਾ ਤੁਹਾਨੂੰ ਸਾਰਿਆਂ ਨੂੰ ਮਿਲ ਕੇ, ਸਾਡੀ ਬਹੁਤ ਹੀ ਵਧੀਆ ਕਰਾਊਡ ਹੈ, ਬਹੁਤ ਵਧੀਆ ਲੋਕ ਹੈ, ਬੜੇ ਇੰਟੈਲੀਜੈਂਟ ਸਮਾਰਟ ਲੋਕ, ਬੈਠਣ ਨੂੰ ਸੋਹਣੇ ਲੱਗ ਰਹੇ ਤੁਸੀਂ, ਬਹੁਤ ਜ਼ਿਆਦਾ ਵਧੀਆ। ਐਂਡ ਵੀ ਵਿਸ਼ ਕਿ ਵੀ ਵਿਲ ਕਮ ਅਗੇਨ ਹੇਅਰ। ਥੈਂਕ ਯੂ ਵੈਰੀ ਮੱਚ। While the techniques and approaches suggested may have worked for others, no one can guarantee that they will work for you. We hope, however, that the ideas presented here will assist you in developing a strong and profitable business. This product has been produced independently of Amway Corporation. Purchase of this product is optional and subject to the refund policy described in your purchase agreement for business support materials. Purchase of future business tools can be discontinued at any time.